ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:14 ਹੋਏ ਨੇ। 28 ਦਸੰਬਰ ਦਾ ਦਿਨ ਵਰਾ ਜੋ 2022 ਦਾ ਬੁੱਧਵਾਰ ਹੈ। 13 ਪੋ ਨਾਨਕ ਸੰਮਤ 554 ਨਿੱਘਾ ਹਾਰਦਿਕ ਸਵਾਗਤ ਹੈ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ ਅੱਜ, ਤੇ ਮਾਤਾ ਗੁਜਰੀ ਜੀ ਦਾ, ਤੇ ਉਹਨਾਂ ਨੂੰ ਹੀ ਯਾਦ ਕਰਾਂਗੇ। ਚੱਲਾਂਗੇ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਟਾਰ ਨਵਕਿਰਨ ਸਿੰਘ ਪੱਤੀ ਨਾਲ ਕਰਾਂਗੇ ਗੱਲਬਾਤ। ਉਸ ਤੋਂ ਬਾਅਦ ਅਗਲੇ ਘੰਟੇ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਾਂਗੇ, ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਮਾਤਾ ਗੁਜਰੀ ਤੇ ਚਮਕੌਰ ਸਾਹਿਬ ਦਾ ਸਾਕਾ ਅਨੰਦਪੁਰ ਸਾਹਿਬ ਤੋਂ ਇਹ ਜਿਹੜਾ ਸਫ਼ਰ ਹੈ ਖਿਦਰਾਣੇ ਦੀ ਢਾਬ ਦਾ, ਕੌਮ ਦੀਆਂ ਨੀਹਾਂ ਪੱਕੀਆਂ ਕਰਨ ਦਾ, ਸਾਹਿਬ ਆਲਮ ਦਾ, ਉਹਨਾਂ ਨੂੰ ਯਾਦ ਕਰਾਂਗੇ ਜਿੰਨੀ ਵੀ ਦਾਤਾ ਕਿਰਪਾ ਕਰਨਗੇ। ਆਖਰੀ ਘੰਟੇ 'ਚ ਬੁੱਧਵਾਰ ਨੂੰ ਕਹਾਣੀ ਦਾ ਦਿਨ ਹੁੰਦਾ। ਅੱਜ ਕਹਾਣੀ ਤੁਹਾਨੂੰ ਮੈਂ ਜ਼ਫਰਨਾਮੇ ਦੀ ਸੁਣਾਉਣੀ ਹੈ ਕਿ ਜ਼ਫਰਨਾਮੇ ਦੇ ਵਿੱਚ ਕੀ ਲਿਖਿਆ ਸਾਹਿਬ ਨੇ, ਉਹਦਾ ਉਲੱਥਾ ਕੀ ਹੈ। ਸੁਣਿਓ ਟੇਕ ਕੇ। ਜਿੰਨਾ ਵੀ ਸਮਾਂ ਮਿਲਿਆ ਜ਼ਫਰਨਾਮੇ ਦੇ ਬਾਰੇ ਗੱਲਬਾਤ ਕਰਨੀ ਹੈ। ਕਹਾਣੀਆਂ ਚਲਦੀਆਂ ਰਹਿਣੀਆਂ ਨੇ। ਅਗਲੇ ਹਫ਼ਤੇ ਤੋਂ ਕਹਾਣੀਆਂ ਸ਼ੁਰੂ ਹੋਣਗੀਆਂ। ਇਹਨਾਂ ਦਿਨਾਂ ਦੇ ਵਿੱਚ ਬਬਾਣੀਆਂ ਕਹਾਣੀਆਂ, ਪੁੱਤ ਸਪੁੱਤ ਕਰੇਨ ਦੀ ਗੱਲਬਾਤ ਹੋਣੀ ਚਾਹੀਦੀ ਹੈ। ਸੋ ਉਹੀ ਕਰ ਰਹੇ ਹਾਂ ਆਪਾਂ, ਅਤੇ ਹਰ ਸਾਲ ਫਰਕ ਪੈ ਰਿਹਾ। ਧੰਨਵਾਦ ਹੈ ਤੁਹਾਡਾ, ਸੁਣਨ ਵਾਲੇ ਪਿਆਰ ਕਰਦੇ ਹੋ। ਅਤੇ ਸਾਰੇ ਘਰਾਂ ਦੇ ਵਿੱਚ ਇੱਥੇ ਦੇ ਹਿਸਾਬ ਨਾਲ ਜੇ ਕ੍ਰਿਸਮਸ ਦੀ ਗੱਲ ਹੁੰਦੀ ਆ ਤਾਂ ਨਾਲ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਅਨੰਦਪੁਰ ਸਾਹਿਬ ਤੋਂ ਇਹ ਸਫ਼ਰ ਜਿਹੜਾ ਸ਼ੁਰੂ ਹੋਇਆ, ਉਸ ਦੀ ਵੀ ਗੱਲਬਾਤ ਹੁੰਦੀ ਹੈ। ਇਤਿਹਾਸ ਦੇ ਝਰੋਖੇ ਦੇ ਵਿੱਚੋਂ ਤੁਹਾਡੇ ਸਨਮੁਖ ਅੱਜ ਜਿੰਨਾ ਵੀ ਹੋਰ ਪੇਸ਼ ਕਰ ਸਕਿਆ ਕਰਾਂਗਾ। ਦਾੜਿਆਂ ਦਮਾਲਿਆਂ ਦੇ ਮੁੱਲ ਪਈ ਜਾਂਦੇ ਨੇ, ਕੱਲੇ ਕੱਲੇ ਸਿਰ ਦੀ ਤਲਾਸ਼ ਹੋਈ ਜਾਂਦੀ ਹੈ। ਦਾੜਿਆਂ ਦਮਾਲਿਆਂ ਦੇ ਮੁੱਲ ਪਈ ਜਾਂਦੇ ਨੇ, ਕੱਲੇ ਕੱਲੇ ਸਿਰ ਦੀ ਤਲਾਸ਼ ਹੋਈ ਜਾਂਦੀ ਹੈ। ਤਾਰਿਆਂ ਦੀ ਛਾਵੇਂ ਹੀ ਦੀਵਾਨ ਸਜੇ ਪਏ ਨੇ, ਜੰਗਲਾਂ ਦੇ ਵਿੱਚ ਅਰਦਾਸ ਹੋਈ ਜਾਂਦੀ ਹੈ। ਉੱਚੇ ਉੱਚੇ ਟਿੱਲੇ ਕਿਤੇ ਸੰਘਣੇ ਕਮਾਦ ਨੇ, ਜਿੱਥੇ ਜਿੱਥੇ ਸਿੰਘਾਂ ਦੀਆਂ ਛਾਉਣੀਆਂ ਆਬਾਦ ਨੇ। ਜਿਵੇਂ ਜਿਵੇਂ ਜ਼ਾਲਮਾਂ ਦੇ ਨੇਜ਼ੇ ਤਿੱਖੇ ਹੋਈ ਜਾਣ, ਉਵੇਂ ਉਵੇਂ ਉੱਚੀ ਸਾਡੀ ਆਸ ਹੋਈ ਜਾਂਦੀ ਹੈ। ਤਾਰਿਆਂ ਦੀ ਛਾਵੇਂ ਹੀ ਦੀਵਾਨ ਸਜੇ ਪਏ ਨੇ, ਜੰਗਲਾਂ ਦੇ ਵਿੱਚ ਅਰਦਾਸ ਹੋਈ ਜਾਂਦੀ ਹੈ। ਗੁਰੂ ਦੀ ਹਜ਼ੂਰੀ ਬੈਠੇ ਨੈਣ ਜਿਹੇ ਮੁੰਦੇ ਨੇ, ਗੁਰੂ ਦੀ ਹਜ਼ੂਰੀ ਬੈਠੇ ਨੈਣ ਜਿਹੇ ਮੁੰਦੇ ਨੇ, ਦੁੱਖ ਸੁੱਖ ਸੋਹਣਿਆ ਕਮੀਜ਼ਾਂ ਜਿਹੇ ਹੁੰਦੇ ਨੇ। ਸਿਦਕਾਂ ਦੇ ਪੂਰੇ ਬੰਦ ਬੰਦ ਵਾਰੀ ਜਾਂਦੇ ਨੇ, ਸਿਦਕਾਂ ਦੇ ਪੂਰੇ ਬੰਦ ਬੰਦ ਵਾਰੀ ਜਾਂਦੇ ਨੇ। ਸਾਰੀ ਹੀ ਜਮਾਤ ਦੇਖੋ ਪਾਸ ਹੋਈ ਜਾਂਦੀ ਹੈ। ਤਾਰਿਆਂ ਦੀ ਛਾਵੇਂ ਹੀ ਦੀਵਾਨ, ਤਾਰਿਆਂ ਦੀ ਛਾਵੇਂ ਹੀ ਦੀਵਾਨ ਸਜੇ ਪਏ ਨੇ, ਜੰਗਲਾਂ ਦੇ ਵਿੱਚ ਅਰਦਾਸ ਹੋਈ ਜਾਂਦੀ ਹੈ, ਜੰਗਲਾਂ ਦੇ ਵਿੱਚ ਅਰਦਾਸ ਹੋਈ ਜਾਂਦੀ ਹੈ। ਮਨਵਿੰਦਰ ਸਿੰਘ ਮਾਨ ਨੇ ਲਿਖਿਆ, ਮੁੰਡੇ ਨੇ। ਚਲਦੇ ਆ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਟਾਰ ਨਵਕਿਰਨ ਸਿੰਘ ਪੱਤੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਲਓ ਜੀ, ਦੁਬਾਰਾ ਕੋਸ਼ਿਸ਼ ਕਰਦੇ ਹਾਂ ਨਵਕਿਰਨ ਸਿੰਘ ਪੱਤੀ। ਨਵਕਿਰਨ ਠੀਕ ਹੈ ਆਵਾਜ਼? ਹੁਣ ਬੋਲਿਓ ਤਾਂ ਜੀ ਗੱਲ ਸਾਹਿਬ। ਹਾਂਜੀ, ਹੁਣ ਸੂਤ ਹੈ। ਸ਼ੁਕਰੀਆ ਜੀ, ਧੰਨਵਾਦ ਬਹੁਤ ਬਹੁਤ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਦੀਵਾਨ ਅੱਜ ਸਭਾ ਜਿਹੜੀ ਸਮਾਪਤ ਹੋ ਗਈ ਹੈ। ਰਾਤ ਹੈ ਤੁਹਾਡੇ, ਅਤੇ ਅੱਜ ਸ਼ਹੀਦੀ ਦਿਵਸ ਸੀ। ਬਹੁਤ ਵੱਡਾ ਨਗਰ ਕੀਰਤਨ, ਫੋਟੋਆਂ ਵੇਖ ਕੇ ਗੁਰੂ ਦੀ ਚੜ੍ਹਦੀ ਕਲਾ ਕੌਮ ਦੀ, ਅਤੇ ਇਸ ਦੇ ਬਾਰੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਇਹ ਸਭਾ ਜਿਹੜੀ ਚੱਲਦੀ ਹੈ, ਅਤੇ ਇਸ ਤੋਂ ਬਾਅਦ ਆਲਮਗੀਰ ਪਹੁੰਚਦੀ ਹੈ। ਅਤੇ ਫਤਿਹਗੜ੍ਹ ਸਾਹਿਬ ਦੇ ਬਾਰੇ ਗੱਲਬਾਤ ਕਰੋ ਜੀ, ਇਸ ਇਕੱਠ ਦੇ ਬਾਰੇ, ਇਹ ਜੋੜ ਮੇਲੇ ਦੇ ਬਾਰੇ। ਜੀ ਗੱਲ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਕੌਰ ਜੀ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਭਾ ਅੱਜ ਸੰਪੰਨ ਹੋਈ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ। ਉੱਥੇ ਸ਼ਹੀਦੀ ਸਭਾ ਦੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਉੱਥੇ ਪਹੁੰਚੀਆਂ। ਪੰਜਾਬ ਦੇ ਚੀਫ ਮਿਨਿਸਟਰ ਕੱਲ੍ਹ ਗਏ ਸੀ ਮੱਥਾ ਟੇਕਣ ਦੇ ਲਈ। ਅੱਜ ਪੰਜਾਬ ਦੇ ਗਵਰਨਰ ਵਿਸ਼ੇਸ਼ ਤੌਰ ਦੇ ਉੱਤੇ ਸ਼੍ਰੀ ਫਤਿਹਗੜ੍ਹ ਸਾਹਿਬ ਹਾਜ਼ਰ ਹੋਏ। ਸਿਰਫ ਇੱਕ ਪਾਰਟੀ ਦੇ ਵੱਲੋਂ ਰਾਜਸੀ ਕਾਨਫਰੰਸ ਆ ਜਿਹੜੀ ਕੀਤੀ ਗਈ ਹੈ, ਔਰ ਸਿਮਰਜੀਤ ਸਿੰਘ ਮਾਨ ਹੋਰਾਂ ਨੇ ਬਕਾਇਦਾ ਉੱਥੇ ਸੰਬੋਧਨ ਹੈਗਾ ਜਿਹੜਾ ਉਹ ਕੀਤਾ ਗਾ। ਸੋ ਗਿੱਲ ਸਾਹਿਬ, ਲੱਖਾਂ ਦਾ ਇਕੱਠ ਤੇ
ਪੋਹ ਦੇ ਇਹਨਾਂ ਠੰਡ ਦੇ ਦਿਨਾਂ ਦੇ ਵਿੱਚ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੱਖਾਂ ਪੰਜਾਬੀਆਂ ਨੇ ਔਰ ਸਿੱਖ ਭਾਈਚਾਰੇ ਦੇ ਨਾਲ ਜੁੜੇ ਹੋਏ ਲੋਕਾਂ ਨੇ ਸਿਜਦਾ ਕੀਤਾ। ਅੱਜ ਅਖੀਰਲੇ ਦਿਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਬਰਾਗਮਈ ਨਗਰ ਕੀਰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਹੜਾ ਉਹ ਸਜਾਇਆ ਗਿਆ। ਇਸ ਦੌਰਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੌਮ ਦੇ ਨਾਲ ਸੰਦੇਸ਼ ਦਿੱਤਾ। ਗਿੱਲ ਸਾਹਿਬ ਉਹਨਾਂ ਨੇ ਬੜੇ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਨੇ ਅੱਜ ਜਥੇਦਾਰ ਸਾਹਿਬ ਨੇ। ਉਹਨਾਂ ਨੇ ਆਪਣੇ ਭਾਸ਼ਣ ਦੇ ਦੌਰਾਨ ਅੱਜ ਇੱਕ ਤਾਂ ਪੰਜਾਬ ਦੀ ਜਿਹੜੀ ਜਵਾਨੀ ਅੱਜ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਇੱਥੇ ਜ਼ਮੀਨਾਂ ਵਿਕ ਰਹੀਆਂ ਨੇ, ਉਹਦੇ ਤੇ ਸਵਾਲ ਖੜਾ ਕੀਤਾ। ਉਹ ਕਹਿੰਦੇ ਇੱਥੋਂ ਪੰਜਾਬ ਦੀ ਜਵਾਨੀ, ਪੰਜਾਬ ਦੇ ਨੌਜਵਾਨ ਜਾ ਰਹੇ ਨੇ, ਸਾਡੀਆਂ ਜ਼ਮੀਨਾਂ ਵਿਕ ਰਹੀਆਂ ਨੇ, ਔਰ ਇੱਥੇ ਆ ਕੇ ਉਹ ਕਹਿੰਦੇ ਬਾਹਰਲੇ ਸਟੇਟਾਂ ਵਾਲੇ, ਖਾਸ ਕਰਕੇ ਉਹਨਾਂ ਨੇ ਉੱਤਰ ਪ੍ਰਦੇਸ਼, ਬਿਹਾਰ ਦਾ ਜ਼ਿਕਰ ਵੀ ਕੀਤਾ ਕਿ ਉਹ ਆ ਕੇ ਇੱਥੇ ਜ਼ਮੀਨਾਂ ਲੈ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਕੀ ਹੁਣ ਯੂਪੀ, ਬਿਹਾਰ ਦੇ ਲੋਕ ਆ ਕੇ ਸ਼ਹੀਦੀ ਦਿਹਾੜੇ ਮਨਾਉਣਗੇ? ਤੋਂ ਬੜੇ ਸਵਾਲ ਉਹਨਾਂ ਨੇ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਅੱਜ ਸਿੱਖੀ ਖਤਮ ਹੋਣ ਦੇ ਕਿਨਾਰੇ ਨੇ। ਜੋ ਹਾਲਾਤ ਪੰਜਾਬ ਵਿੱਚ ਹੋ ਰਹੇ ਨੇ, ਪੰਜਾਬ ਦੇ ਵਿੱਚ ਬਾਹਰਲੇ ਲੋਕਾਂ ਨੂੰ ਜ਼ਮੀਨ ਨਹੀਂ ਮਿਲਣੀ ਚਾਹੀਦੀ, ਇਹ ਗੱਲ ਵੀ ਉਹਨਾਂ ਨੇ ਕੀਤੀ ਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਆਪਣੇ ਬੱਚਿਆਂ ਨੂੰ ਸਰਹੰਦ ਲਿਆਂਦਾ ਜਾਵੇ ਤੇ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਦੱਸਿਆ ਜਾਵੇ। ਸੋ ਇਹ ਜ਼ਿਕਰ ਉਹਨਾਂ ਨੇ ਕੀਤਾ, ਖਾਸ ਕਰਕੇ ਪੰਜਾਬ 'ਚ ਹੋ ਰਹੇ ਪ੍ਰਵਾਸ ਤੇ ਪੰਜਾਬ ਦੇ ਵਿੱਚ ਗਿੱਲ ਸਾਹਿਬ ਜਿਹੜਾ ਇੱਕ ਤਬਦੀਲੀ ਪਿਛਲੇ ਸਮੇਂ ਤੋਂ ਨਜ਼ਰ ਆ ਰਹੀ ਹੈ, ਉਹਦੇ ਵੱਲ ਇਸ਼ਾਰਾ ਉਹਨਾਂ ਨੇ ਜਿਹੜਾ ਉਹ ਕੀਤਾ ਹੈਗਾ। ਜੀ, ਜੀਰੇ ਵਾਲੀ ਸ਼ਰਾਬ ਫੈਕਟਰੀ ਦੀ ਕੋਈ ਖਬਰ ਜੀ, ਨਵੀਂ ਤਾਜੀ? ਗਿੱਲ ਸਾਹਿਬ ਦੇਖੋ, ਉੱਥੇ ਧਰਨਾ ਗਾ ਜਿਹੜਾ ਉਹ ਚੱਲ ਰਿਹਾ ਗਾ ਜੀਰੇ ਦੀ ਸ਼ਰਾਬ ਫੈਕਟਰੀ ਦੇ ਅੱਗੇ। ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚ ਰਹੇ ਨੇ। ਕੱਲ ਉੱਘੇ ਕਿਸਾਨ ਆਗੂ ਰਾਕੇਸ਼ ਟਕੈਤ ਉੱਤਰ ਪ੍ਰਦੇਸ਼ ਤੋਂ ਬਕਾਇਦਾ ਜੀਰੇ ਵਾਲੀ ਫੈਕਟਰੀ ਦੇ ਅੱਗੇ ਸੰਬੋਧਨ ਕਰਨ ਆਏ ਸੀ। ਜਮਹੂਰੀ ਅਧਿਕਾਰ ਸਭਾ ਦੇ ਵੱਲੋਂ 6 ਜ਼ਿਲ੍ਹਿਆਂ ਦੀ 14 ਮੈਂਬਰੀ ਟੀਮ ਨੇ ਬਕਾਇਦਾ ਉੱਥੇ ਇੱਕ ਜਾਂਚ ਰਿਪੋਰਟ ਹੈ ਜਿਹੜੀ ਉਹ ਤਿਆਰ ਕੀਤੀ ਆ। ਅੱਜ ਇੱਕ ਮੰਦਭਾਗੀ ਘਟਨਾ ਇਹ ਵਾਪਰੀ ਹੈ ਕਿ ਜੀਰਾ ਦੇ ਜਿਸ ਮਨਸੂਰਵਾਲ ਪਿੰਡ ਦੇ ਵਿੱਚ ਇਹ ਸ਼ਰਾਬ ਫੈਕਟਰੀ ਪਿਛਲੇ ਕਈ ਸਾਲਾਂ ਤੋਂ ਲੱਗੀ ਹੋਈ ਹੈ, ਉੱਥੇ ਸ਼ਰਾਬ ਫੈਕਟਰੀ ਦੇ ਨਾਲ ਹੀ ਇੱਕ ਕਿਸਾਨ ਦਾ ਖੇਤ ਪੈਂਦਾ ਤੇ ਉਹਦਾ ਘਰ ਵੀ ਨੇੜੇ ਹੀ ਆ। ਰਾਜਵੀਰ ਸਿੰਘ ਉਸ ਕਿਸਾਨ ਦਾ ਨਾਂ ਸੀ। 40 ਸਾਲ ਦੀ ਉਮਰ ਦੇ ਵਿੱਚ ਗੁਰਦੇ ਫੇਲ ਹੋ ਜਾਣ ਕਾਰਨ ਉਹਦੀ ਮੌਤ ਹੋ ਗਈ। ਅੱਜ ਬਹੁਤ ਛੋਟੇ ਛੋਟੇ ਉਹਦੇ ਬੱਚੇ ਨੇ। ਔਰ ਗਿੱਲ ਸਾਹਿਬ ਉਹ ਪਿਛਲੇ ਦਿਨਾਂ ਤੋਂ ਗੁਰਦਿਆਂ ਦੀ ਬਿਮਾਰੀ ਦੇ ਨਾਲ ਪੀੜਤ ਸੀਗਾ। ਉਸ ਮ੍ਰਿਤਕ ਨੌਜਵਾਨ ਦਾ ਪਿਛਲੇ ਦਿਨਾਂ ਦੇ ਵਿੱਚ ਇੱਕ ਇੰਟਰਵਿਊ ਬਹੁਤ ਵਾਇਰਲ ਹੋ ਰਿਹਾ। ਉਹ ਕਹਿ ਰਿਹਾ ਸੀ ਕਿ ਇਸ ਫੈਕਟਰੀ ਦੇ ਕਰਕੇ ਮੈਨੂੰ ਗੁਰਦਿਆਂ ਦੀ ਪ੍ਰੋਬਲਮ ਆ ਜਿਹੜੀ ਉਹ ਆਈ ਹੈ। ਉਹਦੇ ਰਿਸ਼ਤੇਦਾਰ ਪਿੰਡ ਵਾਸੀ ਵੀ ਦੱਸਦੇ ਨੇ ਕਿ ਸਾਡੇ ਪਿੰਡਾਂ ਦੇ ਵਿੱਚ ਬੜੀ ਗਿਣਤੀ ਦੇ ਵਿੱਚ ਲੋਕ ਨੇ ਜਿਨ੍ਹਾਂ ਨੂੰ ਕੈਂਸਰ ਦੀ, ਕਾਲੇ ਪੀਲੀਏ ਦੀ, ਲਿਵਰ ਦੀ, ਗੁਰਦਿਆਂ ਦੀ, ਚਮੜੀ ਦੀ ਬਿਮਾਰੀ ਹੈ ਜਿਹੜੀ ਇਸ ਫੈਕਟਰੀ ਦੇ ਕਰਕੇ ਲੱਗੀ ਆ। ਔਰ ਬਹੁਤ ਸਾਰੇ ਲੋਕ ਦੱਸਦੇ ਨੇ ਕਿ ਪਸ਼ੂਆਂ ਨੂੰ ਇੱਥੇ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਇਸ ਰੂਪ ਦੇ ਵਿੱਚ ਫੈਕਟਰੀ ਤੋਂ ਜ਼ਹਿਰੀਲੇ ਪਾਣੀ ਪੀਣ ਕਰਕੇ ਲੱਗੀਆਂ ਨੇ। ਸੋ ਇਹ ਸਵਾਲ ਉਠਾਏ ਜਾ ਰਹੇ ਨੇ। ਸਰਕਾਰ ਅਜੇ ਤੱਕ ਜਾਂਚ ਤੇ ਜਾਂਚ, ਇੱਕੋ ਹੀ ਗੱਲ ਹੁੰਦੀ ਹੈ ਗਿੱਲ ਸਾਹਿਬ, ਸਰਕਾਰਾਂ ਕੋਲ ਕਮੇਟੀ ਤੇ ਨਵੀਂ ਕਮੇਟੀ, ਨਵੀਂ ਜਾਂਚ ਟੀਮ। ਤਾਂ ਇਹ ਕਮੇਟੀਆਂ ਨੇ ਜਿਹੜੀਆਂ ਉਹ ਅਸੀਂ ਤਾਂ ਸਭ ਤੋਂ ਵੱਧ ਹੰਢਾਇਆ ਨਾ 1984 ਤੋਂ ਲੈ ਕੇ ਕਮੇਟੀਆਂ ਤੇ ਕਮੇਟੀਆਂ ਉਸੇ ਰੂਪ ਦੇ ਵਿੱਚ ਹੁਣ ਇਹਨਾਂ ਫੈਕਟਰੀਆਂ ਤੇ ਹੋਰ ਮਸਲਿਆਂ ਦੇ ਉੱਤੇ ਆ। ਅੱਜ ਦੁਨੀਆ ਤਾਂ ਚੰਦ ਤੇ ਪੈੜਾਂ ਪਾ ਰਹੀ ਹੈ, ਵਿਗਿਆਨ ਕਿੱਥੇ ਪਹੁੰਚ ਗਈ, ਤਾਂ ਕਿਉਂ ਨਹੀਂ ਜਾਂਚ ਟੀਮਾਂ ਲਿਜਾ ਕੇ ਮੌਕੇ ਦੇ ਉੱਤੇ ਦੁੱਧ ਤੇ ਪਾਣੀ ਨਿਤਾਰ ਕੇ ਲੋਕਾਂ ਨੂੰ ਇਨਸਾਫ ਦਿੱਤਾ ਜਾਂਦਾ? ਕਿਉਂ ਕਮੇਟੀਆਂ ਤੇ ਕਮੇਟੀਆਂ ਬਣਾ ਕੇ ਅੱਗੇ ਲਿਆਂਦੀਆਂ ਜਾਂਦੀਆਂ? ਦੂਜਾ ਲੋਕਾਂ ਦੇ ਸਵਾਲ ਜਿਹੜੇ ਸੰਤ ਸੀਚੇਵਾਲ ਦੇ ਉੱਤੇ ਵੀ ਉੱਠ ਰਹੇ ਨੇ ਕਿ ਬਾਬਾ ਜੀ ਨੇ ਸਾਰੀ ਉਮਰ ਵਾਤਾਵਰਨ ਪ੍ਰੇਮੀ ਦੇ ਵਜੋਂ ਖਿਤਾਬ ਖੱਟਿਆ ਤੇ ਅੱਜ ਬਾਬਾ ਜੀ ਕਿੱਥੇ ਨੇ? ਰਾਕੇਸ਼ ਟਕੈਤ ਉੱਤਰ ਪ੍ਰਦੇਸ਼ ਤੋਂ ਆ ਕੇ ਪੰਜਾਬ ਦੇ ਵਾਤਾਵਰਨ ਬਚਾਉਣ ਦਾ ਹੰਭਲਾ ਮਾਰਨ ਦਾ ਹੋਕਾ ਦੇ ਸਕਦਾ। ਪੰਜਾਬ ਦੇ ਵੱਡੀ ਗਿਣਤੀ ਲੋਕ ਜੇ ਉਸ ਫੈਕਟਰੀ ਦੇ ਅੱਗੇ ਜਾ ਕੇ ਧਰਨੇ ਤੇ ਬੈਠ ਸਕਦੇ ਨੇ, ਉੱਥੇ ਆਸੇ ਪਾਸੇ ਦੇ ਲੋਕ ਬਿਮਾਰੀਆਂ ਨਾਲ ਮਰ ਰਹੇ ਨੇ, ਤਾਂ ਬਾਬਾ ਜੀ ਕਿੱਥੇ ਨੇ? ਔਰ ਦੂਜੀ ਉਹ ਇਨਕਲਾਬੀ ਕਹਾਉਣ ਵਾਲੀ ਸਰਕਾਰ ਜਿਹੜੇ ਕਹਿੰਦੇ ਤਬਦੀਲੀ ਆ ਗਈ, ਹੁਣ ਬਦਲਾਅ ਆ ਗਿਆ, ਉਹ ਬਦਲਾਅ ਕਿੱਥੇ ਆ? ਲੋਕ ਬਦਲਾਅ ਵੀ ਲੱਭ ਰਹੇ ਨੇ। ਅੱਜ ਫੈਕਟਰੀ ਵਾਲਿਆਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜੀ ਵੱਡੀ ਗੱਲ ਆ। ਉਹਨਾਂ ਦੇ ਮੈਨੇਜਰ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨੇ ਸਾਰੀਆਂ ਦੋਸ਼ਾਂ ਨੂੰ ਡਿਨਾਈ ਕੀਤਾ। ਉਹ ਕਹਿੰਦਾ ਕੋਈ ਗੱਲ ਹੀ ਨਹੀਂ ਹੈ ਇਹੋ ਜੀ। ਜੀ ਗਿੱਲ ਸਾਹਿਬ, ਬਿਲਕੁਲ ਜੀ। ਲੋਕਲ ਵੀ ਫੇਸਬੁੱਕ ਤੇ ਗੁੰਮਸ਼ੁਦਾ ਦੀ ਤਲਾਸ਼ ਦੇ ਨਾਂ ਤੇ ਬਾਬੇ ਸੀਚੇਵਾਲ ਦੀਆਂ ਫੋਟੋਆਂ ਜਿਹੜੀਆਂ ਛਾਪ ਕੇ ਕਹਿੰਦੇ ਬਾਬਾ ਜੀ ਨਹੀਂ ਲੱਭ ਰਹੇ। ਇੱਕ ਮੈਨੇਜਰ ਬੜਾ ਗੱਲਾਂ ਕਰਦਾ, ਕਹਿੰਦਾ ਮੈਂ ਪਾਣੀ ਪੀ ਕੇ ਦਿਖਾਊਂ। ਉਹਨੂੰ ਕਹਿੰਦੇ, ਉਹਨੂੰ ਉਹ ਨਹੀਂ ਕਿਹਾ ਕਿਸੇ ਨੇ ਵੀ ਮਾਲਕ ਨੂੰ ਲਿਆ ਨਾਲੇ ਨਲਾ ਵੀ ਦਿੰਦੇ ਹਾਂ, ਅਸੀਂ ਕਿਹੜਾ ਪਾਣੀ ਦਾ ਮੁੱਲ ਲੈਂਦੇ ਹਾਂ ਤੇ ਤੋਂ। ਉਹ ਮੈਨੇਜਰ ਕੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ?
ਅੱਜ ਉਹਨੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ ਪਹਿਲੀ ਵਾਰ ਲੰਬੇ ਸਮੇਂ ਬਾਅਦ ਮੈਨੇਜਰ ਨੇ, ਔਰ ਪ੍ਰੈਸ ਕਾਨਫਰੰਸ ਦੇ ਵਿੱਚ ਉਹਨੇ ਸਾਰੇ ਦੋਸ਼ਾਂ ਨੂੰ ਜਿਹੜਾ ਰੱਦ ਕੀਤਾ ਗਾ। ਉਹ ਤਾਂ ਕਹਿ ਰਿਹਾ ਗਾ ਵੀ ਦੇਖੋ ਜੀ ਕੋਈ ਏਦਾਂ ਦੀ ਗੱਲ ਨਹੀਂ ਹੈ। ਇਹ ਜ਼ਿਕਰ ਜ਼ਰੂਰ ਕਰਦਾ ਹੈ ਕਿ ਗੁਰੂ ਘਰ ਦੇ ਵਿੱਚ ਇੱਕ ਬੋਰ ਹੋਇਆ ਸੀ ਪਿਛਲੇ ਸਮੇਂ 5-6 ਮਹੀਨੇ ਪਹਿਲਾਂ, ਔਰ ਉਸ ਬੋਰ ਦੇ ਵਿੱਚ ਕਹਿੰਦਾ ਸ਼ੁਰੂ 'ਚ ਗੰਦਲਾ ਪਾਣੀ ਆਉਂਦਾ ਹੀ ਹੁੰਦਾ। ਹੁਣ ਗਿੱਲ ਸਾਹਿਬ ਲੋਕਾਂ ਦੀ ਉਮਰ ਲੰਘ ਗਈ ਇਸੇ ਧਰਤੀ ਤੇ ਲੋਕ ਬੋਰ ਕਰਦਿਆਂ ਦੀ, ਉਹਨਾਂ ਨੂੰ ਨਹੀਂ ਪਤਾ ਵੀ ਵੇਸਟੇਜ ਆਫ ਅਲਕੋਹਲ ਕੀ ਹੁੰਦਾ ਤੇ ਗੰਦਲਾ ਪਾਣੀ ਕੀ ਹੁੰਦਾ। ਇਹ ਲੋਕ ਪੰਜਾਬ ਦੇ ਉਹ ਨੇ ਜਿਹੜਾ ਤੁਰੇ ਜਾਂਦੇ ਬੰਦੇ ਦਾ ਗਿੱਲ ਸਾਹਿਬ ਪਿੰਡ ਦੱਸ ਦਿੰਦੇ ਨੇ ਵੀ ਕਿਹੜਾ ਇਲਾਕਾ ਹੈ, ਬੋਲੀ ਦੇਖ ਕੇ ਦੱਸ ਦਿੰਦੇ ਨੇ, ਅੱਛਾ ਮਾਲਵੇ ਦੇ ਫਲਾਨੇ ਪਿੰਡ ਦਾ ਲੱਗਦਾ ਮੁੰਡਿਆ। ਤੇ ਉਹ ਲੋਕਾਂ ਨੂੰ ਮੈਨੇਜਰ ਦੱਸ ਰਿਹਾ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਸ਼ੁਰੂ 'ਚ ਗੰਦਲਾ ਪਾਣੀ ਆਉਂਦਾ ਹੁੰਦਾ ਜਦੋਂ ਬੋਰ ਕਰਦੇ ਆ। ਸੋ ਇਸ ਕਰਕੇ ਇਹ ਇੱਕ ਮੁਲਾਜ਼ਮ ਹੋਣ ਦਾ ਉਹ ਆਪਦਾ ਫਰਜ਼ ਜ਼ਰੂਰ ਅਦਾ ਕਰ ਰਿਹਾ, ਕਿਉਂਕਿ ਉਹਨੂੰ ਚਲੋ ਤਨਖਾਹ ਦਾ ਵੀ ਮਸਲਾ ਹੁੰਦਾ ਔਰ ਮਸਲੇ ਹੁੰਦੇ, ਪਰ ਜੋ ਚੀਜ਼ਾਂ ਤਰਕ ਦੀ ਕਸਵੱਟੀ ਦੇ ਉੱਤੇ ਉੱਥੋਂ ਦੇ ਲੋਕ ਦੱਸ ਰਹੇ ਨੇ, ਜੋ ਦਲੀਲਾਂ ਜੋ ਤੱਥ ਉਹ ਦੱਸ ਰਹੇ ਨੇ, ਬੋਰ ਅੱਜ ਵੀ ਚੱਲਦੇ ਨੇ ਉੱਥੇ। ਆ ਜਿਹੜੇ 40 ਸਾਲਾਂ ਦੇ ਮੁੰਡੇ ਦੀ ਮੌਤ ਹੋਈ ਆ ਉਹ ਮੁੰਡੇ ਦੀ ਇੰਟਰਵਿਊ ਦੱਸਦੀ ਹੈ ਜੀ ਗਿੱਲ ਸਾਹਿਬ। ਪੰਜਾਬ ਪੁਲਿਸ ਨੇ ਹਥਿਆਰ ਤੇ ਹੈਰੋਇਨ ਫੇਰ ਫੜੀ ਆ ਜੀ, ਬਹੁਤ ਫੜਦੇ ਆ ਅੱਜ ਕੱਲ੍ਹ। ਬੜਾ ਗਿੱਲ ਸਾਹਿਬ ਇਹ ਮਸਲਾ ਜਿਹੜਾ ਉਹ ਚੱਲ ਰਿਹਾ ਹੈਗਾ ਇੰਨੀ ਵੱਡੀ ਪੱਧਰ ਦੇ ਉੱਤੇ। ਹੁਣ ਪਾਕਿਸਤਾਨ ਵਾਲਿਆਂ ਕੋਲ ਵੀ ਇੰਨਾ ਕਿੰਨਾ ਕੁ ਪੈਸਾ ਹੈਗਾ ਵੀ ਉਹ ਡਰੋਨ ਵੀ ਇੱਧਰ ਭੇਜੀ ਜਾਂਦੇ ਨੇ, ਵੱਡੀ ਪੱਧਰ ਦੇ ਉੱਤੇ ਨਸ਼ੇ ਵੀ ਭੇਜੀ ਜਾਂਦੇ ਨੇ। ਤੇ ਦੂਜਾ ਇਹ ਕਿ ਸਾਡੀ ਸਰਕਾਰ ਕਿੱਥੇ ਹੈ ਜਾਂ ਸਾਡੇ ਪੰਜਾਬ ਦੀ ਜਵਾਨੀ ਇਸ ਰਾਹੇ ਕਿਉਂ ਪੈ ਚੁੱਕੀ ਹੈਗੀ। ਅਜੇ ਕੱਲ੍ਹ ਹੀ ਪੰਜਾਬ ਪੁਲਿਸ ਨੇ ਥਾਣਾ ਸਰਹਾਲੀ ਰਾਕਟ ਮਸਲੇ ਦੇ ਵਿੱਚ ਜਿਹੜਾ RPG ਹਮਲੇ ਦੇ ਮਸਲੇ 'ਚ 3 ਜਣਿਆਂ ਨੂੰ ਅਸਲੇ ਸਮੇਤ ਗ੍ਰਿਫਤਾਰ ਕੀਤਾ, ਔਰ ਰਾਕਟ ਲਾਂਚਰ ਸਣੇ 3 ਜਣਿਆਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਅਜੇ ਕੱਲ੍ਹ ਦੀ ਖਬਰ ਹੈ ਕਿ ਕੱਲ੍ਹ ਕਰਕੇ ਹਟੇ ਨੇ। ਲੇਕਿਨ ਅੱਜ ਫਿਰ ਪਠਾਨਕੋਟ ਦੇ ਵਿੱਚ ਪੰਜਾਬ ਪੁਲਿਸ ਨੇ 2 ਤਸਕਰਾਂ ਨੂੰ 10 ਕਿਲੋ ਹੈਰੋਇਨ ਤੇ ਅਸਲੇ ਸਮੇਤ ਕਾਬੂ ਕੀਤਾ। ਹੁਣ 10 ਕਿਲੋ ਹੈਰੋਇਨ ਕੋਈ ਛੋਟੀ ਖੇਪ ਨਹੀਂ ਹੁੰਦੀ। 10 ਕਿਲੋ ਹੈਰੋਇਨ ਦੀ ਇੱਧਰ ਭਾਰਤ ਦੇ ਵਿੱਚ ਤਾਂ ਗਿੱਲ ਸਾਹਿਬ ਆਪਣੇ ਪੰਜਾਬ ਦੇ ਵਿੱਚ ਉਹਦੇ 'ਚ ਹੋਰ ਬੜਾ ਕੁਛ ਰੇਹਾਂ ਸਪਰੇਹਾਂ ਮਿਲਾ ਕੇ ਆਟੇ ਮਿਲਾ ਕੇ ਉਹ 10 ਕੁਆਂਟਲ ਬਣਾ ਲਈ ਜਾਣੀ ਸੀਗੀ। ਤਾਂ 10 ਕਿਲੋ ਹੈਰੋਇਨ ਤੇ ਇਸ ਤੋਂ ਇਲਾਵਾ 2 ਪਿਸਟਲ, 4 ਮੈਗਜ਼ੀਨ, 180 ਕਾਰਤੂਸ, ਇਹਨਾਂ ਸਮੇਤ 2 ਜਣਿਆਂ ਨੂੰ ਜਿਹੜਾ ਗ੍ਰਿਫਤਾਰ ਉਹ ਕੀਤਾ ਗਿਆ ਹੈਗਾ। ਹੋਰ ਵੀ ਕਾਫੀ ਗੋਲਾ ਬਰੂਦ ਜਿਹੜਾ ਪਠਾਨਕੋਟ ਪੁਲਿਸ ਦੇ ਵੱਲੋਂ ਮਿਲਣ ਦਾ ਦਾਅਵਾ ਕੀਤਾ ਗਿਆ ਜੀ। ਅੱਛਾ ਜੀ, ਇੱਕ ਇਹ ਦੱਸਿਓ ਬਈ ਜਿਹੜੀ ਇੱਕ ਪਟਿਆਲੇ ਦੇ ਮੁੰਡੇ ਨੇ ਪੁਲਿਸ ਦੇ ਕਾਰਨ ਆਤਮਦਾਹ ਕਰ ਲਿਆ ਜੀ। ਜੀ ਗਿੱਲ ਸਾਹਿਬ, ਇਸ ਨੌਜਵਾਨ ਨੇ ਅੱਜ ਆਤਮਦਾਹ ਕੀਤਾ, ਇਹਦੀ ਮੌਤ ਹੋਈ ਹੈ ਔਰ ਇਹ ਮਸਲਾ ਕਾਫੀ ਚਰਚਾ ਦਾ ਵਿਸ਼ਾ ਹੈਗਾ ਜਿਹੜਾ ਪਟਿਆਲੇ ਦੇ ਵਿੱਚ ਬਣ ਚੁੱਕਿਆ ਹੈਗਾ। ਕਿਉਂਕਿ ਜਿਸ ਨੌਜਵਾਨ ਨੇ ਆਤਮਦਾਹ ਕੀਤਾ ਗੁਰਮੁਖ ਸਿੰਘ ਧਾਲੀਵਾਲ ਇਸ ਨੌਜਵਾਨ ਦਾ ਨਾਂ ਹੈਗਾ, ਔਰ ਇਹ ਪਿਛਲੇ ਸਮੇਂ ਤੋਂ ਕਾਫੀ ਐਕਟਿਵ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ ਸੀਗਾ। ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਵੀ ਇਹਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜੀਆਂ ਸੀ, ਔਰ ਗੁਰਮੁਖ ਸਿੰਘ ਨੇ ਗਿੱਲ ਸਾਹਿਬ ਮਰਨ ਤੋਂ ਪਹਿਲਾਂ ਇੱਕ ਵੀਡੀਓ ਪਾਈ। ਵੀਡੀਓ ਦੇ ਵਿੱਚ ਇਹਨੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਦੋਸ਼ ਲਾਇਆ ਔਰ ਕਿਹਾ ਕਿ ਇਹਨਾਂ ਨੇ ਮੈਥੋਂ ਪੈਸਿਆਂ ਦੀ ਮੰਗ ਕੀਤੀ ਸੀ, ਮੈਨੂੰ ਤੰਗ ਕਰਦੇ ਸੀ, ਭਰਾਵਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਔਰ ਪਤਨੀ ਨੂੰ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਸੀ, ਔਰ ਕਈ ਵਾਰ ਕਹਿੰਦਾ ਮੈਂ ਸ਼ਿਕਾਇਤ ਕੀਤੀ, ਮੈਨੂੰ ਇਨਸਾਫ ਨਾ ਮਿਲਿਆ, ਜਿਸ ਕਰਕੇ ਮੈਂ ਅਪਮਾਨ ਬਰਦਾਸ਼ਤ ਨਹੀਂ ਕਰ ਸਕਦਾ। ਔਰ ਇਹਨੇ ਆਪਦੇ ਇਸ ਕਦਮ ਦੇ ਲਈ ਪੁਲਿਸ ਅਧਿਕਾਰੀਆਂ ਨੂੰ ਜ਼ਿੰਮੇਵਾਰ ਠਹਿਰਾਇਆ। ਉਹਦੇ ਵੱਲੋਂ ਆਤਮਦਾਹ ਕਰਨ ਮਗਰੋਂ ਗੁਰਮੁਖ ਸਿੰਘ ਦੇ ਪਰਿਵਾਰ ਦੇ ਵੱਲੋਂ ਇਨਸਾਫ ਦੇ ਲਈ ਧਰਨਾ ਲਾਇਆ ਗਿਆ। ਧਰਨੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਧੀ ਤੇ ਭਾਜਪਾ ਆਗੂ ਬੀਬਾ ਜੈਇੰਦਰ ਕੌਰ ਵੀ ਪਹੁੰਚੀ, ਔਰ ਜੈਇੰਦਰ ਕੌਰ ਨੇ ਪੀੜਤ ਪਰਿਵਾਰ ਨੂੰ ਇਨਸਾਫ ਦੀ ਮੰਗ ਕੀਤੀ। ਔਰ ਇਹ ਮਸਲਾ ਗਾ ਜਿਹੜਾ ਅੱਜ ਪੂਰਾ ਦਿਨ ਪਟਿਆਲਾ ਦੇ ਵਿੱਚ ਛਾਇਆ ਰਿਹਾ। ਪਰ ਦੂਜੇ ਪਾਸੇ ਪੁਲਿਸ ਅਫਸਰਾਂ ਦਾ ਕਹਿਣਾ ਹੈ ਕਿ ਇਸ ਮਰਨ ਵਾਲੇ ਵਿਅਕਤੀ ਦੇ ਖਿਲਾਫ 15 ਦੇ ਲਗਭਗ ਪੁਲਿਸ ਕੇਸ ਦਰਜ ਸੀਗੇ ਔਰ ਉਹਨਾਂ ਦੇ ਵਿੱਚ ਕਈ ਸੰਗੀਨ ਧਾਰਾਵਾਂ ਤਹਿਤ ਸੀਗੇ। ਮਸਲਾ ਐਗਜ਼ੈਕਟਲੀ ਕੀ ਆ? ਹੁਣ ਜੇ ਵਿਅਕਤੀ ਮਰਨ ਤੋਂ ਪਹਿਲਾਂ ਵੀਡੀਓ ਬਣਾ ਕੇ ਗਿੱਲ ਸਾਹਿਬ ਆਤਮਦਾਹ ਕਰਦਾ ਤਾਂ ਇਹਦਾ ਮਤਲਬ ਤਾਂ ਸਾਫ਼ ਹੈ ਕਿ ਬੰਦਾ ਮਰਦਾ ਉਦੋਂ ਹੈ ਜਦੋਂ ਉਹ ਸਾਰੇ ਰਸਤੇ ਬੰਦ ਹੋ ਜਾਂਦੇ ਨੇ। ਦੂਜਾ ਹੈ ਕਿ ਪੁਲਿਸ ਨੇ ਸੱਚਮੁੱਚ ਮਤਲਬ ਜੋ ਪੁਲਿਸ ਦਾ ਕਿਰਦਾਰ ਪਿਛਲੇ ਸਮੇਂ ਤੋਂ ਸਾਹਮਣੇ ਆ ਰਿਹਾ, ਭਾਵੇਂ ਸਰਕਾਰ ਕਹਿ ਰਹੀ ਹੈ ਰਿਸ਼ਵਤ ਬੰਦ ਹੋ ਗਈ ਜੀ, ਪਰ ਅੱਜ ਵੀ ਪੁਲਿਸ ਵਾਲੇ ਉਵੇਂ ਜਿਵੇਂ ਜੇਬਾਂ ਭਰਦੇ ਨੇ ਆਪਦੀਆਂ ਰਿਸ਼ਵਤ ਦੇ ਪੈਸਿਆਂ ਦੇ ਨਾਲ। ਤੋ ਇਸ ਕਰਕੇ ਇਸ ਮਸਲੇ ਦੀ ਉੱਚ ਪੱਧਰੀ ਜਾਂਚ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਜੀ। ਫਿਲਮੀ ਅਦਾਕਾਰਾ ਨੇ ਵੀ ਆਤਮ ਹੱਤਿਆ ਕੀਤੀ ਹੈ, ਤਨੀਸ਼ਾ ਸ਼ਰਮਾ ਜੀ ਕੋਈ? ਗਿੱਲ ਸਾਹਿਬ, ਤਨੀਸ਼ਾ ਸ਼ਰਮਾ ਬੜੀ ਫੇਮਸ ਹੈ। ਇਹਨੇ
ਅਮੀਰ ਖਾਨ ਦੀ ਫਿਲਮ ਦੇ ਵਿੱਚ ਵੀ ਰੋਲ ਕੀਤਾ, ਬਾਲੀਵੁੱਡ ਦੇ ਵਿੱਚ ਕਈ ਫਿਲਮਾਂ ਦੇ ਵਿੱਚ ਇਹਨੇ ਅਦਾਕਾਰੀ ਕੀਤੀ। ਚੰਡੀਗੜ੍ਹ ਦੀ ਇਹ ਰਹਿਣ ਵਾਲੀ ਸੀਗੀ ਔਰ ਇਹ ਕਈ ਟੀਵੀ ਕਲਾਕਾਰਾਂ ਦੇ ਵਿੱਚ, ਟੀਵੀ ਪ੍ਰੋਗਰਾਮਾਂ ਦੇ ਵਿੱਚ ਆਈ ਸੀ। ਹੁਣ ਇਸ ਦੀ ਮੌਤ ਦੇ ਮਾਮਲੇ ਦੇ ਵਿੱਚ ਇੱਕ ਬਾਲੀਵੁੱਡ ਅਦਾਕਾਰ ਹੈ ਸਜਾਨ ਖਾਨ। ਸਜਾਨ ਖਾਨ ਨੂੰ ਗ੍ਰਿਫਤਾਰ ਕੀਤਾ ਗਿਆ। ਸਜਾਨ ਦੇ ਉੱਤੇ IPC ਦੀ ਧਾਰਾ 306 ਜਿਹੜੀ ਉਹ ਲਾਈ ਗਈ ਹੈ। ਅਦਾਲਤ ਦੇ ਵਿੱਚ ਉਹਨੂੰ ਪੇਸ਼ ਵੀ ਕੀਤਾ ਗਿਆ ਗਾ। ਦਰਅਸਲ ਪਤਾ ਇਹ ਲੱਗਿਆ ਗਾ ਕਿ ਇਹ ਲੜਕੀ ਜਿਹੜੀ ਤਨੀਸ਼ਾ ਸ਼ਰਮਾ, ਇਹ ਸ਼ੂਟਿੰਗ ਦੇ ਦੌਰਾਨ ਹੀ ਗਿੱਲ ਸਾਹਿਬ ਸੈੱਟ ਦੇ ਉੱਤੇ ਆਤਮ ਹੱਤਿਆ ਕਰ ਗਈ ਔਰ ਪੋਸਟਮਾਰਟਮ ਵੀ ਇਹਦਾ ਹੋਇਆ ਗਾ। ਔਰ ਇਹ ਪਤਾ ਲੱਗਿਆ ਕਿ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਨਾਲ ਇਹਦਾ ਪਹਿਲਾਂ ਰਿਲੇਸ਼ਨ ਸੀ, ਬ੍ਰੇਕਅਪ ਵੀ ਹੋਇਆ ਸੀਗਾ ਔਰ ਜਿਹਦੇ ਕਰਕੇ ਕਾਫੀ ਤਣਾਅ ਦੇ ਵਿੱਚ ਸੀਗੀ। ਔਰ ਸਜਾਨ ਦੇ ਨਾਲ ਕਰੀਬੀ ਰਿਸ਼ਤੇ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਇਹਦੀਆਂ ਸੁਰਖੀਆਂ ਵੀ ਜਿਹੜੀਆਂ ਨੇ ਉਹ ਚਰਚਾ ਦਾ ਵਿਸ਼ਾ ਬਣਦੀਆਂ ਰਹੀਆਂ। 21 ਸਾਲ ਦੀ ਇਹਦੀ ਉਮਰ ਸੀ। TV ਸੀਰੀਅਲ ਅਲੀ ਬਾਬਾ ਦਾਸਤਾਨ ਇਹ ਕਾਬਲ ਦੇ ਵਿੱਚ ਕੰਮ ਕਰ ਰਹੀ ਸੀ ਔਰ ਸ਼ੂਟਿੰਗ ਦੇ ਦੌਰਾਨ ਹੀ ਇਹਦੀ ਡੈਡ ਬੋਡੀ ਹੈ ਜਿਹੜੀ ਉਹ ਥਾਣੇ ਦੀ ਪੁਲਿਸ ਨੂੰ ਮਿਲੀ ਸੀਗੀ। ਹੁਣ ਇਹਦੇ 'ਚ ਬਹੁਤ ਸਾਰੇ ਲੋਕ ਗਿੱਲ ਸਾਹਿਬ ਇਸ ਮਸਲੇ ਨੂੰ ਹੋਰ ਐਂਗਲ ਤੋਂ ਦੇਖ ਰਹੇ ਨੇ, ਕਿਉਂਕਿ ਕਈ ਤਾਂ ਇਹ ਕਹਿ ਰਹੇ ਨੇ ਇਹਨੂੰ ਲਵ ਜਿਹਾਦ ਦੇ ਨਾਲ ਵੀ ਜੋੜ ਰਹੇ ਨੇ। ਔਰ ਇਹ ਲੜਕੀ ਦਾ ਨਾਮ ਤਨੀਸ਼ਾ ਸ਼ਰਮਾ ਸੀ ਔਰ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਨਾਲ ਇਹਦਾ ਬ੍ਰੇਕਅਪ ਹੋਇਆ ਸੀ ਉਹਦਾ ਨਾਮ ਸਜਾਨ ਖਾਨ ਹੈ। ਸੋ ਸ਼ਰਮਾ ਤੇ ਖਾਨ ਹੋਣ ਕਰਕੇ ਗਿੱਲ ਸਾਹਿਬ ਇਹ ਮਸਲਾ ਗਾ ਜਿਹੜਾ ਉਹ ਬਹੁਤ ਸਾਰੇ ਐਂਗਲਾਂ ਤੋਂ ਦੇਖਿਆ ਜਾ ਰਿਹਾ ਗਾ। ਔਰ ਕਈ ਲੋਕ ਇਹ ਵੀ ਪਰ ਲੇਕਿਨ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਇਸ ਕੇਸ ਦੇ ਵਿੱਚ ਧਰਮ ਨੂੰ ਜੋੜੇ ਜਾਣਾ ਗਲਤ ਹੈ ਔਰ ਉਹਨਾਂ ਨੇ ਕਿਹਾ ਗਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ। ਹਾਂ, ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਦੋਸ਼ੀ ਨੂੰ, ਪਰ ਜਿਸ ਤਰੀਕੇ ਦੇ ਨਾਲ ਇਸ ਮਸਲੇ ਤੇ ਸਿਆਸਤ ਹੋ ਰਹੀ ਹੈ ਉਹ ਬੜਾ ਗਿੱਲ ਸਾਹਿਬ ਹੈਰਾਨੀਜਨਕ ਹੈ ਜੀ। ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ 4 ਕਹਿੰਦੇ ਮਾਰੇ ਗਏ ਜੀ। ਵੱਡਾ ਕੋਈ ਇਹ ਜਿਹੜਾ ਐਕਸ਼ਨ ਕੀਤਾ ਪੁਲਿਸ ਨੇ? ਜੀ, ਅੱਜ ਬਹੁਤ ਵੱਡਾ ਐਕਸ਼ਨ ਹੈ ਜੰਮੂ ਕਸ਼ਮੀਰ ਦੀ ਪੁਲਿਸ ਦੇ ਵੱਲੋਂ ਕੀਤਾ ਗਿਆ ਗਾ ਔਰ ਜੰਮੂ ਦੇ ਵਿੱਚ ਸੁਰੱਖਿਆ ਬਲਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਇੱਕ ਮੁਕਾਬਲੇ ਦੇ ਦੌਰਾਨ 4 ਅੱਤਵਾਦੀ ਉਹਨਾਂ ਨੇ ਮਾਰੇ ਨੇ। ਇਹ ਦਾਅਵਾ ਉਹਨਾਂ ਨੇ ਕੀਤਾ ਗਾ ਕਿ ਜੰਮੂ ਸ਼੍ਰੀਨਗਰ ਰਾਸ਼ਟਰੀ ਜਿਹੜਾ ਹਾਈਵੇ ਆ ਉਹਦੇ ਤੇ ਸਿਧਰਾ ਬਾਈਪਾਸ ਖੇਤਰ ਦੇ ਤਵੀ ਪੁਲ ਨੇੜੇ ਸੰਘਣੀ ਧੁੰਦ ਦੇ ਵਿੱਚ ਸਵੇਰੇ 7:30 ਵਜੇ 4 ਜਣੇ ਜਿਹੜੇ ਟਰੱਕ ਦੇ ਵਿੱਚ ਕਸ਼ਮੀਰ ਜਾ ਰਹੇ ਸੀ ਔਰ ਉਹਨਾਂ ਦੇ ਕੋਲੋਂ AK-47 ਰਾਈਫਲਾਂ, M4 ਰਾਈਫਲਾਂ, ਹੋਰ ਅਸਲਾ ਉਹਨਾਂ ਕੋਲ ਸੀ ਔਰ ਪੁਲਿਸ ਦੇ ਨਾਲ ਇੱਕ ਮੁਕਾਬਲਾ ਗਾ ਜਿਹੜਾ ਭਾਰੀ ਹੋਇਆ। ਕਹਿੰਦੇ ਵੱਡੇ ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀ ਜੀ। ਤੇ ਨਾਲ ਹੀ ਅਮਰੀਕਾ ਤੋਂ ਵਾਪਸ ਜਿਹੜੇ ਪਰਤੇ ਪੰਜਾਬ ਦੇ ਸਾਬਕਾ ਮੁੱਖ ਸਕੱਤਰ ਸਰਵੇਸ਼ ਕੌਸ਼ਲ ਨੇ ਵਿਜੀਲੈਂਸ ਨੂੰ ਲਿਖੀ ਚਿੱਠੀ ਜੀ। ਗਿੱਲ ਸਾਹਿਬ, ਇਹ ਪਿਛਲੇ ਦਿਨਾਂ 'ਚ ਬੜੀਆਂ ਸੁਰਖੀਆਂ ਆਇਆ ਸੀ ਕਿਉਂਕਿ ਜਿਹੜਾ ਸਿੰਜਾਈ ਘਟਾਲੇ ਦਾ ਮਸਲਾ ਸੀ ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਭਾਜਪਾ ਨਾਲ ਸਾਂਝੀ ਜਿਹੜੀ ਸੀ, ਸ਼ਰਨਜੀਤ ਢਿੱਲੋਂ ਸਮੇਤ ਜਨਮੇਜਾ ਸਿੰਘ ਸੇਖੋਂ 2 ਕੈਬਨਿਟ ਮੰਤਰੀ ਉਸ ਵੇਲੇ ਦੇ, 3 IAS ਅਫਸਰਾਂ ਦੇ ਨਾਂ ਇਸ ਕੇਸ ਦੇ ਵਿੱਚ ਗੂੰਜ ਰਹੇ ਸੀ, ਜਿਹਦੇ 'ਚੋਂ ਕਾਹਨ ਸਿੰਘ ਪੰਨੂ ਦਾ ਵੀ ਜ਼ਿਕਰ ਹੋਇਆ ਸੀ, KVS ਸਿੱਧੂ ਦਾ ਵੀ ਜ਼ਿਕਰ ਹੋਇਆ ਸੀ। ਔਰ ਇਹ ਜਿਹੜਾ ਚੀਫ ਸੈਕਟਰੀ ਸੀ ਉਸ ਵਕਤ ਸੀਨੀਅਰ IAS ਅਫਸਰ ਸਰਵੇਸ਼ ਕੌਸ਼ਲ, ਇਹ ਜੂਨ ਮਹੀਨੇ ਤੋਂ ਗਿੱਲ ਸਾਹਿਬ ਅਮਰੀਕਾ ਦੇ ਵਿੱਚ ਸੀਗਾ ਔਰ ਉਦੋਂ ਤੋਂ ਇਹ ਚਰਚਾ ਚੱਲਦੀ ਸੀ ਕਿ ਇਹ ਕੇਸ ਹੈਗਾ ਜਿਹੜਾ ਉਹ ਚੱਲ ਰਿਹਾ, ਉਹਦੀ ਜਾਂਚ ਚੱਲ ਰਹੀ ਆ। ਲੇਕਿਨ ਚੀਫ ਸੈਕਟਰੀ ਉਸ ਵੇਲੇ ਦਾ ਜਿਹੜਾ ਸੀਨੀਅਰ IAS ਅਫਸਰ ਸਰਵੇਸ਼ ਕੌਸ਼ਲ ਉਹ ਅਮਰੀਕਾ ਦੇ ਵਿੱਚ ਹੈ। ਇਹਨੂੰ ਕਈ ਵਾਰ ਸੰਮਣ ਵੀ ਹੋਏ। ਇਹਨੂੰ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਰਹਿੰਦਿਆਂ ਹੀ ਜਿਹੜਾ ਗਾ ਉਹ ਇੰਟਰਪੋਲ ਤੋਂ ਲੁੱਕਆਊਟ ਨੋਟਿਸ ਵੀ ਜਾਰੀ ਹੋ ਗਿਆ ਸੀ। ਲੇਕਿਨ ਇਹ ਕਹਿੰਦਾ ਸੀ ਵੀ ਦੇਖੋ ਜਦੋਂ ਮੇਰਾ ਲੁੱਕਆਊਟ ਨੋਟਿਸ ਜਾਰੀ ਹੋ ਗਿਆ ਉਦੋਂ ਬਾਅਦ ਇਹਨੇ ਅਦਾਲਤ ਦਾ ਰੁਖ ਕੀਤਾ ਸੀ, ਹਾਈ ਕੋਰਟ ਦਾ। ਹੁਣ ਇਸ ਕੇਸ ਦੇ ਵਿੱਚ ਇਹ ਹੈ ਗਿੱਲ ਸਾਹਿਬ ਕਿ ਹਾਈ ਕੋਰਟ ਨੇ ਸਟੇ ਕਰਤਾ ਸੀ ਲੁੱਕਆਊਟ ਨੋਟਿਸ, ਜਿਸ ਤੋਂ ਬਾਅਦ ਇਹ ਹੁਣ ਪੰਜਾਬ ਇੰਡੀਆ ਪਰਤਿਆ ਆ। ਹੁਣ ਇਹਨੇ ਪਰਤ ਕੇ ਵਿਜੀਲੈਂਸ ਨੂੰ ਚਿੱਠੀ ਲਿਖੀ ਆ, ਵਿਜੀਲੈਂਸ ਚੀਫ ਨੂੰ ਚਿੱਠੀ ਲਿਖ ਕੇ ਇਹਨੇ ਕਿਹਾ ਗਾ ਕਿ ਹੁਣ ਮੈਂ ਇੱਥੋਂ ਪੁੱਛਗਿੱਛ ਜਿਹੜੀ ਤੁਸੀਂ ਕਰਨੀ ਆ ਕਰ ਸਕਦੇ ਹੋ। ਸੋ ਹੁਣ ਇਹ ਮਸਲਾ ਕਿੱਥੇ ਕੁ ਪਹੁੰਚਿਆ, ਦੂਜਿਆਂ ਦੇ ਕੀ ਬਿਆਨ ਆਏ ਨੇ, ਇਸ ਕੇਸ ਦੇ ਵਿੱਚ ਕੀ ਬਣਦਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਇੱਕ ਵੱਡਾ ਮਸਲਾ ਹੈਗਾ। ਇਹ 'ਚ ਜਿਹੜਾ ਠੇਕੇਦਾਰ ਸੀ ਉਹਦੀਆਂ ਗਵਾਹੀਆਂ ਹੋ ਚੁੱਕੀਆਂ ਨੇ, ਉਹਨੇ ਆਪ ਪੁਲਿਸ ਕੋਲ ਸਾਰਾ ਕੁਛ ਵਿਜੀਲੈਂਸ ਕੋਲ ਇਕਬਾਲ ਕੀਤਾ ਸੀ ਮਸਲਾ। ਉਸ ਤੋਂ ਬਾਅਦ ਹੀ ਇਹ ਮਸਲੇ ਦੀ ਤੰਦ ਤੁਰੀ ਸੀ। ਲੇਕਿਨ ਫਿਰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਮਸਲੇ ਨੂੰ ਦੱਬੀ ਰੱਖਿਆ। ਪਹਿਲਾਂ ਅਕਾਲੀ ਭਾਜਪਾ ਦੀ ਸਰਕਾਰ ਸੀ, ਉਦੋਂ ਤੱਕ ਕੀ ਹੋਣਾ ਸੀ। ਉਸ ਤੋਂ ਬਾਅਦ ਚਰਨਜੀਤ ਚੰਨੀ ਦੀ ਸਰਕਾਰ ਬਣੀ ਸੀ ਕੁਛ ਮਹੀਨਿਆਂ ਦੇ ਲਈ, ਤਾਂ ਉਹਨਾਂ ਨੇ ਇਸ ਮਸਲੇ ਨੂੰ ਦੱਬੀ ਰੱਖਿਆ। ਹੁਣ ਗਿੱਲ ਸਾਹਿਬ ਸਾਲ ਦੇ ਨੇੜੇ ਹੋਣ ਵਾਲਾ ਗਾ, ਹੁਣ ਵੀ ਇਸ ਮਸਲੇ ਦੇ ਵਿੱਚ ਇਨਕੁਆਇਰੀਆਂ, ਜਾਂਚ ਪੜਤਾਲਾਂ ਤੱਕ ਮਸਲਾ ਸਿਮਟਿਆ ਹੋਇਆ।
ਲੇਕਿਨ ਜਦੋਂ ਤੋਂ ਹੁਣ ਭਗਵੰਤ ਮਾਨ ਹੋਰਾਂ ਦੀ ਸਰਕਾਰ ਦੇ ਵਿੱਚ ਇਹ ਮਸਲਾ ਖੁੱਲਿਆ ਸੀ, ਉਦੋਂ ਤੋਂ ਹੀ ਸਰਵੇਸ਼ ਕੌਸ਼ਲ ਅਮਰੀਕਾ ਦੇ ਵਿੱਚ ਸੀਗੇ। ਹੁਣ ਉਹ ਵਿਦੇਸ਼ ਤੋਂ ਪਰਤੇ ਨੇ, ਤਾਂ ਹੁਣ ਦੇਖਦੇ ਹਾਂ ਕਿ ਇਸ ਕੇਸ ਦੇ ਵਿੱਚ ਅੱਗੇ ਕਿੰਨੀ ਜਿਹੜੀ ਡੂੰਘਾਈ ਦੇ ਨਾਲ ਪੜਤਾਲ ਵੱਧਦੀ ਆ। ਜੀ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਬਾਰੇ ਕੀ ਖਬਰਾਂ ਨੇ, ਤੇ ਉਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਦਾ ਅਕਾਊਂਟ ਨੇ, ਉਹਨਾਂ ਦੀਆਂ ਫੋਟੋਆਂ ਛਪ ਰਹੀਆਂ ਨੇ ਕਿ ਬੰਦ ਕਰ ਦਿੱਤਾ ਜੀ? ਕੀ ਗੱਲ ਸਾਹਿਬ, ਵਾਰਿਸ ਪੰਜਾਬ ਜਥੇਬੰਦੀ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਆ ਉਹ ਭਾਰਤ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈਗਾ। ਇਸ ਤੋਂ ਬਾਅਦ ਇਹ ਕਾਫੀ ਚਰਚਾ ਜਿਹੜੀ ਉਹ ਛਿੜ ਗਈ ਹੈਗੀ। ਹਾਲਾਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਇਸ ਵਿਸ਼ੇ ਦੇ ਉੱਤੇ ਗੱਲ ਕਰਦਿਆਂ ਕਿਹਾ ਕਿ ਪੰਥ ਤੇ ਸ਼ਹੀਦਾਂ ਨਾਲ ਮੇਰਾ ਸ਼ੁਰੂ ਤੋਂ ਪ੍ਰੇਮ ਰਿਹਾ, ਪੰਥਕ ਰਾਹ ਤੋਂ ਭਟਕੇ ਵੀ ਰਹੇ ਆ, ਪਰ ਪ੍ਰਮਾਤਮਾ ਨੇ ਕਿਰਪਾ ਕਰਕੇ ਮੁੜ ਤੋਂ ਪੰਥ ਦੇ ਰਾਹ ਤੇ ਤੋਰਿਆ। ਉਹਨਾਂ ਨੇ ਕਿਹਾ ਗਾ ਕਿ ਉਹਨਾਂ ਦਾ ਜੋ ਕੰਮ ਜਿਹੜਾ ਸ਼ੁਰੂ ਕੀਤਾ ਉਹ 'ਚ ਬਹੁਤ ਸਾਰੀਆਂ ਮੁਸ਼ਕਿਲਾਂ ਆਉਣਗੀਆਂ ਜਿਨ੍ਹਾਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਆ। ਲੇਕਿਨ ਇੱਕ ਗੱਲ ਜ਼ਰੂਰ ਆ ਗਿੱਲ ਸਾਹਿਬ ਕਿ ਹਰ ਕਿਸੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ। ਸੋ ਇਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਹੁਣ ਇੱਕ ਪਾਸੇ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਫੇਕ ਗੱਲਾਂ ਫੈਲਾ ਰਹੇ ਨੇ, ਬੜਾ ਕੁਛ ਚੱਲ ਰਿਹਾ। ਉਹਨਾਂ ਨੂੰ ਤਾਂ ਬੈਨ ਕੀਤਾ ਨਹੀਂ ਜਾਂਦਾ, ਉਹਨਾਂ ਦੇ ਤਾਂ ਜਿਹੜੇ ਅਕਾਊਂਟ ਨੇ ਉਹ ਉਵੇਂ ਜਿਵੇਂ ਚੱਲਦੇ ਨੇ। ਪਰ ਦੂਜੇ ਪਾਸੇ ਜੇ ਕੋਈ ਵਿਅਕਤੀ ਸਰਕਾਰ ਦੇ ਵਿਰੋਧ ਦੇ ਵਿੱਚ ਗੱਲ ਰੱਖਦਾ ਹੈ ਜਾਂ ਆਪਣੇ ਵਿਚਾਰ ਪ੍ਰਗਟ ਕਰਦਾ ਤਾਂ ਉਹਨੂੰ ਬੰਦ ਕਰ ਦਿੱਤਾ ਜਾਂਦਾ। ਸੋ ਇਹ ਤਰੀਕਾ ਠੀਕ ਨਹੀਂ ਹੈ। ਹਰ ਕਿਸੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੀ ਆਪਦੀ ਗੱਲ ਕਹਿਣ ਦਾ ਹੱਕ ਹੈਗਾ ਜਿਹੜਾ ਹੋਣਾ ਚਾਹੀਦਾ। ਭਾਰਤੀ ਸੰਵਿਧਾਨ ਹਰ ਕਿਸੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਦਿੰਦਾ ਹੈਗਾ। ਸੋ ਇਸ ਕਰਕੇ ਜਿਹੜਾ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਭਾਰਤ ਦੇ ਵਿੱਚ ਬੈਨ ਕੀਤਾ, ਉਹ ਸਰਕਾਰ ਦੀ ਕਾਰਵਾਈ ਜਾਂ ਇੰਸਟਾਗ੍ਰਾਮ ਉਹ ਸੰਸਥਾ ਹੈਗੀ ਜਿਹੜੀ ਪ੍ਰਾਈਵੇਟ ਕੰਪਨੀ ਇੰਸਟਾਗ੍ਰਾਮ ਹੈ, ਉਹਨਾਂ ਦੀ ਕਾਰਵਾਈ ਹੈ ਜਿਹੜੀ ਉਹ ਠੀਕ ਨਹੀਂ ਹੈ ਔਰ ਇਹਦਾ ਵਿਰੋਧ ਵੀ ਹੋ ਰਿਹਾ ਹੈ। ਜੀ ਬਿਲਕੁਲ ਜੀ, ਜਦ ਕੋਈ ਵੀ ਸੋਸ਼ਲ ਮੀਡੀਆ 'ਤੇ ਦੁੱਕੀ ਦਾ ਬੰਦਾ ਉੱਠ ਕੇ ਕਹਿੰਦਾ ਸਰਦਾਰਾਂ ਨੂੰ ਕੱਢ ਕੇ ਮਾਰ ਦਿਆਂਗੇ, ਇਹਨਾਂ ਨੂੰ ਠੋਕ ਦਿਆਂਗੇ, ਗਾਲਾਂ ਕੱਢਦਾ ਹੈ, ਉਹਨੂੰ ਕੋਈ ਨਹੀਂ ਕੁਛ ਕਹਿੰਦਾ। ਸੂਰੀ ਵਰਗੇ ਕਹਿੰਦੇ ਨੇ ਵੀ ਇਹ ਪਰਦੇਸੀ ਹੋ ਗਏ, ਇਹਨਾਂ ਦੇ ਟੱਬਰਾਂ ਨੂੰ ਅਸੀਂ ਸਾਂਭ ਲਾਂਗੇ, ਉਹਨਾਂ ਨੂੰ ਕੋਈ ਨਹੀਂ ਕੁਛ ਕਹਿੰਦਾ ਹੈ। ਇਹੀ ਤਾਂ ਫਿਰ ਪੰਗੇ ਨੇ। ਜੇ ਇੱਥੋਂ ਹੀ ਤਾਂ ਗੱਲ ਬਰਾਬਰਤਾ ਦੀ ਗੱਲ ਨਹੀਂ ਮਿਲਦੀ, ਸੰਵਿਧਾਨ ਕਹਿੰਦਾ ਤੁਸੀਂ ਬਰਾਬਰ ਹੋ, ਗੌਰਮੈਂਟ ਬਰਾਬਰਤਾ ਦੀ ਗੱਲ ਨਹੀਂ ਕਰਨ ਦਿੰਦੀ, ਅਤੇ ਇੱਥੋਂ ਹੀ ਫਿਰ ਦੁੱਖ ਵੱਧਦਾ। ਜੇ ਸਿੱਖ ਗੱਲ ਕਰਦੇ ਨੇ ਤਾਂ ਉਹਨਾਂ ਨੂੰ ਲਾਈਨ 'ਚ ਖੜਾ ਕਰਦੇ ਨੇ ਜੀ, ਇਹ ਅੱਤਵਾਦੀ ਨੇ ਜੀ, ਇਹ ਵੱਖਵਾਦੀ ਨੇ। ਸੋ ਇੱਕ ਇਹ ਚੰਨਣ ਸਿੰਘ ਕੌਣ ਆ, ਇਹਦੇ ਬਾਰੇ ਦੱਸਿਓ ਪਹਿਲਾਂ ਮੈਨੂੰ। ਇਹ ਉਹ ਚਾਦਰਾ ਕੁੜਤਾ ਜਿਹਾ ਜਿਹੜਾ ਪਾ ਕੇ ਫਿਰਦਾ ਉਹ ਹੈ ਬੰਦਾ? ਜੀ ਗੱਲ ਸਾਹਿਬ, ਇਹਦੇ ਬਾਰੇ ਕੋਈ ਬੜੀ ਚਰਚਾ ਨਹੀਂ ਉਸ ਰੂਪ ਦੀ। ਜੀ ਪਿਛਲੇ ਕੱਲ੍ਹ ਇਹਦੀ ਇੱਕ ਇੰਟਰਵਿਊ ਮੈਂ ਸੁਣਦਾ ਹੀ, ਖਾਨੀ ਕੈਪਟਨ ਲਿਖਦਾ ਆਪਣੇ ਆਪ ਨੂੰ ਚੰਨਣ ਸਿੰਘ, ਪਤਾ ਨਹੀਂ ਉਹ ਤੂੰ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਬੋਲ ਰਿਹਾ, ਕਹਿੰਦਾ ਤੂੰ ਹੁੰਦਾ ਕੌਣ? ਉਹਨੂੰ ਪੁੱਛਣ ਵਾਲਾ ਹੋਵੇ ਵੀ ਨਗਾਰਖਾਨੇ 'ਚ ਤੂਤੀ ਦੀ ਕੌਣ ਸੁਰਦਾ, ਤੂੰ ਕੌਣ ਹੈ? ਉਹਦੇ ਨਾਲ 1000 ਬੰਦਾ ਤੁਰਿਆ ਫਿਰਦਾ ਅਤੇ ਤੂੰ 100 ਵੀ ਤੋੜ ਕੇ ਦਿਖਾ ਲੈ ਨਾਲ। ਗੱਲ ਇਹ ਹੈ ਲੋਕ ਜੁੜ ਰਹੇ ਨੇ। ਜੇ ਲੋਕਾਂ ਦੀ ਕੋਈ ਗੱਲ ਕਰਦਾ ਹੈ ਤਾਂ ਲੋਕ ਨਾਲ ਜੁੜਦੇ ਨੇ। ਲੋਕਾਂ ਨੂੰ ਕੌਣ ਰੋਕ ਲੂ ਉੱਥੇ? ਜਿਨ੍ਹਾਂ ਨੂੰ ਜਿੱਥੇ ਕਿਤੇ ਕੋਈ ਢਿੱਡ ਦੁਖਦੇ ਦੀ ਦਵਾਈ ਦਊ, ਉਹਦੇ ਕੋਲੇ ਉਹੀ ਵੈਦ ਕੋਲ ਕੋਈ ਜਾਊ, ਜਾਂ ਉਹਨਾਂ ਨੂੰ ਕਿਤੇ ਉਹ ਵਰਤੇ, ਜਾਂ ਕੋਈ ਗਲਤ ਗੱਲ ਕਰਨ ਦੀ ਗੱਲ ਕਰੇ, ਕੋਈ ਵਾਇਲੈਂਸ ਦੀ ਗੱਲ ਕਰੇ, ਫਿਰ ਉਹ ਗੱਲ ਗਲਤ ਹੈ। ਆਪਣੇ ਧਰਮ ਦੀ ਸਾਰੇ ਗੱਲ ਕਰਦੇ ਆ ਅਤੇ ਉਹ ਵੀ ਕਰ ਸਕਦਾ ਹੈ। ਅਤੇ ਜਦ ਉਹਨੂੰ ਹੁਣ ਇੱਧਰ ਨੂੰ ਲਿਜਾਣਗੇ, ਕਾਰਨਰ ਕਰਨਗੇ, ਅਤੇ ਕਾਰਨਰ ਕਰਨ ਤੋਂ ਬਾਅਦ ਫਿਰ ਜਿਹੜਾ ਅੱਗੇ ਹੋਣਾ ਉਹ ਪਤਾ ਹੀ ਹੈ, ਜਿੱਧਰ ਨੂੰ ਹੁਣ ਇਹ ਗੱਲ ਤੁਰੀ ਹੈ। ਫਰੀਦਕੋਟ ਦੇ SP ਹੈੱਡਕੁਆਟਰ ਦੀ ਅੱਜ ਮੌਤ ਹੋਣ ਦੀ ਖਬਰ ਆ ਰਹੀ ਹੈ ਜੀ, ਕਿਵੇਂ ਹੋਈ ਮੌਤ? ਜੀ ਗੱਲ ਸਾਹਿਬ, ਇਹਨਾਂ ਦੀ ਮੌਤ ਅੱਜ ਹਾਰਟ ਅਟੈਕ ਹੈਗਾ ਜਿਹੜਾ ਉਹ ਹੋਇਆ ਗਾ। ਅਚਾਨਕ ਔਨ ਡਿਊਟੀ ਸੀਗੇ ਫਰੀਦਕੋਟ ਦੇ SP ਹੈੱਡਕੁਆਟਰ, ਔਰ ਔਨ ਡਿਊਟੀ ਹੀ ਹਾਰਟ ਅਟੈਕ ਦੇ ਨਾਲ ਮੌਤ ਆ ਜਿਹੜੀ ਉਹ ਹੋਈ ਹੈਗੀ। ਜੀ ਗੱਲ ਸਾਹਿਬ, ਇਹ ਪੰਜਾਬ ਤੋਂ ਬਾਹਰਲੇ ਸਟੇਟ ਨੂੰ ਬਿਲੋਂਗ ਕਰਦੇ ਸੀਗੇ ਔਰ ਪੰਜਾਬ ਦੇ ਵਿੱਚ SP ਹੈੱਡਕੁਆਟਰ ਦੇ ਤੌਰ ਦੇ ਉੱਤੇ ਤੈਨਾਤ ਸੀ। ਜੀ ਅਖੀਰ ਦੇ ਵਿੱਚ ਇਹ ਦੱਸਿਓ ਜੀ ਬਈ UP ਦੇ ਕਿਹੜੇ ਸ਼ਹਿਰਾਂ ਦਾ ਨਾਮ ਬਦਲਿਆ ਜਾ ਰਿਹਾ? UP ਦੇ ਵਿੱਚ ਅਸਲ ਦੇ ਵਿੱਚ ਗਿੱਲ ਸਾਹਿਬ ਸਰਕਾਰ ਨੇ ਉੱਤਰ ਪ੍ਰਦੇਸ਼ ਦੀ ਨੇ ਕੰਮ ਹੀ ਇੱਕ ਕੀਤਾ ਪਿਛਲੇ ਸਮੇਂ ਦੇ ਵਿੱਚ, ਉਹ ਕੰਮ ਕੀਤਾ ਨਾਂ ਬਦਲਦਾ। ਹੋਰ ਤਾਂ ਇਹਨਾਂ ਨੇ ਕੋਈ ਕੰਮ ਹੀ ਨਹੀਂ ਕੀਤਾ। ਸੋ ਨਾਂ ਬਦਲਣ ਦੇ ਵਿੱਚ ਅਸਲ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਥਾਵਾਂ ਦੇ ਨਾਂ, ਇਤਿਹਾਸ ਦੇ ਨਾਲ ਛੇੜਛਾੜ ਤੇ ਨਾਂ ਬਦਲਣ ਦਾ ਕੰਮ ਜਿਹੜਾ ਕੀਤਾ। ਹੁਣ ਉੱਤਰ ਪ੍ਰਦੇਸ਼ ਦੀ ਸਰਕਾਰ ਨੂੰ ਜਿਹੜਾ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਜਾਜ਼ਤ ਮਿਲ ਰਹੀ ਹੈ, 2 ਥਾਵਾਂ ਦੇ ਨਾਂ ਜਿਹੜੇ ਤਾਜ਼ਾ ਤੌਰ ਤੇ ਬਦਲੇ ਜਾ ਰਹੇ ਨੇ। ਇੱਕ ਤਾਂ ਮੁੰਡੇਰਾ ਬਾਜ਼ਾਰ ਹੈ। ਮੁੰਡੇਰਾ ਬਾਜ਼ਾਰ ਗੋਰਖਪੁਰ ਜ਼ਿਲ੍ਹੇ ਦੇ ਵਿੱਚ ਨਗਰ ਕੌਂਸਲ ਹੈ,
ਔਰ ਇੱਕ ਚੰਗਾ ਸ਼ਹਿਰ ਹੈ। ਮਡੇਰਾ ਬਾਜ਼ਾਰ ਦਾ ਨਾਮ ਬਦਲ ਕੇ ਹੁਣ ਚੌਰੀ ਚੌਰਾ ਜਿਹੜਾ ਉਹ ਰੱਖਿਆ ਜਾ ਰਿਹਾ ਹੈ। ਦੂਸਰਾ ਦੇਵਰੀਆ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਤੇਲੀਆ ਅਫਗਾਨ। ਤੇਲੀਆ ਅਫਗਾਨ ਕਸਬੇ ਦਾ ਨਾਮ ਬਦਲ ਕੇ ਹੁਣ ਤੇਲੀਆ ਸ਼ੁਕਲਾ ਉਹ ਕਰਨ ਦੇ ਲਈ ਗਿੱਲ ਸਾਹਿਬ NOC ਹੈ ਜਿਹੜੀ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਜਾਰੀ ਹੋ ਚੁੱਕੀ ਹੈ। ਸੋ ਇਹ ਦੋ ਨਾਂ ਨੇ ਜਿਹੜੇ ਉਹ ਬਦਲੇ ਜਾ ਰਹੇ ਨੇ। ਸੋ ਅਸਲ ਦੇ ਵਿੱਚ ਤਾਂ ਗਿੱਲ ਸਾਹਿਬ ਜੇ ਹੁਣ ਪੁਰਾਣੇ ਨਾਂ ਉਹਦੇ 'ਚ ਚਲੋ ਕੋਈ ਮੁਗਲ ਕਾਲ ਵੇਲੇ ਦਾ ਹੋਵੇਗਾ ਜਾਂ ਕੋਈ ਅੰਗਰੇਜ਼ ਹਕੂਮਤ ਵੇਲੇ ਦਾ ਹੋਵੇਗਾ, ਜੇ ਅਸੀਂ ਉਹ ਉਵੇਂ ਜਿਵੇਂ ਰੱਖੀਏ ਤਾਂ ਹੀ ਇਤਿਹਾਸ ਹੈਗਾ ਜਿਹੜਾ ਸਾਡਾ ਉਹ ਯਾਦ ਰਹੂਗਾ। ਕਿਉਂਕਿ ਜੇ ਅਸੀਂ ਉਹ ਸਾਰੇ ਨਾਂ ਉਹ ਸਾਰੀਆਂ ਸੜਕਾਂ ਦੇ ਨਾਂ ਚਾਹੇ ਉਹ ਮੁਗਲ ਸ਼ਾਸਕਾਂ ਦੇ ਨਾਂ ਤੇ ਹੁਣ ਜੇ ਅਸੀਂ ਉਹ ਬਦਲਤੀਆਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਵੇਂ ਦੱਸਾਂਗੇ ਕਿ ਇੱਥੇ ਮੁਗਲ ਵੀ ਆਏ ਸੀ, ਉਹਨਾਂ ਨੇ ਇੱਦਾਂ ਜ਼ੁਲਮ ਦੇ ਖਿਲਾਫ ਲੜਨ ਵਾਲੇ ਯੋਧੇ ਵੀ ਸੀ, ਫੇਰ ਹੀ ਉਹ ਇਤਿਹਾਸ ਦੱਸਿਆ ਜਾਊ। ਲੇਕਿਨ ਭਾਜਪਾ ਦੀ ਸਰਕਾਰ ਮਤਲਬ ਅਸਲ ਦੇ ਵਿੱਚ ਨਾਮ ਬਦਲਣ ਦੇ ਉੱਤੇ ਸਭ ਤੋਂ ਵੱਧ ਜ਼ੋਰ ਆਪਦਾ ਲਾ ਰਹੀ ਆ ਜੀ। ਧੰਨਵਾਦ ਜੀ। ਕੱਲ੍ਹ ਨੂੰ ਫੇਰ ਸਵੇਰੇ ਗੱਲਬਾਤ ਤੁਹਾਡੇ ਨਾਲ ਹੋਏਗੀ। ਆਪਣਾ ਖਿਆਲ ਰੱਖਿਓ। ਚੜ੍ਹਦੀ ਕਲਾ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦੇ ਬਹੁਤ ਬਹੁਤ ਧੰਨਵਾਦ। ਸਰ ਨਮਕਿਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਸ਼ਾਮਲ ਸਨ। ਜਦੋਂ ਵੀ ਸਮਾਂ ਮਿਲਦਾ ਹੈ ਤਾਂ ਪੰਜ ਪੀੜ੍ਹੀਆਂ ਦੀ ਹਿਕਮਤ ਰੂਬਲ ਪਰਿਵਾਰ ਦੇ ਵੈਦ ਰੂਬਲ ਜੀ ਦੇ ਨਾਲ ਗੱਲਬਾਤ ਕਰੀ ਦੀ ਹੈ, ਕਿਉਂਕਿ ਸਮਾਂ ਹੁਣ ਬੜਾ 1.5 ਘੰਟੇ ਦਾ ਫਰਕ ਕਰਕੇ ਉੱਥੇ ਵੱਧ ਸਮਾਂ ਹੋ ਜਾਂਦਾ, ਪਰ ਉਹਨਾਂ ਨੂੰ ਬੇਨਤੀ ਕਰੀ ਦੀ ਆ ਸ਼ਾਮਲ ਨੇ ਅੱਜ ਤੇ ਖਾਸ ਗੱਲਬਾਤ ਤੁਹਾਡੀ ਸਿਹਤ ਦੇ ਬਾਰੇ। ਵੈਦ ਜੀ ਸਵਾਗਤ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡ ਕਿਵੇਂ ਆ ਜੀ ਪੰਜਾਬ 'ਚ? ਠੰਡ ਸੁੱਕੀ ਪੈ ਰਹੀ ਹੈ ਜੀ, ਤੇ ਬਾਕੀ ਅਜੇ ਤੱਕ ਕੋਈ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ। ਸੁੱਕੀ ਪੈਣ ਕਰਕੇ ਲੋਕਾਂ ਦੇ ਗਲੇ ਖਰਾਬ ਹੈ, ਰੇਸ਼ਾ ਹੋਇਆ, ਸੋ ਉਹਦੇ ਨਾਲ ਜਿਹੜੀਆਂ ਹੋਰ ਪ੍ਰੋਬਲਮ ਆ ਕਿਉਂਕਿ ਪੋਲਿਊਸ਼ਨ ਬਹੁਤ ਵਧਿਆ ਪਿਆ ਤੇ ਠੰਡ ਕਾਫੀ ਵੱਧ ਗਈ ਹੈ, ਪਰ ਤੁਹਾਡੇ ਜਿੰਨੀ ਇੱਥੇ ਨਹੀਂ ਹੈਗੀ। ਐਤਕੀ ਕੰਮ ਸੁੱਕਾ ਚੱਲਦਾ ਪਿਆ ਜੀ। ਅੱਛਾ ਜੀ, ਇੱਕ ਆਪ ਵੀ ਮੈਂ ਮਹਿਸੂਸ ਕਰਦਾ ਤੇ ਸੁਣਨ ਵਾਲੇ ਇੱਥੇ ਉਹ ਬਹੁਤ ਇਹਨੂੰ ਮੈਂ ਮਰਜ਼ ਕਹਾਂ ਜਾਂ ਕੀ ਕਹਾਂ, ਇਹਦੇ ਕਾਰਨ ਜਿਹੜੀ ਕੰਨਾਂ ਦੀ ਛਾਂ ਹੈ ਇਹ ਜਿਹੜੀ ਇਹਦਾ ਕਾਰਨ ਕੀ ਹੈ? ਜੇ ਮੈਂ ਨਿੱਜੀ ਤੌਰ ਤੇ ਕਿਤੇ ਮਹਿਸੂਸ ਕਰਦਾ ਜਦ ਕੋਈ ਗਰਮ ਚੀਜ਼ ਖਾਧੀ ਜਾਵੇ, ਮੈਂ ਤਾਂ ਉਸ ਤਰ੍ਹਾਂ ਮਹਿਸੂਸ ਕਰਦਾ, ਪਰ ਤੁਸੀਂ ਇਹਦਾ ਕਾਰਨ ਦੱਸਿਓ ਤੇ ਇਹਦਾ ਘਰੇਲੂ ਇਲਾਜ ਦੱਸੋ ਜੀ। ਪਹਿਲੀ ਗੱਲ ਤੇ ਹੈ ਕਿ ਜਿਹੜੀ ਕੰਨਾਂ ਦੇ ਵਿੱਚ ਛਾਂ ਜਾਂ ਕੰਨਾਂ ਦੇ ਵਿੱਚ ਟੀਂਟੀ ਜਾਂ ਕੰਨਾਂ ਦੇ ਵਿੱਚ ਕੋਈ ਆਵਾਜ਼ਾਂ ਆਉਣੀਆਂ, ਇਹ ਗਿੱਲ ਸਾਹਿਬ ਕਈ ਕਾਰਨ ਹੈਗੇ ਹੈ ਜੀ। ਤੋ ਅਸੀਂ ਅੱਜ ਕਿਉਂਕਿ ਜਦੋਂ ਅਸੀਂ ਐਲੋਪੈਥੀ ਦੇ ਵਿੱਚ ਜਾਂਦੇ ਹਾਂ, ਡਾਕਟਰ ਨੂੰ ਜਾ ਕੇ ਕਹਿੰਦੇ ਆ, ਉਹ ਕਹਿੰਦੇ ਜੀ ਕੁਛ ਨਹੀਂ, ਬਿਮਾਰੀ ਕੋਈ ਨਹੀਂ, ਇਹ ਉਦਾਂ ਹੀ ਹੈ। ਸੋ ਇਹ ਬੜੀ ਵੱਡੀ ਪ੍ਰੋਬਲਮ ਹੈ। ਸੋ ਜਦੋਂ ਕੰਨਾਂ ਦੇ ਵਿੱਚ ਛਾਂ ਦੀ ਆਵਾਜ਼ ਆਉਂਦੀ ਹੈ ਜਾਂ ਟੀਂਟੀ ਦੀਆਂ ਆਵਾਜ਼ਾਂ ਆਉਂਦੀਆਂ ਜਾਂ ਹੋਰ ਆਵਾਜ਼ਾਂ ਆਉਂਦੀਆਂ, ਤੇ ਸਭ ਤੋਂ ਪਹਿਲੇ ਆਪਣਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਇਹਨੂੰ ਜ਼ਰੂਰ ਚੈੱਕ ਕਰ ਲੈਣਾ ਚਾਹੀਦਾ, ਕਿਉਂਕਿ ਇਹ ਵਧਣ ਦੇ ਨਾਲ ਇਹ ਪ੍ਰੋਬਲਮਾਂ ਜਿਹੜੀਆਂ ਇਹ ਸ਼ੁਰੂ ਹੁੰਦੀਆਂ। ਸੋ ਕਈ ਵਾਰੀ ਇਹ ਗਿੱਲ ਸਾਹਿਬ ਬ੍ਰੇਨ ਦੇ ਵਿੱਚ ਪੁੜਪੜੀ ਦੇ ਵਿੱਚ ਇੱਕ ਨਰਵ ਹੁੰਦੀ ਹੈ, ਜ਼ਿਆਦਾ ਸੋਚਣ ਨਾਲ, ਜ਼ਿਆਦਾ ਸਟ੍ਰੈਸ ਨਾਲ, ਜ਼ਿਆਦਾ ਕੰਪਿਊਟਰ ਦੇਖਣ ਦੇ ਨਾਲ ਜਾਂ ਕੰਪਿਊਟਰ ਤੇ ਕੰਮ ਕਰਨ ਦੇ ਨਾਲ ਹੌਲੀ ਹੌਲੀ ਉਹਦੀ ਝਿੱਲੀ ਦੇ ਵਿੱਚ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਤੇ ਉਹਦੇ ਕਰਕੇ ਵੀ ਜਿਹੜੀ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਅੱਛਾ ਜੀ। ਤੋ ਜੇ ਇਹੋ ਜਿਹੀ ਗਿੱਲ ਸਾਹਿਬ ਕਿਸੇ ਨੂੰ ਪ੍ਰੋਬਲਮ ਹੋਵੇ ਤੇ ਘਬਰਾਉਣ ਦੀ ਲੋੜ ਨਹੀਂ। ਆਪਾਂ ਇਹਦਾ ਘਰੇਲੂ ਫਾਰਮੂਲਾ ਵੀ ਲਾਸਟ ਵਿੱਚ ਦੱਸ ਦੇਣਾ। ਤੋ ਕੰਨਾਂ ਦੇ ਵਿੱਚ ਛਾਂ ਜਾਂ ਕੰਨਾਂ ਦੀ ਟੀਂਟੀ ਜਾਂ ਪੁੜਪੜੀ ਦੇ ਵਿੱਚ ਹਲਕੀ ਜਿਹੀ ਦਰਦ ਰਹਿਣੀ, ਉਹਦੇ ਨਾਲ ਧੌਣ ਦੇ ਪਿਛਲੇ ਪਾਸੇ ਇਹ ਨਾੜਾਂ ਦੇ ਵਿੱਚ ਦਰਦ ਰਹਿਣੀ, ਜਾਂ ਪੁੜਪੜੀ ਜਿਹੜੀ ਹੈ ਬਿਲਕੁਲ ਕਦੀ ਘਬਰਾਹਟ ਦੇ ਨਾਲ ਠਕ ਵੱਜਣੀ, ਜਾਂ ਉਹਦੇ ਨਾਲ ਨੀਂਦ ਨਾ ਆਉਣੀ, ਘਬਰਾਹਟ ਹੋ ਜਾਣੀ, ਹਨੇਰੇ ਦੇ ਵਿੱਚ ਨਾ ਰਹਿ ਸਕਣਾ, ਬੰਦ ਕਮਰੇ 'ਚ ਨਾ ਰਹਿ ਸਕਣਾ, ਲਿਫਟ ਦੇ ਵਿੱਚ ਨਾ ਚੜ੍ਹ ਸਕਣਾ। ਸੋ ਇਹ ਸਾਰੀਆਂ ਰਿਲੇਟਿਡ ਇਹਦੇ ਨਾਲ ਹੀ ਪ੍ਰੋਬਲਮ। ਜਦੋਂ ਸ਼ੂਗਰ ਜ਼ਿਆਦਾ ਰਹਿੰਦੀ ਹੈ, ਲੋਕੀ ਕੰਟਰੋਲ ਨਹੀਂ ਕਰਦੇ ਤੇ ਇਹ ਪ੍ਰੋਬਲਮ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਬਲੱਡ ਪ੍ਰੈਸ਼ਰ ਜ਼ਿਆਦਾ ਰਹਿੰਦਾ, ਆਪਾਂ ਉਹਦੇ ਵੱਲ ਧਿਆਨ ਨਹੀਂ ਕਰਦੇ, ਛਾਂ ਸ਼ੁਰੂ ਹੋ ਜਾਂਦੀ ਹੈ ਤੇ ਨਾਲ ਕਿਡਨੀਆਂ ਦੀ ਜਿਹੜੀ ਪ੍ਰੋਬਲਮ ਹੈ ਉਹ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਗਿੱਲ ਸਾਹਿਬ ਪਹਿਲੇ ਮੈਂ ਨਾ ਆਪਣਾ ਜਿਹੜਾ ਐਡਰੈਸ ਹੈ ਜੀ ਉਹ ਦੱਸ ਦਿੰਦਾ।
ਕਿ ਬਲਵਿੰਦਰ ਰੂਬਲ ਜੀ ਸਾਡੇ ਇੱਥੇ ਬਹੁਤ ਤਜਰਬੇਕਾਰ ਜਿਹੜੇ ਵੈਦ ਉਹ ਇੱਥੇ ਪੇਸ਼ੈਂਟ ਦੇਖਦੇ ਆ ਫਰੀ ਦੇ ਵਿੱਚ। ਸੋ ਅਸੀਂ ਹੁਣ ਇੱਕ ਨਾਲ ਦੇ ਪਾਸੇ ਲਿਆ, ਕਿਉਂਕਿ ਪਹਿਲਾ ਆਫਰ ਜਿਹੜਾ ਸਾਨੂੰ ਛੋਟਾ ਪੈ ਗਿਆ ਤੇ ਹੁਣ ਅਸੀਂ ਵੱਡਾ ਆਫਰ ਲੈ ਲਿਆ। ਅੱਛਾ ਜੀ। ਬਿਲਕੁਲ ਨਾਲ ਦੇ ਪਲਾਜ਼ੇ ਦੇ ਵਿੱਚ 202 128 99 ਤੇ 76 ਐਵੀਨਿਊ, ਯੂਨਿਟ ਨੰਬਰ 202 128 99 76 ਐਵੀਨਿਊ ਦੇ ਉੱਤੇ ਸਾਡਾ ਜਿਹੜਾ ਨਵਾਂ ਆਫਿਸ ਹੈ ਅਸੀਂ ਉੱਥੇ ਸ਼ੁਰੂ ਕਰਤਾ, ਕਿਉਂਕਿ ਪਹਿਲੇ ਆਫਿਸ ਦੇ ਵਿੱਚ ਵੈਨ ਦੀ ਪ੍ਰੋਬਲਮ, ਕੁਝ ਪਾਰਕਿੰਗ ਦੀ ਪ੍ਰੋਬਲਮ। ਸੋ ਹੁਣ ਇਹ ਕਾਫੀ ਵੱਡਾ ਜਿਹੜਾ ਆਫਿਸ ਹੈ ਉਹ ਅਸੀਂ ਲੈ ਲਿਆ। ਤੇ ਫੋਨ ਨੰਬਰ ਸਾਡਾ ਜਿਹੜਾ 778 917 0444। ਸੋ ਦੁਬਾਰਾ 771 917 0444। ਇਹਦੇ ਉੱਤੇ ਤੁਸੀਂ ਬਲਵਿੰਦਰ ਰੂਬਲ ਜੀ ਨਾਲ ਕੰਟੈਕਟ ਕਰ ਸਕਦੇ ਆ। ਟੋਰਾਂਟੋ ਦੇ ਵਿੱਚ ਗੁਰਵਿੰਦਰ ਰੂਬਲ ਜੀ ਨਾਲ ਗੱਲ ਕਰ ਸਕਦੇ ਆ। ਸੋ ਜੇ ਐਡਰੈਸ ਦਾ ਪੁੱਛਣਾ ਹੋਵੇ ਤਾਂ ਤੁਸੀਂ ਫੋਨ ਕਰਕੇ ਵੀ ਸਾਨੂੰ ਜਿਹੜਾ ਉਹ ਤੁਸੀਂ ਪੁੱਛ ਸਕਦੇ ਆ ਐਡਰੈਸ। ਬਿਲਕੁਲ ਨਾਲ ਦੇ ਪਲਾਜ਼ੇ ਦੇ ਵਿੱਚ ਹੀ, ਦੂਰ ਨਹੀਂ ਜਾਣਾ ਜੀ। ਹੁਣ ਖੁੱਲਾ ਯੂਨਿਟ ਜਿਹੜਾ ਅਸੀਂ ਉਹ ਲੈ ਲਿਆ, ਤੇ ਬੈਨ ਦੀ ਵੀ ਕੋਈ ਦਿੱਕਤ ਨਹੀਂ ਤੇ ਗੱਡੀਆਂ ਖੜੀਆਂ ਕਰਨ ਦੀ ਵੀ ਕੋਈ ਦਿੱਕਤ ਨਹੀਂ ਜੀ ਗਿੱਲ ਸਾਹਿਬ। ਸੋ ਹੁਣ ਜਿਹੜੀ ਕੰਨਾਂ ਦੇ ਵਿੱਚ, ਕਈਆਂ ਦੇ ਕੰਨਾਂ ਦੇ ਵਿੱਚ ਨਾ ਦਰਦ ਹੋਣੀ ਸ਼ੁਰੂ ਹੋ ਜਾਂਦੀ ਹਲਕੀ ਹਲਕੀ, ਤੇ ਉਹ ਵੀ ਇਹਦੇ ਨਾਲ ਹੀ ਪ੍ਰੋਬਲਮ ਆਉਂਦੀ ਹੈ ਜੀ। ਕੰਨਾਂ ਨੂੰ ਸਾਫ਼ ਰੱਖਣਾ, ਕੰਨਾਂ ਨੂੰ ਖੁਸ਼ਕ ਨਹੀਂ ਹੋਣ ਦੇਣਾ। ਜੇ ਖੁਸ਼ਕ ਕੰਨ ਤੁਹਾਡੇ ਦੁਬਾਰਾ ਦੇਖਦੇ ਆ ਤੁਸੀਂ ਰੂਮ ਦੇ ਨਾਲ ਸਾਫ਼ ਕਰਕੇ ਕਿ ਦੁਬਾਰਾ ਮੈਲ ਨਿਕਲਦੀ ਹੈ, ਤੇ ਸਭ ਤੋਂ ਪਹਿਲੇ ਮਿੱਠਾ ਸੋਡਾ ਜਿਹੜਾ ਜਿਹਨੂੰ ਆਪਾਂ ਸੋਡੀਅਮ ਬਾਈਕਾਰਬੋਨੇਟ ਕਹਿੰਦੇ ਆ ਜੀ, ਤੇ ਮਿੱਠੇ ਸੋਡੇ ਦੀ ਇੱਕ ਚੁਟਕੀ ਕੰਨ ਦੇ ਵਿੱਚ ਪਾ ਕੇ ਤੇ ਨਿੰਬੂ ਦੀਆਂ 5-7 ਬੂੰਦਾਂ ਜਿਹੜੀਆਂ ਪਾਣੀ ਦੀਆਂ ਉੱਪਰ ਪਾ ਦਿਓ। ਉਹਦੇ ਨਾਲ ਉਬਲੇਗਾ, ਜਿਹੜੀ ਮੈਲ ਹੈ ਧੁਰ ਤੱਕ ਉਹ ਬਾਹਰ ਨਿਕਲ ਜਾਏਗੀ, ਕੋਈ ਉਹਦਾ ਸਾਈਡ ਇਫੈਕਟ ਨਹੀਂ ਹੋਏਗਾ, ਕੰਨ ਖੁਸ਼ਕ ਨਹੀਂ ਹੋਏਗਾ। ਅੱਛਾ ਜੀ। तो एक घरेलू फार्मूला नैचुरल हाइड्रोजन ये हैगी है। तो जे फिर भी तुहाडी ये प्रॉब्लम आउंदी है ਕੰਨਾਂ ਦੇ ਵਿੱਚ ਛਾਂ ਤੇ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰ ਲਓ। ਜੇ ਨਹੀਂ ਬਲੱਡ ਪ੍ਰੈਸ਼ਰ ਤੁਹਾਡਾ ਕੰਟਰੋਲ ਹੁੰਦਾ ਤੇ ਫਿਰ ਆਪਣੇ ਡਾਕਟਰ ਕੋਲ ਜਾ ਕੇ ਤੇ ਗੋਲੀ ਦਾ ਜਿਹੜਾ ਉਹ ਵੱਧ ਘੱਟ ਕਰਕੇ ਤੇ ਉਹਨੂੰ ਸੈੱਟ ਕਰ ਲਓ। ਸ਼ੂਗਰ ਨੂੰ ਜ਼ਰੂਰ ਧਿਆਨ 'ਚ ਰੱਖੋ। ਸ਼ੂਗਰ ਜ਼ਿਆਦਾ ਵਧਣ ਦੇ ਨਾਲ ਵੀ ਅੱਜ ਕੱਲ੍ਹ ਇਹ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ। ਸੋ ਇਹਦੇ ਨਾਲ ਫਿਰ ਦਿਮਾਗੀ ਕਮਜ਼ੋਰੀ ਵੀ ਹੁੰਦੀ ਹੈ। ਔਰ ਜਿਹੜੇ ਕੰਪਿਊਟਰ ਤੇ ਪੜ੍ਹਨ ਵਾਲੇ ਬੰਦੇ ਜਾਂ ਬੀਬੀਆਂ ਭੈਣਾਂ ਹੈਗੀਆਂ ਉਹਨਾਂ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ। ਫਿਰ ਐਨਕਾਂ ਲੱਗ ਜਾਂਦੀਆਂ, ਫਿਰ ਕੰਨਾਂ ਦੇ ਵਿੱਚ ਹੋਰ ਕਈ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜੇ ਇਹੋ ਜਿਹੀ ਗਿੱਲ ਸਾਹਿਬ ਦਿੱਕਤ ਕੰਨਾਂ ਦੀ ਛਾਂ ਦੀ ਹੈਗੀ ਹੈ ਤੇ ਉਹਦੇ ਵਾਸਤੇ ਬੜਾ ਸੌਖਾ ਇਲਾਜ ਹੈ। ਪਹਿਲੇ ਮੈਂ ਸਫਾਈ ਦੱਸ ਦਿੱਤੀ ਕਿ ਇੱਦਾਂ ਸਫਾਈ ਕਰ ਲਓ। ਤੇ ਦੂਜਾ ਇਲਾਜ ਹੈਗਾ ਜੀ ਸਰੋਂ ਦਾ ਤੇਲ ਜਾਂ ਤਿਲਾਂ ਦਾ ਤੇਲ। ਤਿਲਾਂ ਦਾ ਤੇਲ ਜੇ ਪਿਓਰ ਮਿਲਦੇ ਹੋਏ ਤੇ ਸਭ ਤੋਂ ਵਧੀਆ। ਤਿਲਾਂ ਦਾ ਤੇਲ ਲੈ ਕੇ 50 ਗ੍ਰਾਮ ਤੇਲ ਤੇ 10 ਤੂਲੀਆਂ ਲਸਣ ਦੀਆਂ ਤੇ ਥੋੜਾ ਜਿਹਾ ਵਿੱਚ ਚੁਟਕੀ ਭਰ ਕਲਵੰਜੀ ਇਹ ਉਹਦੇ ਵਿੱਚ ਸਾੜ ਲਾਣੀ ਹੈ। ਸਾੜ ਕੇ ਤੇਲ ਰੱਖ ਲਓ। 3-4 ਬੂੰਦਾਂ ਜਿਹੜੀਆਂ ਤੇਲ ਦੀਆਂ ਉਹ ਤੁਸੀਂ ਰੋਜ਼ ਪਾ ਲੈਣੀਆਂ। ਕੰਨ ਨੂੰ ਸਾਫ਼ ਕਰ ਲੈਣਾ, ਫਿਰ ਪਾ ਲੈਣੀਆਂ। ਇਹਦੇ ਨਾਲ ਕੰਨਾਂ ਦੀ ਛਾਂ ਜਿਹੜੀ ਆ ਠੀਕ ਹੋ ਜਾਏਗੀ, ਖੁਸ਼ਕੀ ਠੀਕ ਹੋ ਜਾਏਗੀ, ਜਿਹੜੀਆਂ ਝਿੱਲੀਆਂ ਦੇ ਵਿੱਚ ਸੋਜ ਹੈਗੀ ਹੈ ਉਹ ਠੀਕ ਹੋ ਜਾਏਗੀ ਤੇ ਜਿਹੜਾ ਆਪਾਂ ਨੂੰ ਫਿਰ ਸੁਣਨ ਦਾ ਜਿਹੜਾ ਚੱਕਰ ਪੈ ਜਾਂਦਾ ਉਹ ਬਿਲਕੁਲ ਠੀਕ ਹੋ ਜਾਏਗਾ। ਇਹਦੇ ਨਾਲ ਕੋਈ ਦਿੱਕਤ ਨਹੀਂ ਰਹੇਗੀ ਜੀ ਗਿੱਲ ਸਾਹਿਬ। ਅੱਛਾ ਬੈ ਜੀ, ਇੱਕ ਗੱਲ ਮੈਂ ਕਿਤੇ ਇਹ ਵੀ ਸੁਣੀ ਸੀ ਕਿ ਜਿਹੜਾ ਬਦਾਮ ਰੋਗਨ ਹੈ ਬਈ ਉਹਦੇ 5-7 ਤੁਪਕੇ ਪਾਉਣ ਦੇ ਨਾਲ ਵੀ ਠੀਕ ਹੋ ਜਾਂਦਾ। ਬਦਾਮ ਰੋਗਨ ਵੀ ਠੀਕ ਹੈ ਜੀ? ਬਿਲਕੁਲ ਜੀ, ਬਦਾਮ ਰੋਗਨ ਜਿਹੜਾ ਹੈਗਾ ਬਹੁਤ ਵਧੀਆ। ਪਰ ਬਦਾਮ ਰੋਗਨ ਜੇ ਪਿਓਰ ਮਿਲ ਜੇ, ਕਿਉਂਕਿ ਜਿਹੜਾ ਇੱਥੇ ਬਦਾਮ ਰੋਗਨ ਮਿਲਦਾ ਇਹ ਪਿਓਰ ਨਹੀਂ ਮਿਲਦਾ। ਤੇ ਇਸ ਕਰਕੇ ਪਿਓਰ ਬਦਾਮ ਰੋਗਨ ਆਪ ਕਢਾ ਕੇ ਫਿਰ ਉਹ ਪਾਣਾ, ਕਿਉਂਕਿ ਉਹ ਪਾਉਣ ਦੇ ਨਾਲ ਹੀ ਫਾਇਦਾ ਹੁੰਦਾ। ਕਿਉਂਕਿ ਮੈਂ ਦੇਖਦਾ ਕਿ ਹੁਣ ਹੀ ਮੈਂ ਥੋੜੇ ਦਿਨ ਪਹਿਲੇ ਤਿਲਾਂ ਦਾ ਤੇਲ ਮੰਗਾਇਆ ਸੀਗਾ। ਤਿਲਾਂ ਦਾ ਤੇਲ ਜਿਹੜਾ ਮੈਨੂੰ ਪਿਆ 125 ਰੁਪਏ ਕਿਲੋ ਤੇ ਤਿਲ ਜਿਹੜੇ ਮਿਲਦੇ 170 ਰੁਪਏ ਕਿਲੋ। ਤੇ 3 ਕਿਲੋ ਤਿਲਾਂ ਦੇ ਵਿੱਚੋਂ 1 ਕਿਲੋ ਤੇਲ ਨਿਕਲਦਾ। ਸੋ ਜੇ ਉਦਾਂ ਪੈਂਦਾ 540 ਰੁਪਏ ਕਿਲੋ, ਜੇ ਘਰ ਕੱਢੀਏ ਤਾਂ ਬਾਜ਼ਾਰੋਂ ਮਿਲਦਾ 125-30 ਰੁਪਏ ਕਿਲੋ। ਸੋ ਜੇ ਕੋਈ ਵੀ ਤੇਲ ਪਾਣਾ ਤੇ ਯੂਜ਼ ਕਰਨਾ ਤੇ ਆਪਣਾ
ਜਿਹੜਾ ਉਹ ਕਢਾਇਆ ਹੋਇਆ ਤੇਲ ਹੈ ਆਪਣੇ ਹੱਥੀਂ ਉਹ ਯੂਜ਼ ਕਰੋ। ਬਦਾਮ ਰੋਗਨ ਬਹੁਤ ਵਧੀਆ ਚੀਜ਼ ਹੈ, ਪਰ ਜੇ ਇਹ ਤੁਹਾਨੂੰ ਪਿਓਰ ਮਿਲ ਜੇ, ਪਿਓਰ ਦਾ ਮਤਲਬ ਕਿ ਆਪਣੇ ਸਾਹਮਣੇ ਜੇ ਤੁਸੀਂ ਕਢਾਉਂਦੇ ਆ ਤੇ ਉਹ ਤੇਲ ਜਿਹੜਾ ਉਹ ਕੰਨਾਂ ਦੇ ਵਿੱਚ ਪਾਉਣ ਦੇ ਨਾਲ 2-4 ਬੂੰਦਾਂ ਦੁੱਧ 'ਚ ਪਾ ਕੇ ਪੀਣ ਦੇ ਨਾਲ ਦਿਮਾਗ ਵੀ ਤੇਜ਼ ਹੁੰਦਾ ਤੇ ਕੰਨਾਂ ਦੀ ਛਾਂਛਾਂ ਵੀ ਠੀਕ ਹੁੰਦੀ ਹੈ ਤੇ ਖੁਸ਼ਕੀ ਵੀ ਠੀਕ ਹੁੰਦੀ ਹੈ ਜੀ। ਇੱਕ ਸਫਾਈ ਦੇ ਬਾਰੇ ਵੀ ਜਿਹੜੀ ਗੱਲ ਨਾ ਹਰ ਰੋਜ਼ ਜਿਹੜਾ ਸਾਫ਼ ਕਰਨਾ ਹੈ, ਉੱਥੇ ਆਪਣੇ ਕੋਲ ਤਾਂ ਸਹੂਲਤਾਂ ਹੈ ਨਹੀਂ ਸੀ, ਇੱਥੇ ਹੁਣ ਸਹੂਲਤਾਂ ਬਹੁਤ ਨੇ, ਕੰਨ ਸਾਫ਼ ਕਰਨ ਵਾਲੇ ਜੀ ਚੀਜ਼ਾਂ ਬਹੁਤ ਮਿਲਦੀਆਂ। ਜਿਹੜੀ ਸਫਾਈ ਦੀ ਗੱਲ ਤੁਸੀਂ ਕਹੀ ਹੈ, ਸਫਾਈ ਜਿਹੜੀ ਕੰਨ ਦੀ, ਕਿਉਂਕਿ ਕਈ ਵਾਰ ਬਹੁਤ ਨਾਜ਼ੁਕ ਇਹ ਜਗ੍ਹਾ ਹੈ, ਕਈ ਵਾਰ ਆਪਾਂ ਉਹਨੂੰ ਖੁੱਲਣ ਲੱਗ ਜਾਂਦੇ ਹਾਂ ਅਤੇ ਕਈ ਵਾਰ ਕੋਈ ਤਿੱਖੀ ਚੀਜ਼ ਮਾਰ ਲੈਂਦੇ ਹਾਂ, ਜਾਂ ਕਈ ਵਾਰ ਕੰਨ 'ਚ ਖਾਜ ਹੁੰਦੀ ਹੈ। ਉਹ ਖਾਜ ਦਾ ਕੀ ਕਾਰਨ ਹੈ? ਬਈ ਉਹ ਸਾਫ਼ ਨਹੀਂ ਕੰਨ, ਜਾਂ ਕੋਈ ਸਰੀਰ 'ਚ ਕੋਈ ਮੁਸ਼ਕਲ ਚੱਲ ਰਹੀ ਹੁੰਦੀ ਹੈ? ਇਹ ਦੇਖੋ, ਖਾਜ ਜਿਹੜੀ ਕੰਨਾਂ ਦੇ ਵਿੱਚ ਖਾਰਿਸ਼ ਹੁੰਦੀ ਹੈ ਉਹ ਖੁਸ਼ਕੀ ਹੈ, ਤੇ ਨਾਲ ਨਾਲ ਕੰਨਾਂ ਦੇ ਵਿੱਚ ਮੈਲ ਜੰਮੀ, ਜਦੋਂ ਮੈਲ ਜੰਮਦੀ ਹੈ ਉਦੋਂ ਵੀ ਖਾਰਿਸ਼ ਬਹੁਤ ਹੁੰਦੀ ਹੈ। ਫਿਰ ਅਸੀਂ ਤਿੱਖੀਆਂ ਚੀਜ਼ਾਂ ਮਾਰ ਕੇ ਤੇ ਕੰਨ ਦਾ ਪਰਦਾ ਪਾੜ ਲੈਂਦੇ ਹਾਂ। ਸੋ ਇਹ ਬੜਾ ਨਾਜ਼ੁਕ ਕੰਮ ਹੈਗਾ, ਸੋ ਬੜੇ ਕੇਅਰਫੁਲ ਹੋ ਕੇ ਰਹਿਣਾ, ਵਿੱਚ ਦੂਈਆਂ ਕਰਕੇ ਕੋਈ ਚੀਜ਼ਾਂ ਨਹੀਂ ਮਾਰਨੀਆਂ, ਕੋਈ ਪੀਣ ਨਹੀਂ ਮਾਰਨੀ, ਕੋਈ ਹੋਰ ਚੀਜ਼ਾਂ ਨਹੀਂ ਕੰਨ ਦੇ ਵਿੱਚ ਮਾਰਨੀਆਂ। ਸੋ ਜੇ ਕੰਨ ਦੇ ਵਿੱਚ ਪ੍ਰੋਬਲਮ ਆ ਗਈ ਹੈ, ਖੁਸ਼ਕੀ ਹੋ ਗਈ ਹੈ, ਤੇ ਜਿਹੜਾ ਮੈਂ ਤੁਹਾਨੂੰ ਘਰ ਦਾ ਫਾਰਮੂਲਾ ਦੱਸਿਆ, ਇਹਦੇ ਨਾਲ ਮੈਲ ਜਿਹੜੀ ਆ ਉਹ ਬਿਲਕੁਲ ਉਗਲ ਕੇ ਬਾਹਰ ਆ ਜਾਂਦੀ ਹੈ। ਬਾਅਦ ਦੇ ਵਿੱਚ ਬਦਾਮ ਰੋਗਨ ਦੀਆਂ 2-3 ਬੂੰਦਾਂ ਪਾ ਦਿਓ ਤੇ ਉਹਦੇ ਨਾਲ ਕੰਨ ਜਿਹੜਾ ਖੁਸ਼ਕ ਹੁੰਦਾ ਉਹ ਠੀਕ ਹੋ ਜਾਂਦਾ, ਤੇ ਖਾਰਿਸ਼ ਦੁਬਾਰਾ ਨਹੀਂ ਹੁੰਦੀ, ਕੰਨਾਂ ਦੇ ਵਿੱਚ ਛਾਂ ਨਹੀਂ ਹੁੰਦੀ, ਕੰਨਾਂ ਦੀ ਪੀਂਦੀ ਨਹੀਂ ਹੁੰਦੀ। ਜੇ ਘੱਟ ਸੁਣਨ ਲੱਗ ਪਿਆ ਤੇ ਉਹਦੇ ਨਾਲ ਪੂਰਾ ਸੁਣਨ ਪੈਣ ਲੱਗ ਜਾਂਦਾ। ਤੇ ਜੇ ਘੱਟ ਸੁਣਦਾ ਤੇ ਫਿਰ ਵੀ ਤੁਸੀਂ ਬਦਾਮ ਰੋਗਨ ਜਿਹੜਾ ਹੈਗਾ ਦੁੱਧ ਦੇ ਵਿੱਚ ਪਾ ਕੇ ਵੀ ਪੀ ਸਕਦੇ ਆ, 5-10 ਬੂੰਦਾਂ, 2-3 ਬੂੰਦਾਂ ਕੰਨ ਦੇ ਵਿੱਚ ਵੀ ਪਾ ਸਕਦੇ ਆ। ਉਹਦੇ ਨਾਲ ਜਿਹੜੀ ਤੁਹਾਡੀ ਦਿਮਾਗ ਦੀ ਖੁਸ਼ਕੀ ਹੈ, ਦਿਮਾਗ ਜਿਹੜਾ ਖੁਸ਼ਕ ਹੋ ਗਿਆ, ਉਹਦੇ ਨਾਲ ਇਹ ਸਾਰਾ ਮਸਲਾ ਜਿਹੜਾ ਤੁਹਾਡਾ ਹੱਲ ਹੋ ਜਾਂਦਾ। ਤੇ ਇਹ ਘਰ ਦਾ ਫਾਰਮੂਲਾ ਜਿਹੜਾ ਵਰਤ ਕੇ ਦਿਮਾਗ ਤੇਜ਼ ਹੋ ਜਾਂਦਾ, ਯਾਦ ਸ਼ਕਤੀ ਜਿਹੜੀ ਹੈ ਉਹ ਹੋਰ ਤੇਜ਼ ਹੋ ਜਾਂਦੀ ਹੈ, ਜਿਹੜੀ ਘਟ ਵੀ ਜਾਂਦੀ ਹੈ ਉਹਨੂੰ ਘਟਣ ਤੋਂ ਰੋਕਿਆ ਜਾ ਸਕਦਾ। ਬਦਾਮ ਰੋਗਨ ਜਿਹੜੀ ਹੈ ਬਹੁਤ ਵਧੀਆ ਚੀਜ਼ ਹੈ, ਤੇ ਕੰਨਾਂ 'ਚ ਵੀ ਪਾਓ ਤੇ ਇਹਨੂੰ ਪੀਓ ਵੀ। ਤੇ ਆਪਣੇ ਪੀਣ ਤੋਂ ਪਹਿਲੇ ਆਪਣਾ ਬਲੱਡ ਪ੍ਰੈਸ਼ਰ ਜ਼ਰੂਰ ਚੈੱਕ ਕਰੋ, ਕਿਉਂਕਿ ਜੇ ਤੁਹਾਡਾ ਬਲੱਡ ਪ੍ਰੈਸ਼ਰ ਜ਼ਿਆਦਾ ਰਹਿੰਦਾ ਤੇ ਫਿਰ ਬਦਾਮ ਰੋਗਨ ਦਾ ਜਿਹੜਾ ਯੂਰੀਆ ਤੁਸੀਂ ਉਹ ਬੜੇ ਤਰੀਕੇ ਦੇ ਨਾਲ ਕਰਨਾ, ਘੱਟ ਕਰਨਾ, ਵੱਧ ਨਹੀਂ ਕਰਨਾ, ਕਿਉਂਕਿ ਕਈ ਵਾਰੀ ਬਦਾਮ ਰੋਗਨ ਪੀਣ ਦੇ ਨਾਲ ਬਲੱਡ ਪ੍ਰੈਸ਼ਰ ਥੋੜਾ ਹਾਈ ਹੋਣਾ ਸ਼ੁਰੂ ਹੋ ਜਾਂਦਾ, ਤੇ ਉਹ ਜ਼ਰੂਰ ਤੁਸੀਂ ਚੈੱਕ ਕਰਦੇ ਰਹਿਣਾ ਜੀ। ਅੱਜ ਦੇ ਲਈ ਫਿਰ ਇੰਨਾ ਹੀ ਕਾਫੀ, ਤੇ ਅਗਲੇ ਸਾਲ ਫਿਰ ਤੁਹਾਡੇ ਨਾਲ ਹੁਣ ਜਿਹੜੀ ਉਹ ਸਾਂਝ ਪਏਗੀ, ਤੇ ਤੁਸੀਂ ਹੁਣ ਮੈਨੂੰ ਇਹ ਪਤਾ ਲੱਗਿਆ ਫਰਵਰੀ 'ਚ ਆ ਵੀ ਰਹੇ ਹੋ ਇੱਥੇ। ਅਖੀਰ 'ਚ ਕੋਈ ਸੁਨੇਹਾ ਜੀ? ਜੀ, ਸੋ ਗਿੱਲ ਸਾਹਿਬ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੇ ਸਾਰੇ ਆਪਣੇ ਰੇਡੀਓ ਦੇ ਪਰਿਵਾਰਾਂ ਨੂੰ ਮੇਰੇ ਵੱਲੋਂ ਤੇ ਸਾਰੇ ਸਾਡੇ ਵੈਦ ਰੂਬਲ ਗਰੁੱਪ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ। ਅਰਦਾਸ ਕਰਦੇ ਆ ਕਿ ਸਾਰੇ ਚੜ੍ਹਦੀਆਂ ਕਲਾ 'ਚ ਰਹਿਣ, ਦੁੱਖ ਦਲਿੱਦਰ ਤੋਂ ਦੂਰ ਹੋਣ ਤੇ ਮਹਾਮਾਰੀਆਂ ਤੋਂ ਰੱਬ ਦੂਰ ਰੱਖੇ। ਇਹੋ ਹੀ ਅਰਦਾਸ ਦੇ ਨਾਲ ਫਿਰ ਤੋਂ ਦੁਬਾਰਾ ਬੇਨਤੀ ਕਰਦਾ ਕਿ ਐਡਰੈਸ ਜਿਹੜਾ ਸਾਡਾ ਨਾਲ ਦੇ ਪਲਾਜ਼ੇ ਦੇ ਵਿੱਚ ਹੈ, ਸੋ ਯੂਨਿਟ ਨੰਬਰ 202 128 99 76 ਐਵੀਨਿਊ, ਫੋਨ ਨੰਬਰ 7789170444। ਸੋ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ। ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ, ਬਹੁਤ ਬਹੁਤ। ਇਹ ਸਾਨੂੰ ਵੈਦ ਰੂਬਲ ਜੀ। ਗੱਲਬਾਤ ਅੱਜ ਦੀ ਇਤਿਹਾਸ ਦੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਨਾਲ MP ਕੈਰੀਲਨ ਫਿਨਲੇ ਨੇ ਬਹੁਤ ਲੰਬਾ ਸਮਾਂ, ਉਹਨਾਂ ਨੇ ਅਬਾਊਟ 20 ਸਾਲ ਹੋ ਗਏ ਇਸ ਪੋਲੀਟਿਕਸ ਦੇ ਵਿੱਚ, ਪ੍ਰੋਫੈਸ਼ਨਲ ਲਾਇਰ ਨੇ, ਅਤੇ ਮਿਨਿਸਟਰ ਆਫ ਰੈਵਨਿਊ ਰਹੇ ਨੇ, ਐਸੋਸੀਏਟ ਮਿਨਿਸਟਰ ਆਫ ਡਿਫੈਂਸ ਰਹੇ ਨੇ ਹਰਪ੍ਰੀਤ ਦੀ ਸਰਕਾਰ ਦੇ ਵਿੱਚ, ਹੁਣ ਪਾਰਟੀ ਵਿਪ ਨੇ ਓਟਵਾ ਦੇ ਵਿੱਚ। ਬਹੁਤ ਸਮਝਦਾਰ ਅਤੇ ਸਿਆਣੇ, ਇੱਕ ਲਾਇਰ ਦੇ ਨਾਲ ਜਾਂ ਤੁਸੀਂ ਪੋਲੀਟੀਸ਼ੀਅਨ ਬਣ ਜਾਂਦੇ ਹੋ, ਬੜਾ ਅਲੱਗ ਬੋਲਣ ਦਾ, ਗੱਲ ਕਰਨ ਦਾ ਢੰਗ ਹੋ ਜਾਂਦਾ ਹੈ, ਅਤੇ ਰਾਜਨੀਤੀ ਨੂੰ ਸਮਝਣਾ, ਰਾਜਨੀਤੀ ਕਿਵੇਂ ਚੱਲ ਰਹੀ ਹੈ। ਬਹੁਤ ਤੁਹਾਡੇ ਮਨਾਂ ਦੇ ਵਿੱਚ
ਹੈ ਵੀ ਆਟਵਾ 'ਚ ਕੀ ਹੋ ਰਿਹਾ ਤੇ ਨਵੇਂ ਲੀਡਰ ਪੀਅਰ ਪੋਲੀਐਵ ਦੇ ਨਾਲ ਉਸ ਤੋਂ ਬਾਅਦ ਨੈਕਸਟ ਕੰਜ਼ਰਵੇਟਿਵ ਪਾਰਟੀ ਕੀ ਕਰ ਰਹੀ ਹੈ, ਅਕਾਊਂਟੇਬਿਲਿਟੀ ਕੀ ਹੈ, ਕੁਐਸਚਨ ਪੀਰੀਅਡ ਕਿਵੇਂ ਹੁੰਦੇ ਨੇ, ਪਾਰਟੀ ਵਿਪ ਕੀ ਕਰਦਾ ਹੈ, ਇਸ ਦੀ ਸਾਰੀ ਗੱਲਬਾਤ ਕਰਨ ਲਈ MP ਕੈਰੋਲਿਨ ਫਿਨਲੇ ਐਂਡ ਪਾਰਟੀ ਵਿਪ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਮੇਰੇ ਨਾਲ ਨੇ। ਕੈਰੀ, ਗੁੱਡ ਮਾਰਨਿੰਗ ਐਂਡ ਵੈਲਕਮ ਟੂ ਸ਼ੋ। Good morning, Harjit. Sat Sri Akal. Sat Sri Akal and Merry Christmas to you. And Thank you. How's holidays are going on? Very busy for me. I have 4 children, and they're Yes. all either married or engaged, and I have some grandchildren. So That's wonderful. they've all been visiting. It's been a lovely family time for me and a nice break from Ottawa, where, as you know, I travel there Yes. every week back Yeah. and forth. And it's just good to be home for a little bit and have some time with family. How did you find out being a lawyer, serving community? Obviously money is involved there. Money is involved in as a MP also. How did you find out working as a lawyer and as a MP and minister? I think a lot of the talents I may have naturally and Yeah. those that I learned through law have assisted me very well in politics. I was used to talking on my feet because I was a courtroom lawyer, a civil litigation lawyer for many, many years, over 30 years. And I was used to being asked questions and interrupted by judges. Now Yes. I'm interrupted by other politicians. Yes. And you're used to learning your file and knowing the subject. I also did a fair bit of media because I was president of the BC branch of the Canadian Bar Association. And in those leadership positions, I did do some media, spoke on behalf of lawyers and the law profession and legal topics, both nationally, regionally, and internationally, actually. So I think all of those things, a familiarity with the law, how to read a piece of legislation, how to interpret it, these are all things I learned as a lawyer. In politics, you have a lot of strong personalities. Yeah. There's a lot of strong personalities in the legal profession too, Yes, as pretty you much can same. imagine. So now as Chief Opposition Whip, Yes. I am dealing with those personalities and part of the leadership team to put forward our positions as a government in waiting, as a united caucus and team with focus. That's all part of my job as whip. As a whip. So when you got elected first time, went to Ottawa, what did you find out which you didn't see while you were running as a MP? Once you got there in Ottawa, because in my community, you are very much involved in community. We think just campaign, become MP, and very simple. Just fly there, sit there, come back. And what is the role as an MP? Did you find out very hard than your law firm? I think I found out both some good things and some bad things. Okay. I would say the bad things I found out was that I am used to our legal system here being somewhat formal and very much about being appropriate. Even if you're arguing in a courtroom against another lawyer, you're arguing on behalf of your client. Yes. You are supposed to separate out your own emotions somewhat from the argument you're presenting, and you're always expected to be very respectful of your opponent and the judge and the courtroom atmosphere and take seriously where you are. Very good. That was how I started out in law very young. I went through school a couple of years ahead. So I started university at 16. I went right through. So this is the training I have. This is what I learned. When I went to Parliament, I was surprised sometimes at the lack of decorum, the lack of respect shown between rivalry opponents on the floor of Parliament and generally in committee. I thought I was going perhaps to a more elevated place, and I found that it isn't quite that way.
And often people don't always, as they should, in my opinion, separate out their philosophies, their ideologies from personalities. They could do a much better job of that. I try very much to be respectful of whomever I'm dealing with. I mean, sometimes I get upset too, but generally speaking, I think I do a fairly good job. That was a big change, and I was not expecting that. On the good side, I feel that when you practice law, it's a very solitary type of profession. It's very much about working on your files for your clients, your cases. You strategize and plan out how you're going to present your case in court, and how you will get as much out of your client as you can so that you can present for them, put their best foot forward. In politics, you have a more well-rounded, I would think, way of serving people. You're able to be part of a team, and that is a fairly large team. And you are able to work together for good purposes for the people. And when I'm going to an event, say, I'm not just there to attend an event. I'm there to meet people, to talk to them, to say, yes, do follow up with me. People will come to me with their issue. I say, yes, come and see me in my office. I feel that I'm able to touch more people, therefore help more people. And I've always been a person who believed in, I guess what you call servant leadership, that you lead by serving. And I want to help. I feel politics gives me that ability to do it in a much broader scale. And you are BC representative of Mr. Poilievre's team now. It's all province, and you are a leader in his campaign. He gave you respect. Pretty much he got there in 2004. You went there in 2000. Pretty much same. You saw each other. How did you find out? How is this leader other than if you comparison between Harper and Mr. Poilievre? When I arrived in 2011 into a government that already had its own structures, its own ways of doing things. Plus, we were a majority, and Stephen Harper was the Prime Minister. So you're not going to question things too much. You go in and you do your part. And the Prime Minister thankfully recognized some of my abilities and made me a Parliamentary Secretary to Justice right away. And then, as you've mentioned, named me to Cabinet. So I had a lot of responsibility, but within a structure that already existed. And the Prime Minister was very bright. I had met him many times, but never had the opportunity to work alongside him. Working alongside him, I realized he was a very bright man. He thought things out. He thought about the consequences of his decisions. And he was a strong leader internationally. He was well respected internationally. With Pierre, who I chose to support in the leadership, and then he named me his BC chair. And we did very well in his leadership here, which I'm grateful for. Many enthusiastic people, many large rallies, which I hadn't really seen before. Certainly in 2011, when we won the majority, Stephen Harper had some large rallies, but I didn't see the kind of rallies where even in small towns we're having a large turnout. In Nanaimo Ladysmith, there were 1,500 people. In Sydney, which is where Elizabeth May is from, there was about 1,500 people in a small center. 3,000 at the Italian Cultural Center here. So, you're seeing enthusiasm that is very welcome. With Pierre, he is warm and personable, whereas Stephen Harper, as much as I respected him, tended to be introverted. He would do what was necessary, and he met people all the time and took pictures, but he is naturally a little more introverted.
I'm obviously, you know me well enough to Yeah. know I'm quite an extrovert. So for me, I couldn't understand sometimes why he just wasn't more friendly. Yeah. And it isn't that he was unfriendly, he just was a bit shy, honestly. Pierre isn't shy, and he is Very quite vocal. warm and friendly, which, whether people know that about him, they quickly learn that when they see him speaking in person. I am hoping that now that the new year is here, and we had so much work to do in the fall to get organized within caucus and in Ottawa, I'm hoping that he will be traveling more and more and being out meeting more and more of the Canadian people because they will like him when they meet him. Sitting across the aisle, how it is sitting in opposition or running a government to now when you are across the aisle, you are asking whatever you want to ask, whether they answer or not. I'm watching while I'm doing show on the TV, they show the immediate your question period. Most of the time, government who is in power, they don't answer the opposition. How is that relation there and across the aisles? It is frustrating, Okay. to be honest, Okay. because you do want some answers. And my assessment is that when we were in government and I was a minister, I honestly tried to answer the questions. There are some times where you don't know the answer, where you might say, this is news to me. I will take that under advisement. I will get back to you. There are times when you're not ready to give the fullest answer, and therefore you're going to give a shortened form or maybe a more high-level form. But what the Liberal government is doing right now, where they simply do not answer at all, or they give an answer to another question, I don't believe we did a lot of that. I'm not saying we never did it, but to do it almost every person who responds and as a way of dealing with question period is disrespectful in my view of the Canadian people. It does not allow for the proper kind of dialogue that is meant to happen in question period. It's not really a debate because everything is timed. We're only allowed 30 questions for our 30 seconds for a question. They're allowed about 35 to answer. It is quite scripted because it's on a time constraint. However, it is still a time when information should be given because we're asking the questions for the Canadian people. Yes. We're not asking them for ourselves. Yeah. We bring questions often from home. I might meet someone in the grocery store. I'm in the grocery store and people will come up to me and say, "Are you Carrie Lynn?" Or sometimes they say, "Are you that conservative lady?" And I go, "Yes, that's me." And they say, "I'm really struggling. Groceries are so expensive. Things are hard. The family is cut back, say at Christmas or just on eating." I'm going to go to Ottawa and I'm going to ask a question about how inflation is making groceries so much more expensive, life more expensive, how it's eating into the paychecks of the people I represent. So I'm not asking the question just for me, although I have those same questions. Yes. I'm asking them for the people I represent, and they should show the respect to give answers that are meaningful. We'll take a short break and come back again. MP Carolyn Finlay गलबात कर रहे ने राजनीति के में चल दिया पॉलिटिक्स के में हो MP Carolyn Finlay मेरे नाल ने गलबात चल रही है पॉलिटिक्स दे बारे किमें पॉलिटिक्स चल दी है you are very much involved in community. You have very close friends in they are family friends from years and years. And we are concerned. I asked many times, Mr. Polyev, same I wanted to get you. You are very senior there, and you will be, once your government is there, you will be a senior minister there. This secular bill, C-21 of Quebec, is bothering too much of the minorities. From Kamagata Maru to Bill C-20, this is big bridge to cross.
And your party should be very much clear about that wind should not flow this side out of Quebec. And there should be some policies in place once you get in the government. Mr. Poilier said many times, that won't happen, that won't happen. We accept that. We admire that. We want that not happen. But there should be something, piece of paper. There should be some legislation. There should be some law in the system that secular bill doesn't align with Canadian values. Only thing, freest country in the world when we are open to practice our religion, we are open to practice our culture, we are open and respect each other. So what would you like to say about, because you are a lawyer, you know all the roots, how you will tackle that? Firstly, I agree with you. Yeah. There is no place for it in Canada, Yeah, in my view. yeah, Quebec often, because of the unique Canadian history with Quebec, tends to go its own way on certain things. yes. But we will never see this in the rest of the country. We will absolutely be part of our policies not to see this in the rest of the country. I do not understand it, really. Yeah. It's not the reality of our communities and the way we all live together. We're all in this together. Obviously. That's the way I look at it. Yeah, yeah. And once you're here, and now we're all in it together. We're all family, Yeah. and we hurt the same ways about the same things, and we take joy in the same ways in Yeah. the same things. We're just human beings. Yes. So for me, it is very difficult to understand even why any government, including a sub-government, would want to separate people the way they have. One of the issues, big issues I have with this present Liberal government is they're very quick to divide people, to pit people against each other, to say things that make one group upset with another group, or think that somehow they are championing one group, which it really isn't the way to govern. To govern well and to govern with confidence and in a way that people have confidence in us when you vote for us is to literally understand and have your policies that we will work together and it will benefit everyone. If you're a working person, my dad was an electrician, and I grew up in very much a working man's family. I was yes. one of 6 kids, and my dad worked with his hands all his life. Oh, my and of my 4 brothers, one's an electrician, one's a carpenter. One ended up being a realtor. He's passed away, and another one who's passed away was a pro football player. So I had athletes and carpenters and all that Very in my good. family. I'm the only lawyer. Very versatile. And and my sister ran a little daycare at her home before Amazing. she passed away. So, that's the family I come from. And I have a lot of respect for working people and for people who put their talents to building. We need infrastructure. We need building. We need homes. We need houses. We need roads. We need all these things. And this is not something either in those trades or in government service where it should matter where you come from or what your background is. Pierre will often say his parents raised him to Yes. understand it's not where he came from because he was an adopted child from an unwed 16-year-old Yes. girl. Great story. But it's where you're going. Yeah. And that's what the kind of Canada we see, a Canada of small government and big citizens, a Canada where we work together and we understand we're all in it together. So those types of pieces of legislation, to my mind, go completely against what the Canadian values are that people come here for. We welcome people from all over the world. We welcome a lot of people in recent years, many years now, from India and also from China, Taiwan. Principally, I would say those are probably the main areas where
new Canadians come from, and they should come here knowing that they are free to practice their religion, their ways, but also adopt, you know, being Canadian. Some of the most patriotic Canadians I know are people who weren't born here. You know, they're people who said, I chose this country and I love this country and I love the opportunities this country has given me. And I was lucky to be born here, in my view, but it doesn't matter whether you were born here or chose it. The values should be the same. And governments and governors who are the people who run for office should always understand that and have that foremost in their mind. A concern I have about the present Liberal government, and where I see a difference between them and us, is they are not really interested in nation building. And I believe that's very important. You are part, of course, of a global and international community, but we also have our own identity here in Canada. We have a country to be proud of. We're rich in many resources, not just our people, and our people are intelligent, motivated, innovators in many, many fields, but also it's about wanting togetherness, wanting unity. That's nation building. If that is not one of your principal goals as a federal government, if you're quite happy to say, well, nobody understands Alberta, so we'll ignore them, and Quebec is different, and of course we have differences, but we have more in common than we have differences. And so to my mind, national governments should be all about unity. About unifying people, about encouraging people to work together. And we also have always prided ourselves, and I believe we delivered, in not making big announcements without a plan to implement. The Liberal government is very big on announcements, and then they don't do it. They don't do the work. That doesn't help anybody, and people have high expectations, and then they're disappointed. Immigration, on that for a moment. We have 2.5 million people in our immigration backlog. 2.5 million people who have filled out the forms, they're in the lineups, and they're just not getting to files being assigned to the IDs which are not valid. Exactly. This is hard for me to understand and completely unacceptable. You have too many people working in immigration in Canada under this government who aren't actually even there. They're either not there at all, like you just said, assigned to people who don't work there anymore, or they're working from home. The mentality is not one of being efficient, getting people through the system, getting them here. Now the immigration minister makes a big pronouncement. We're going to bring in 500,000 new people a year. I have nothing against it. Numbers are numbers. But what I'm saying is, how can you promise people you will bring in 500,000 new Canadians a year when you have 2.5 million that you haven't dealt with? How can you say that you will have the schools and the hospitals, the roadways, the work for 500,000 new people when you haven't dealt with the 2.5 million yet? So there's nothing wrong with the concept or the idea. In fact, I would be in favor of it. But be efficient. Deliver on your promises. Don't just make promises. There's a lot of heartbreak in broken promises. Community, from my last 13 years in this radio, we transferred or transitioned a lot. We have still stigma from backcountry to give respect and being around with a politician, to get pictures, call him to own parties, weddings and religious ceremonies. And if he did or she did or they did something for them, for the community or for the personal gain, they don't forget. They vote them from years and years in the same cycle that they did help us. Being a politician, you are representing a constituency. You are there to serve people
why politicians think like that those supporters, those are help seekers, should be working as a slave with them always. There should be some difference of opinions, and that they can think from they were helping that candidate for some goodies. Now they don't. So to getting in the public life, working 5 days in Ottawa and getting 2 days on our all celebrations, is that the real life of a politician? It's part of it. Mm-hmm. It's certainly not the full picture. And we help people in so many different ways. Obviously, I'm a federal representative, so it's federal programs I'm helping with. If someone has issues with immigration, that's federal. Yeah. Criminal law is federal. EI, employment insurance, is federal. CRA, income tax, is federal. Most of there's a lot of things where people just have problems. They're applying for something and they're not getting anywhere, or they're not getting a response. And my office can help people get through some of the confusion, or maybe just get more attention and get their problem dealt with. So that is quite a common thing. When you're home, let's take me as an example, because we're here in British Columbia. Yeah. I fly on Sundays to Ottawa. 5 hours. I have to go in the mornings because there is only one direct flight, and it's at 8:10 in the morning. And with the airports like they are now, you have to be out there, even for a domestic flight, 2 hours ahead. It used to be 2 hours for an international flight. Yes. Now it's 2 hours for a domestic flight. If I didn't go then, the next real opportunity would be around noon, but then I have to fly through Toronto, and instead of a 5-hour trip, it's a 8 or 9 hour trip. 9 hours. Plus you have this 2 hours in the airport before and an hour after. It basically takes your whole day. So when I'm invited to something, as I often am from the community on a Sunday afternoon, I am rarely here for it, because unless it's a week that I get to be home, and we do have those weeks, we call them constituency weeks, I cannot make any Sunday event. Then I go to Ottawa. I'm on the leadership team, as you've pointed out. That's one of only 9 people, and I'm the only representative from British Columbia. So I am there every morning to give the BC point of view and say what's going on here, as well as to make my whips report on caucus and things like that. So I can't be flying in at the last moment, and I can't miss my plane. I have to do this on a Sunday. Then generally I am there either till I can get a late flight on Thursday night out, which always has to be through Toronto, but I've already put in a full day's work. Then I go, there is no direct flight that's at the right time. So by the time I get home, it's Friday and if there's any delays, like when I came home for Christmas, I was an hour on the tarmac because there was no gate for my plane, and then another hour waiting for a bag, because usually I try and do carry-on, but it was Christmas. I had some presents, things like that. So by the time I'm actually hitting the pillow, as they say, Ontario time, it's probably 3 or 4 in the morning. Oh, my. Then I have Friday and Saturday. That's what I have to go into my office to sign citizenship congratulations, to meet with people, or to go to events. And I do try and go to events, and I love them because I love people. So I love celebrating. Yes. And what's more celebratory than a wedding, and what's more personal than to say goodbye to someone who's passed? You want to pay respect. And I do both to the extent I can. But I don't do it because I think anyone owes me anything. I do it because I have friends in the community, or someone maybe has some prominence in the community. Maybe I didn't know them personally, but I feel it's important to show respect. But in return, what I am probably looking for is just the
acknowledgement that I am trying to show that respect, and friendships do develop from that sometimes, and I'm very enriched by that. Yes. But when it comes to election time, I think it's important to also think to yourself, yes, maybe that person came to an event in my family 10 years ago. But when I needed something, when I needed to get a relative some help on an immigration file, or when I needed help to get someone to get through on my taxes, what office helped me with that? Who helped me with that? And that's I hope, going to be part of why people vote for us, is they understand that we're the results people. We're the people who actually don't just say we're going to do it, but actually get it done. And nothing gives me more joy than when my office says, this person called, they couldn't get through, they couldn't get their passport, and we got it for them. It was only 3 hours before they left, but we got it for them. Or we got that visa they needed that they couldn't get otherwise. And sometimes I work with others. Sometimes I work with the India consulate, for instance, where a Canadian who was maybe born in India, but they're Canadian now, they need a visa to get back to India. I've also worked with the Indian consulate to get their visas through. And these are things that you have to put a personal touch on. I can't just leave it to my staff. They can do some of it. I do some of it. Because you actually want to help. And that's who people should be thinking about and voting for. And to think on, yes, they made a big announcement, but did they actually do it? And, you know, we have so many examples. When we left at Christmas time, there was another Liberal minister in a scandal with a conflict of interest where she'd given a friend who she should never have given a contract to. She didn't even recuse is the English word, but it means exclude herself from the conversation. She was part of all the decision making. Now, does she resign like we would have? No. Does the Prime Minister ask her to resign like our Prime Minister would have? No. She just goes, oh yeah, sorry about that. I realize now I shouldn't have done it. Oh well, you know, won't happen again. How can people trust that? Yeah. You can't trust that. You need to know that the people you're voting for are people of their word and people who honestly try. Sometimes I cannot do what I'm trying to do, but most of the time I can. And that's what I need people to remember. Voting is interesting. It's both something you do with your mind and your heart. Yes. Emotions are involved in voting. So much involved. And sometimes you vote just because someone's left you with a good feeling, maybe. Or they listen to an interview like this and they think, I like what that person had to say. Maybe that moves them to vote. There's many reasons. But if you're looking for people who earnestly want to work for the people, for their freedoms, for their livelihoods, to protect their paychecks, we're the ones talking like that. And in the past, we have delivered. That's what we have for today. And one thing I would like to reward you with at the end of, your friend, your constituents, your colleagues in Ottawa, they always say Kerry is doing very, very gracefully, very, very respected. That's what Mr. Bollier said on the interview about you. And I think those are the value you got from your family as you discuss the working class from Ireland, and you're doing everything, and well-blessed family you're having. And at last I say very best of you, and Happy New Year in advance. And anything would you like to say in closing? Well, thank you for that. I appreciate hearing that, because usually the person doesn't hear it directly. Yeah. It's like when our children go to visit other families. We go, did they behave? Oh, thank goodness, because they don't always behave at home. But I do appreciate that, and I appreciate knowing you now over many years, and appreciate the invitation to be here today. And I want to wish everyone
a very successful and prosperous new year. It's a time of new beginnings and new hope. I know things aren't easy for a lot of people. I know businesses are still trying to pull out of COVID lockdowns and difficulties. I know one of my own children is sick right now with cancer, I'm it so is sorry to very hear heavy on my heart and the heart of our family. And I know that many families go through these things. Yeah. I would appreciate that. Yeah. So I just say to everyone, we're in it together. Yeah. We're all family. We're all shoulder to we're shoulder. brothers and sisters. Yeah. And we will work together and we will succeed. And I thank you for your time. No, it gave me more respect for you as you mentioned and discuss this family hard time. You still make for the community, and I'll pay for your children and for everyone, and she will recover very soon with God's grace. Best wishes. Thank you. Thank you. This is called statesmanship. I got so emotional, and still she make it. And when you have someone with critical illness and you are in off of your holidays and you still make for the community, it broadens me, your era of respect for me. That's what we all call the statesmanship, and that's what Carolyn Finlay shown us today. And with God's grace, everything will be perfect. Come back after news break. MP Carolyn Finlay उन्हीं गलबात करके गए ने ਉਹਨਾਂ ਨੇ ਅਖੀਰ ਦੇ ਵਿੱਚ ਜਿਹੜੀ ਗੱਲ ਕਹੀ ਉਹ ਕਾਫੀ ਵੇਦਨਾ ਵਾਲੀ ਸੀ। ਛੁੱਟੀਆਂ ਦਾ ਸਮਾਂ ਤੇ ਬੇਟੀ ਉਹਨਾਂ ਦੀ ਖਾਸੀ ਢਿੱਲੀ ਸੀ। ਮੈਨੂੰ ਪਤਾ ਨਹੀਂ ਸੀ, ਜੇ ਕਿਤੇ ਉਹ ਦੱਸਿਆ ਹੁੰਦਾ ਮੈਂ ਕਦੇ ਨਹੀਂ ਸੀ ਉਹਨਾਂ ਨੂੰ ਸੱਦਦਾ। ਪਰ ਇਹੀ ਮੇਰੇ ਖਿਆਲ ਜ਼ਿੰਦਗੀ ਹੈ, ਅੱਜ ਦੇ ਇਤਿਹਾਸ ਦੀ ਵੀ ਇਹੀ ਜ਼ਿੰਦਗੀ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਖਿਦਰਾਣੇ ਦੀ ਢਾਬ ਤੱਕ ਇਹ ਔਖੇ ਸੌਖੇ ਦਿਨ ਜਿਹੜੇ ਨੇ ਇਹ ਤਾਂ ਕੱਪੜੇ ਬਦਲਣ ਵਾਂਗ ਨੇ, ਪਰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਇਹੀ ਮੈਨੂੰ ਲੱਗਦਾ ਅੱਜ ਦਾ ਸੁਨੇਹਾ ਹੈ। ਮਾੜੀ ਜਿਹੀ ਘਟਨਾ ਨਾਲ ਅਸੀਂ ਘਬਰਾ ਜਾਂਦੇ ਹਾਂ ਘਰ ਦੇ ਵਿੱਚ, ਅਤੇ ਇਹਨਾਂ ਦਿਨਾਂ ਦੀ ਗੱਲ ਵੀ ਕਰਦੇ ਹਾਂ ਅਤੇ ਇਹਨਾਂ ਦਿਨਾਂ ਨੂੰ ਮਹਿਸੂਸ ਕਰਦੇ ਹੋਏ ਮਾੜੀ ਜਿਹੀ ਗੱਲ 'ਤੇ ਘਬਰਾ ਜਾਂਦੇ ਹਾਂ। ਮੇਰੇ ਖਿਆਲ ਵੱਡੀ ਉਹਨਾਂ ਨੇ ਗੱਲ ਕੀਤੀ। ਤੁਸੀਂ ਗੱਲਬਾਤ ਬਹੁਤ ਪਸੰਦ ਕੀਤੀ, ਜਿਹੜੇ ਤੁਸੀਂ ਸੁਨੇਹੇ ਭੇਜੇ। ਰਾਜਨੀਤਿਕ ਬੰਦਿਆਂ ਨੂੰ ਇਹ ਇੱਕ ਨਵੀਆਂ ਚੀਜ਼ਾਂ ਸ਼ੁਰੂ ਹੋਈਆਂ ਨਹੀਂ। ਸਾਡੇ ਰੇਡੀਓ ਸਟੇਸ਼ਨਾਂ 'ਤੇ ਤਾਂ ਵੋਟਾਂ ਵੇਲੇ ਹੀ ਆਉਂਦੇ ਆ, ਪਰ ਮੇਰੇ ਖਿਆਲ ਆਪਾਂ ਸ਼ੁਰੂਆਤ ਕੀਤੀ ਹੈ ਜਿਹਦੇ 'ਚ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਅਤੇ ਇਹ ਪਾਰਟੀ ਵਿਪ ਆਪੋਜੀਸ਼ਨ ਆਉਂਦੇ ਨੇ, ਅਤੇ ਪ੍ਰਧਾਨ ਮੰਤਰੀ ਹੋਣੀ ਬਹੁਤ ਵਾਰ ਆਉਂਦੇ ਆ ਲੋਕਲ ਸ਼ਹਿਰ ਦੇ ਵਿੱਚ, ਪਰ ਇੱਕ ਅੱਧੇ ਰੇਡੀਓ ਸਟੇਸ਼ਨ ਤੋਂ ਬਿਨਾਂ ਉਹ ਜਾਂਦੇ ਨਹੀਂ ਕਿਤੇ। ਬਹੁਤ ਉਹਨਾਂ ਨੂੰ ਸੁਨੇਹੇ ਭੇਜਦੇ ਵੀ ਆ ਜਾਓ, ਕੋਈ ਨਹੀਂ ਆਉਂਦਾ। ਸਵਾਲ ਜਦ ਪੁੱਛਣੇ ਨੇ, ਹੁਣ ਬਿੱਲ C-21 ਦਾ ਇਹਨਾਂ ਨੂੰ ਤਾਂ ਅਸੀਂ ਪੁੱਛਦੇ ਹਾਂ ਕਿ ਸੈਕੂਲਰ ਬਿੱਲ ਇੱਧਰ ਨੂੰ ਨਾ ਆਵੇ, ਅਤੇ ਉਹ ਚਲੋ ਉਹ ਕੁਬੈਕ ਦੇ ਵਿੱਚ ਉਹਨਾਂ ਨੇ ਕਰਤਾ ਸਾਡੇ ਦਸਤਾਰ ਬੰਨ੍ਹ ਕੇ ਤੁਸੀਂ ਸਰਕਾਰੀ ਨੌਕਰੀ ਨਹੀਂ ਕਰ ਸਕਦੇ, ਹਿਜਾਬ ਪਾ ਕੇ ਨਹੀਂ ਨੌਕਰੀ ਕਰ ਸਕਦੇ, ਕੁੱਪਾ ਪਾ ਕੇ ਨਹੀਂ ਕਰ ਸਕਦੇ, ਗਲ 'ਚ ਕ੍ਰਾਸ ਪਾ ਕੇ ਦਿਖਦਾ ਹੋਵੇ ਨਹੀਂ ਕਰ ਸਕਦੇ। ਪਰ ਐਕਸੈਪਟੇਬਲ ਹੈ। ਉੱਥੇ ਜਾ ਕੇ ਕੁਛ ਹੋਰ ਕਹਿ ਦਿੰਦੇ ਨੇ, ਇੱਧਰ ਆ ਕੇ ਕੁਛ ਹੋਰ ਕਹਿ ਦਿੰਦੇ ਨੇ। ਪਰ ਇਹ ਜਿਹੜੀ ਘੱਟੋ ਘੱਟ ਇਹਨਾਂ ਨੂੰ ਇਹ ਤਾਂ ਗੱਲ ਹੋਈ ਵੀ ਕਮਿਊਨਿਟੀ ਕੰਸਰਨ ਹੈ। ਪਿਛਲੇ 8-9 ਮਹੀਨਿਆਂ ਦੇ ਵਿੱਚ ਜਿੰਨੀ ਵਾਰ ਵੀ ਇਹ ਕੰਜ਼ਰਵੇਟਿਵ ਪਾਰਟੀ ਦੇ ਪੀਰ ਪੋਲੀਐਬ ਜਾਂ ਅੱਜ ਕੈਰੀ ਉਹਨਾਂ ਨਾਲ ਗੱਲ ਕੀਤੀ ਹੈ ਕੀ ਆ ਵੀ ਅਸੀਂ ਕੰਸਰਨਡ ਹੈ ਬਿੱਲ C-21 ਤੋਂ। ਸੋ ਇਹ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਾ ਦਿਨ ਹੈ ਅੱਜ, 13 ਪੋਹ ਹੈ। ਅਕਸਰ ਨਾ ਕਰਬਲਾ ਦੀ ਗੱਲ ਬਹੁਤ ਕੀਤੀ ਜਾਂਦੀ ਹੈ ਇਹਨਾਂ ਦਿਨਾਂ 'ਚ, ਕਰਬਲਾ ਦੇ ਮੈਦਾਨ ਦੀ। ਕਰਬਲਾ ਕੀ ਹੈ ਥੋੜ੍ਹਾ ਜਿਹਾ ਤਾਂ ਮੈਨੂੰ ਦੱਸਣਾ ਚਾਹੁੰਦਾ, ਪਰ ਇਹਦੇ ਵਿੱਚ ਹਾਲੇ ਵੀ ਕਰਬਲਾ ਦੇ ਮੈਦਾਨ ਦੇ ਵਿੱਚ ਜੰਗ ਦੇ ਵਿੱਚ ਸ਼ਹੀਦੀਆਂ ਜਿਹੜੀਆਂ ਹੋਈਆਂ, ਪਰ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀਆਂ ਦੀ ਲੋੜ ਨਹੀਂ ਸੀ।
7 ਤੇ 9 ਸਾਲ ਦਿਆਂ ਨੂੰ ਕੀ ਨਹੀਂ ਉਹਨਾਂ ਨੇ ਕਿਹਾ ਵੇ ਰਾਜ ਭਾਗ ਡੋਲੇ ਤੇ ਮਹਿਲ ਮਨਾਰੇ ਤੇ ਬਸ ਇੱਕ ਵਾਰ ਨੀਵੀਂ ਪਾ ਕੇ ਅੰਦਰ ਵੜ ਜਾਓ। ਤੇ ਜੁੱਤੀ ਜਦ ਪਹਿਲਾਂ ਅੰਦਰ ਗਈ ਉਹ ਕਹਿੰਦੇ ਸੂਬਿਆ ਕਿੱਥੇ ਫਿਰਦਾ ਤੂੰ ਤੁਰਿਆ। 7 ਤੇ 9 ਕੀ ਇੱਥੇ 17 ਤੇ 21 ਸਾਲ ਦਿਆਂ ਨੂੰ ਵੀ ਹਲੇ ਕਹਿ ਕੇ ਰੋਕ ਕੇ ਕਹੀਦਾ ਵੀ ਉਹ ਆ ਸਿਰ ਤੇ ਠੀਕ ਬੰਨ ਲਾ, ਮਾੜਾ ਜਿਹਾ ਮੂੰਹ ਸਾਫ਼ ਕਰ ਲਾ, ਓਏ ਆਹ ਕਰ ਲਾ, ਓਏ ਆਹ ਕਰ ਲਾ। 7 ਤੇ 9 ਸਾਲ ਬੱਚੇ ਤਾਂ ਬੱਚੇ ਨੇ ਨਾ। ਠੀਕ ਹੈ ਉਹ ਜਗਤ ਗੁਰੂ ਦੇ ਸਾਹਿਬੇ ਕਮਾਲ ਦੇ ਆਪ ਕਲਾਧਾਰ ਜਗਮੇ ਪਰਵਰੇ ਉਸ ਦੇ ਪਰਵਰਦਿਗਾਰ ਦੇ ਆਪਣੇ ਬੱਚੇ ਸੀ, ਉਹ ਅਲੱਗ ਸੀ ਆਮ ਲੋਕਾਂ ਤੋਂ, ਪਰ ਵਿਚਰ ਤਾਂ ਉਸ ਤਰ੍ਹਾਂ ਹੀ ਰਹੇ ਸੀ ਨਾ। ਕਰਬਲਾ ਕੀ ਹੈ? ਕਰਬਲਾ ਇੱਕ ਮੈਦਾਨ ਹੈ ਇਰਾਕ ਦੇ ਕੂਫਾ ਸ਼ਹਿਰ ਦੇ ਵਿੱਚ, ਜਿੱਥੇ 680 ਈਸਵੀ ਨੂੰ ਤੇ ਮਤਲਬ ਅੱਜ ਤੋਂ 1342 ਸਾਲ ਪਹਿਲਾਂ ਹਜ਼ਰਤ ਮੁਹੰਮਦ ਸਾਹਿਬ ਦੇ ਦੋਤਰੇ ਹਜ਼ਰਤ ਇਮਾਮ ਹੁਸੈਨ ਤੇ ਉਹਨਾਂ ਦੇ ਸਾਥੀਆਂ ਸਮੇਤ ਦਰਿਆ ਫਰਾਤ ਦੇ ਕੰਢੇ ਕਰਬਲਾ ਦੇ ਮੈਦਾਨ 'ਚ 3 ਦਿਨ ਪਿਆਸਾ ਰੱਖ ਕੇ ਸ਼ਹੀਦ ਕੀਤਾ, ਜਿੱਥੇ ਯਜ਼ੀਦ ਦੇ ਲਸ਼ਕਰ ਨੇ ਹਜ਼ਰਤ ਹੁਸੈਨ ਤੇ ਹਮਲਾ ਕਰਕੇ 72 ਸਾਥੀ ਸ਼ਹੀਦ ਕੀਤੇ, ਜਿਸ 'ਚ ਹਜ਼ਰਤ ਇਮਾਮ ਹੁਸੈਨ ਦੇ ਪਰਿਵਾਰ ਦੇ 18 ਮੈਂਬਰ ਸੀ। ਮਤਲਬ ਹਜ਼ਰਤ ਸਾਹਿਬ ਦੇ ਦੋਤਰੇ ਦੇ 18 ਮੈਂਬਰ ਸੀ ਪਰਿਵਾਰ ਦੇ। 58 ਸਾਲ ਦੇ ਦੋਤਰੇ ਸਨ ਹਜ਼ਰਤ ਇਮਾਮ ਹੁਸੈਨ, ਉਹਨਾਂ ਦੇ 2 ਬੇਟੇ ਅਲੀ ਅਕਬਰ 18 ਸਾਲ ਦੇ ਤੇ ਅਲੀ ਅਸਗਰ 6 ਮਹੀਨੇ ਦੇ, 2 ਭਾਣਜੇ ਆਉਣ ਤੇ ਮੁਹੰਮਦ 9 ਤੇ 10 ਸਾਲਾਂ ਦੇ। ਇਹਨੂੰ ਸ਼ੀਆ ਮੁਸਲਮਾਨ, ਤੁਸੀਂ ਜਿਨ੍ਹਾਂ ਨੇ ਪੰਜਾਬ 'ਚ ਵੀ ਵੇਖਿਆ ਹੋਊ, ਅਸੀਂ ਮਲੇਰਕੋਟਲੇ ਦੇ ਇਲਾਕੇ 'ਚ ਦੇਖਿਆ, 10 ਮੁਹੱਰਮ ਨੂੰ ਜਦ ਉਹਨਾਂ ਦਾ ਪਹਿਲਾ ਮਹੀਨਾ ਤਾਜ਼ੀਏ ਕੱਢਦੇ ਨੇ, ਜਿਹਦੇ 'ਚ ਉਹ ਸਰੀਰ ਨੂੰ ਆਪਣੇ ਨੂੰ ਤੋੜ ਦਿੰਦੇ ਨੇ। ਅਤੇ ਇਹਨਾਂ ਦਿਨਾਂ ਦੇ ਵਿੱਚ ਮੁਹੱਰਮ ਦਾ ਜਦ ਚੰਦ ਚੜ੍ਹਦਾ, ਸ਼ੀਆ ਫਿਰਕੇ ਨਾਲ ਜਿਹੜੀਆਂ ਔਰਤਾਂ ਨੇ ਚੂੜੀਆਂ ਤੋੜ ਦਿੰਦੀਆਂ ਨੇ। 40 ਦਿਨ ਕੋਈ ਹਾਰ ਸ਼ਿੰਗਾਰ ਨਹੀਂ, ਪੋਸ਼ਾਕ ਸਿਆਹ ਰੰਗ ਦੀ, 40 ਦਿਨ ਕੋਈ ਖੁਸ਼ੀ ਨਹੀਂ, ਸਾਦਾ ਖਾਣਾ ਸਿਰਫ ਜਿਉਣ ਲਈ, ਲਜ਼ੀਜ਼ ਸਵਾਦਲੇ ਪਕਵਾਨ ਬਿਲਕੁਲ ਨਹੀਂ। ਸ਼ੀਆ ਜਿਹੜੇ ਮੁਸਲਮਾਨ ਮਰਦ ਨੇ ਤਾਜ਼ੀਆ ਕੱਢਣ ਵੇਲੇ ਛਾਤੀਆਂ ਪਿੱਟ ਕੇ ਯਾ ਹਸੈਨ ਦੇ ਪੁਕਾਰਦੇ ਲਹੂ ਲੁਹਾਨ ਹੁੰਦੇ ਨੇ। ਮਤਲਬ ਇਹ ਆ ਵੀ ਸ਼ਹਾਦਤਾਂ ਨੂੰ ਲਹੂ ਦਾ ਨਜ਼ਰਾਨਾ। ਮੁਹੰਮਦ ਇਕਬਾਲ ਉਹਨਾਂ ਨੇ ਵੀ ਲਿਖਿਆ, ਕਤਲੇ ਹੁਸੈਨ ਅਸਲ में मर गए जदीद है, इस्लाम जिंदा होता है हर करबला के बाद। ਤੇ ਸਾਹਿਬ ਇੱਧਰ ਇਹ ਨੇ ਜਿੱਥੇ ਸਾਰਾ ਕੁਛ ਹੈ। ਮੁਸਲਮਾਨ ਧਰਮ ਦੇ ਵਿੱਚ ਕਈ ਵਾਰ ਅਸੀਂ ਧਰਮਾਂ ਦੇ ਨਾਂ 'ਤੇ ਨਾ ਜਿਹੜਾ ਬੜਾ ਰਾਜਿਆਂ ਨੂੰ, ਦਿੱਲੀ ਵਾਲਿਆਂ ਨੂੰ ਦੇਖ ਕੇ ਨਾ ਅਸੀਂ ਇੱਕ ਧਰਮ ਨੂੰ ਟਾਰਗੇਟ ਕਰਦੇ ਹਾਂ। ਪਰ ਜਿੱਥੇ ਸਾਰੇ ਸਰਹੰਦ ਦੇ ਪਰਗਣੇ, ਸਾਰੇ ਜੰਮੂ ਕਸ਼ਮੀਰ ਦੇ, ਸਾਰੇ ਦਿੱਲੀ ਦੇ, ਰੰਗੜ, ਗੁੱਜਰ, 22 ਧਾਰ ਦੇ 22 ਹੋਏ ਪਹਾੜੀ ਰਾਜੇ, ਜਿਨ੍ਹਾਂ ਦੇ ਦਾਦਿਆਂ ਨੂੰ ਦਾਦਾ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ 52 ਕਲੀਆਂ ਨੂੰ ਫੜ ਕੇ ਲੈ ਕੇ ਆਏ, ਜਿਨ੍ਹਾਂ ਨੇ 12 ਜੰਗਾਂ ਕੀਤੀਆਂ ਸਾਹਿਬ ਦੇ ਨਾਲ, 11 3 ਜੰਗਾਂ ਜਿਹੜੀਆਂ ਸਿੱਧੀਆਂ ਮੁਸਲਮਾਨਾਂ ਰਾਜਿਆਂ ਦੀ ਫੌਜਾਂ ਨਾਲ ਹੋਈਆਂ, 11 ਜਿਹੜੀਆਂ ਪਹਾੜੀਆਂ ਰਾਜੇ ਨਾਲ ਹੋਈਆਂ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕਿਹਾ ਨਗਾਰਾ ਨਾ ਮੜ, ਕਲੰਗੀ ਨਾ ਲਾਓ, ਕਦੇ ਪ੍ਰਸਾਦੀ ਹਾਥੀ ਤੇ ਨਿਗਾਹ, ਕਦੇ ਚਾਂਦਨੀ ਤੇ ਨਿਗਾਹ, ਜਿਨ੍ਹਾਂ ਨੇ ਕੰਨ ਭਰ ਕੇ ਔਰੰਗਜ਼ੇਬ ਨੂੰ ਬਹੁਤ ਦੂਰ ਆ ਅੰਮ੍ਰਿਤਸਰ ਤੋਂ ਦਿੱਲੀ, ਕਿਵੇਂ ਪੈਦਲ ਜਾ ਕੇ ਕਦੇ ਲਾਹੌਰ ਕਦੇ ਦਿੱਲੀ ਕੰਨ ਭਰਦੇ ਰਹੇ। ਇਹ ਵੀ ਮੁਸਲਮਾਨ ਪਰਿਵਾਰ ਨੇ ਜਿਹੜਾ ਕੋਟਲਾ ਨਿਹੰਗ ਖਾਨ, ਜਿਸ ਦਾ ਪਿਤਾ ਖੁਰਾਸਾਨ ਤੋਂ ਆ ਕੇ ਇੱਥੇ ਵਸਿਆ, ਜਿਸ ਦੇ ਘਰ 6ਵੇਂ ਪਾਤਸ਼ਾਹ ਆਉਂਦੇ ਰਹੇ ਨੇ, 9ਵੇਂ ਪਾਤਸ਼ਾਹ ਆਉਂਦੇ ਰਹੇ ਨੇ, 10ਵੇਂ ਪਾਤਸ਼ਾਹ, ਇੱਕ ਵਾਰ ਨਹੀਂ, ਜਿਹੜੇ ਕਾਬਲ ਤੋਂ ਘੋੜੇ ਲਿਆ ਕੇ ਗੁਰੂ ਦੇ ਪਾਤਸ਼ਾਹੀਆਂ ਨੂੰ 6ਵੇਂ ਪਾਤਸ਼ਾਹ ਨੂੰ ਦਿੰਦੇ ਰਹੇ। ਔਰ ਐਡਾ ਵੱਡਾ ਪਰਿਵਾਰ ਕਿ ਕੋਟਲਾ ਨਿਹੰਗ ਖਾਨ ਦੀ ਧੀ ਮੁਮਤਾਜ਼ ਤੇ ਪੁੱਤਰ ਨੇ ਆਪ, ਆਲਮ ਖਾਨ ਨੇ ਆਪ ਸਾਹਿਬ ਨੂੰ ਆਪ ਬੜੂ ਮਾਜਰੇ ਤੱਕ ਛੱਡ ਕੇ ਪਨਾਹ ਦਿੱਤੀ, ਪਨਾਹ ਨਹੀਂ ਦਿੱਤੀ, ਸੇਵਾ ਕੀਤੀ,
ਭੱਠੇ ਤੋਂ ਘਰੇ ਲੈ ਕੇ ਆਉਣ ਦੀ। ਤੇ ਨਾਲ ਹੀ ਕੋਟਲਾ ਨਿਹੰਗ ਖਾਨ ਦੇ ਵਿੱਚ ਨਿਹੰਗ ਖਾਨ ਦੇ ਹੀ ਭਾਣਜੇ ਸੀ ਨਵੀ ਖਾਨ ਤੇ ਗਨੀ ਖਾਨ, ਜਿਨ੍ਹਾਂ ਨੇ ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਮੰਜੇ ਤੇ ਬਿਠਾ ਕੇ ਮੋਢਿਆਂ ਤੇ ਚੱਕਿਆ। ਸੋ ਗੱਲ ਧਰਮ ਦੀ ਨਹੀਂ, ਗੱਲ ਇਹ ਹੈ ਵੀ ਇਨਸਾਨ ਕੀ ਕਹਿੰਦਾ, ਸੱਚ ਦਾ ਮਰਤਬਾ ਕਿੱਡਾ ਵੱਡਾ। ਸਾਈਮਲਟੇਨੀਅਸਲੀ ਬਰਾਬਰ ਚਮਕੌਰ ਸਾਹਿਬ ਦੇ ਵਿੱਚ ਦੋਨੇ ਸਾਹਿਬਜ਼ਾਦਿਆਂ ਨੂੰ ਹੱਥੀਂ ਤਿਆਰ ਕਰਕੇ ਸਾਹਿਬ ਭੇਜ ਰਹੇ ਨੇ। ਇੱਧਰ ਮਾਤਾ ਗੁਜਰੀ ਦੋਨੇ ਸਾਹਿਬਜ਼ਾਦਿਆਂ ਨੂੰ ਆਪਣੇ ਦਾਦਾ ਪਿਤਾ ਦੀਆਂ ਗੱਲਾਂ ਬੁੱਕਲ 'ਚ ਬਿਠਾ ਕੇ ਸੁਣਾ ਰਹੇ ਨੇ ਵੀ ਤੁਸੀਂ ਪੁੱਤ ਕੌਣ, ਯੱਖ ਠੰਡੀ ਹਵਾ ਤੇ ਪੋਹ ਦਾ ਮਹੀਨਾ ਤੇ ਆਲੇ ਦੁਆਲੇ ਕੁਛ ਨਹੀਂ, ਉਹ ਠੰਡਾ ਬੁਰਜ ਹੁਣ ਤਾਂ ਉਹ ਸੰਗਮਰਮਰ 'ਚ ਮੜਤਾ ਤੇ ਉਹ ਰੱਖਿਆ ਜਾ ਸਕਦਾ ਹੀ ਸਾਰਾ ਕੁਛ, ਉਹ ਤਾਂ ਖੁੱਲ੍ਹਾ ਸੀ, ਪਰ ਕਾਹਨੂੰ ਇਹ ਗੱਲਾਂ ਹੈ ਨਹੀਂ। ਤੇ ਉੱਥੇ ਇੱਕ ਹੋਰ ਧਰਮ ਜਿੱਥੇ ਦੀਵਾਨ ਟੋਡਰ ਮੱਲ ਹੈ, ਜਿਹੜਾ ਖੜੀਆਂ ਅਸ਼ਰਫੀਆਂ ਰੱਖਦਾ, ਖੜੀਆਂ ਪੈਮੀਆਂ ਨਹੀਂ, ਸਭ ਤੋਂ ਮਹਿੰਗੀ ਜ਼ਮੀਨ, ਉੱਥੇ ਹੀ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਹੈ, ਜਿਨ੍ਹਾਂ ਨੂੰ ਪਤਾ ਵੀ ਕੱਲ੍ਹ ਨੂੰ ਜਿਹੜਾ ਹੈ ਕੋਲੂ ਦੇ ਵਿੱਚ ਦੀ ਪੀੜ ਦੇਣਾ, ਗਰਮ ਦੁੱਧ ਬੱਚਿਆਂ ਨੂੰ ਜਦ ਘਰੇ ਪੀਣ ਲੱਗਿਆ ਤਾਂ ਉਹ ਕਹਿੰਦਾ ਵੀ ਬੱਚੇ ਨੇ ਉੱਥੇ, ਤੇ ਗੁਰੂ ਸਾਹਿਬ ਦੇ ਮਾਂ ਕਹਿੰਦੀ ਵੀ ਪੁੱਤਰ ਲੈ ਕੇ ਜਾ ਗੜਬਾ ਫਿਰ ਦੁੱਧ ਦਾ। ਸੋ ਇਹ ਧਰਮਾਂ ਤੋਂ ਉੱਪਰ ਉੱਠ ਕੇ ਗੱਲ ਹੈ, ਔਰ ਸਿੱਖ ਧਰਮ ਬਿਲਕੁਲ ਧਰਮਾਂ ਨੂੰ ਨਫ਼ਰਤ ਨਹੀਂ ਕਰਦਾ। ਸਾਡੇ ਤਾਂ ਰੌਲਾ ਇਹ ਹੈ ਵੀ ਜੇ ਕੋਈ ਗਲਤ ਕਰਦਾ, ਚਾਹੇ ਕੋਈ ਹੋਵੇ, ਉਹਦੇ ਚੋਲਾ ਪਾਇਆ ਹੋਵੇ, ਉਹਦੇ ਗਾਤਰਾ ਪਾਇਆ ਹੋਵੇ, ਉਹਦੇ ਹੱਥ ਸ਼ਮਸ਼ੀਰ ਫੜੀ, ਜੇ ਉਹ ਗਲਤ ਹੈ, ਪਖੰਡੀ ਹੈ, ਭੇਖੀ ਹੈ, ਚਾਹੇ ਉਹ ਸ਼ੇਰਬਾਨੀਆਂ ਪਾਵੇ, ਚਾਹੇ ਉਹ ਪਜਾਮੀਆਂ ਪਾਵੇ, ਪਰ ਜੇ ਉਹ ਭੇਖ ਕਰਦਾ ਤਾਂ ਉਹਦੇ ਮੂੰਹ 'ਤੇ ਕਹਿਣਾ ਸਵਾਦ ਇਹ ਹੈ। ਇਹ ਨਹੀਂ ਵੀ ਉਦੋਂ ਜਦ ਪਿੱਠ 'ਤੇ ਕਹਿਣਾ ਤੇ ਮੂਹਰੇ ਬਾਹਰ ਜੀ ਖਾਲਸਾ ਬੁਲਾ ਕੇ ਫਿਰ ਉਹਨੂੰ ਕਹਿਣਾ ਵੀ ਨਾ ਠੀਕ ਹੈ। ਤੇ ਖਾਸ ਵਿਅਕਤੀ ਦੀ ਮਹੱਤਤਾ, ਜਿਹੜਾ VIP ਕਲਚਰ ਹੈ ਨਾ, ਜਿਹੜਾ ਹਰ ਰੋਜ਼ ਦਰਬਾਰ ਸਾਹਿਬ 'ਚ ਅਸੀਂ ਦੇਖਦੇ ਹਾਂ, ਜਾਂ ਕੱਲ੍ਹ ਫਤਿਹਗੜ੍ਹ ਸਾਹਿਬ ਦੇ ਵਿੱਚ ਕਥਾ ਕਰਦੇ ਸਿੰਘ ਸਾਹਿਬਾਨ ਦੇ ਆਲੇ ਦੁਆਲੇ ਕੋਈ ਇੱਧਰ ਦੀ ਬਹਿ ਗਿਆ, ਕੋਈ ਉੱਧਰ ਦੀ ਬਹਿ ਗਿਆ, ਤੇ ਸੰਗਤ ਦੇ ਨਾਲੋਂ ਖਾਸ ਤੌਰ 'ਤੇ ਅਸੀਂ ਵੱਡੇ ਜਥੇਦਾਰ ਹਾਂ, ਇਹ ਕਦੇ ਗੁਰੂ ਦੇ ਦਰਬਾਰ 'ਚ ਨਹੀਂ ਹੋਇਆ ਸੀ। ਇਹ ਗਰੀਬ ਸਿੱਖਾਂ ਨੂੰ ਪਾਤਸ਼ਾਹੀਆਂ ਦਿੱਤੀਆਂ ਨੇ। ਮਸੰਦ ਫੂਕੇ ਹੀ ਤਾਂ ਸੀ ਵੀ ਗੁਰੂ ਸਾਹਿਬ ਨੂੰ ਭੇਟ ਕੀਤਾ ਹੋਇਆ ਇੱਕ ਗਰੀਬ ਸਿੱਖ ਦਾ ਨਜ਼ਰਾਨਾ ਮਸੰਦ ਨੇ ਰੱਖ ਲਿਆ ਸੀ, ਤੇ ਉਹ ਗੁਰੂ ਸਾਹਿਬ ਨੂੰ ਮਿਲਣਾ ਚਾਹੁੰਦਾ ਸੀ ਤੇ ਮਸੰਦ ਮਿਲਣ ਨਹੀਂ ਸੀ ਦੇ ਰਿਹਾ। ਫਿਰ ਤੇਲ ਦੇ ਕੜਾਹਿਆਂ ਦੇ ਵਿੱਚ ਗੁਲਗੁਲਿਆਂ ਵਾਂਗੂ ਜਿਹੜੇ ਨੇ ਉਹ ਤਲੇ ਸੀ। ਅਸੀਂ ਤਾਂ ਸਿਰਫ ਰੁਤਬਾ ਕੀ ਹੈ, ਕਿੱਡਾ ਕੁ ਜਥੇਦਾਰ ਹੈ, ਉਹ ਅੰਦਰਲੇ ਏਰੀਏ ਦੇ ਵਿੱਚ, ਉਹ ਸੰਗਲੇ ਦੇ ਵਿੱਚ ਕਿੱਥੇ ਬਹਿੰਦਾ। ਗਰੀਬ ਸਿੱਖ ਮੰਨਤਾਂ ਕਰਦਾ ਤੇ ਦੁਰ ਕਰਕੇ ਉੱਥੇ ਜਿਹੜਾ ਸੇਲਾ ਫੜੀ ਖੜਾ ਉਹ ਨੇੜੇ ਨਹੀਂ ਲੱਗਣ ਦਿੰਦਾ। ਉੱਥੇ ਖਾਸ ਹੀ ਬੈਠਣਗੇ, ਹਰ ਰੋਜ਼ ਇਹ ਬੈਠਣਗੇ, ਔਰ ਬੈਠਣਗੇ ਵੀ ਉਹ ਜਿਹੜੇ ਭਗੌੜੇ ਨੇ, ਜਿਹੜੇ ਸਮੇਂ ਤੇ ਛੱਡ ਕੇ ਜਿਨ੍ਹਾਂ ਨਾਲ ਵਾਅਦਾ ਕੀਤਾ, ਉਹਨਾਂ ਨਾਲ ਵਾਅਦਾ ਕਰਕੇ ਭੱਜੇ, ਉਹ ਬੈਠਣਗੇ ਹਰ ਰੋਜ਼ ਤੇ ਸਾਰੀ ਕੌਮ ਦਾ ਮੂੰਹ ਚੜਾਉਣਗੇ ਵੀ ਆਹ ਬੈਠੇ ਆ। ਚਿੱਟੇ ਜਿਹੜੀਆਂ ਵਧੀਆ ਲੋਈਆਂ ਹੋਣਗੀਆਂ, ਚਿੱਟੇ ਹੀ ਸਿਰ 'ਤੇ ਰੁਮਾਲੇ ਹੋਣਗੇ, ਤੇ ਚਿਹਰਾ ਹੋਊ, ਤੇ ਕੈਮਰੇ ਵੱਲ ਦੇਖਣਗੇ ਵੀ ਕਿਉਂ ਹੀ ਦੇਖਦਾ ਦੇਖ। ਸੋ ਇਹ ਦਿਨ ਹੈ ਅੱਜ ਦਾ ਜਿਹੜਾ ਹੈ, ਜਿਹਦੇ ਵਿੱਚ ਅਲੱਗ-ਅਲੱਗ ਲਿਖਤਾਂ ਨੇ। ਦੁੰਨਾ ਸਿੰਘ ਹੰਡੂਰੀਏ ਨੇ ਬਹੁਤ ਅਲੱਗ ਲਿਖੀ ਆ, ਜਿਨ੍ਹਾਂ ਨੂੰ ਕੰਟਰਾਡਿਕਟ। ਇੱਕ ਜ਼ੈਨਾ ਦਾ ਜਿਹੜਾ ਨਾਂ ਚੱਲ ਰਿਹਾ ਵੀ ਜ਼ੈਨਾ ਵਜੀਦੇ ਦੀ ਪਤਨੀ ਸੀ, ਉਹਨੇ ਖੰਜਰ ਮਾਰ ਲਿਆ, ਇਹਦੇ ਲਈ ਵੀ ਕਿ ਉਹ ਡਾਕਟਰ ਸੁਖਪ੍ਰੀਤ ਸਿੰਘ ਉਦੋਂ ਕਿ ਉਹਨੇ ਲੇਟਲੀ ਇੱਕ ਵੀਡੀਓ ਪਾਈ, ਉਹ ਕਹਿੰਦੇ ਨਹੀਂ ਇਹ ਨਹੀਂ, ਕਹਾਣੀ ਨਹੀਂ ਹੈ, ਮੁਮਤਾਜ਼ ਦੀ ਗੱਲ ਹੈ, ਜ਼ੈਨਾ ਦਾ ਕੋਈ ਨਾਂ ਨਹੀਂ ਕਿਸੇ ਵੀ ਸਰੋਤ 'ਚ, ਪਰ ਗੱਲ ਇੱਕ ਚੱਲ ਪਈ ਬਸ। ਦੁੰਨਾ ਸਿੰਘ ਹੰਡੂਰੀਏ ਦੇ ਬਾਰੇ ਵੀਰ ਦਵਿੰਦਰ ਸਿੰਘ ਉਹਨਾਂ ਨੇ ਪਿਛਲੇ ਦਿਨੀ ਜਾਦੀ ਕਥਾ ਗੁਰੂ ਸੁਤਨ ਕੀ, ਉਹਦੇ ਵਿੱਚ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਜਿਹਦੇ 'ਚ ਇਤਿਹਾਸਕਾਰ ਕਹਿੰਦੇ ਨੇ, ਪਰ ਸਾਨੂੰ ਉਹਦਾ ਨਹੀਂ ਗੱਲ ਹੈ ਸਾਡੀ ਸ਼ਹੀਦੀ ਛੋਟੇ ਸਾਹਿਬਜ਼ਾਦਿਆਂ ਦੀ ਅੱਜ ਦੇ ਦਿਨ, ਅੱਜ ਦੀ ਰਾਤ ਸਰਹੰਦ ਦੇ ਵਿੱਚ। ਪਰ ਇਹ ਦੇਖਿਓ ਬਈ ਕੁਝ ਸਾਲਾਂ ਦੇ ਵਿੱਚ ਸਭ ਤੋਂ ਸ਼ਕਤੀਸ਼ਾਲੀ ਰਾਜ, ਸਭ ਤੋਂ ਸ਼ਕਤੀਸ਼ਾਲੀ ਉਹਦਾ ਸੂਬਾ, ਉਹਦੇ ਉਹ ਮਹਿਲ ਜਿਹੜੇ ਖੰਡਰ ਬਣ ਕੇ ਉਹਨਾਂ ਦੇ ਉੱਪਰ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਗੱਲ ਇਹ ਸੋਚਣ ਦੀ ਹੈ। ਢੱਠਿਆਂ ਦੇ ਪਿੱਛੇ ਪਾ ਕੇ ਜਦ ਵਜੀਦਾ ਖਿੱਚਿਆ ਸਰਹੰਦ ਦੀਆਂ ਗਲੀਆਂ ਦੇ ਵਿੱਚ, ਸੁੱਚੇ ਦੇ ਮੂੰਹ ਨੱਥ ਪਾ ਕੇ, ਹੁਣ ਉੱਥੇ ਹੀ ਮੋਤੀ ਰਾਮ ਮਹਿਰਾ, ਉੱਥੇ ਸੁੱਚਾ ਰਾਮ ਨੰਦ ਆ ਜਿਹੜਾ ਕਹਿ ਰਿਹਾ ਵੀ ਸੱਪ ਦੇ ਪੁੱਤ ਸਪੋਲੀਏ ਨੇ। ਗੱਲ ਧਰਮ ਦੀ ਨਹੀਂ, ਗੱਲ ਕਿਰਦਾਰਾਂ ਦੀ ਹੈ।
ਕਈ ਵਾਰ ਅਸੀਂ ਮਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਵੇਖ ਕੇ ਇਹ ਸੋਚਣ ਲੱਗ ਜਾਂਦਾ ਵੀ ਨਹੀਂ ਇਹ ਨਹੀਂ। ਅਤੇ ਉਹ ਨੀਹਾਂ ਜਿਹੜੀਆਂ ਜਿਨ੍ਹਾਂ 'ਚ ਖੜ੍ਹ ਕੇ ਕੌਮ ਦੀਆਂ ਨੀਹਾਂ ਇੰਨੀਆਂ ਪੱਕੀਆਂ ਕੀਤੀਆਂ, ਮਹਿਸੂਸ ਕਰਿਓ ਹਨੇਰੇ ਕਮਰੇ ਦੇ ਵਿੱਚ ਨਹੀਂ ਖੜ੍ਹ ਸਕਦੇ। ਕਈ ਐਲੀਵੇਟਰ ਚੜ੍ਹਦੇ ਹਿੱਲ ਜਾਂਦੇ ਆ, ਪਰ ਕਿਸ ਤਰ੍ਹਾਂ ਨੀਹਾਂ ਆਲੇ ਦੁਆਲੇ ਚਿਣੀਆਂ। ਬੇਹੋਸ਼ੀ ਹੋ ਗਈ, ਇੱਟ ਨਹੀਂ ਟੁੱਟਣ ਦਿੱਤੀ। ਉਹ ਕਹਿੰਦੇ ਵੀ ਗੋਡਾ ਲਾ ਦੇ ਪਰ ਤੂੰ ਆਪਣੀ ਇੱਟ ਸਿੱਧੀ ਸਾਡੀ ਰੱਖ, ਇਹ ਸਾਡੀ ਨੀਂਹ ਹੈ। ਅਤੇ ਉਹਦੇ ਬਾਅਦ 11-11 12-12 ਮਿੰਟ ਸਰੀਰ ਸਹਿਕਦੇ ਨੇ ਜਦ ਗਲ ਦੇ ਉੱਪਰ। ਉੱਧਰ ਵੀ 3 ਪੀੜ੍ਹੀਆਂ, ਇੱਧਰ ਵੀ 3 ਪੀੜ੍ਹੀਆਂ। ਉੱਥੇ ਨੱਕੜ ਦਾਦੇ ਦੀ ਤਵੀ ਥੱਲੇ ਜਿਨ੍ਹਾਂ ਨੇ ਅੱਗ ਬਾਲੀ, ਉਹ ਉੱਧਰੋਂ ਜਿਹੜੀ ਜ਼ਲਾਦਾਂ ਦੀ ਵੀ ਲਾਈਨ ਜਿਹੜੀ ਤੁਰੀ ਆਉਂਦੀ ਆ ਸਮਾਣੇ ਵਾਲਿਆਂ ਦੀ। ਉਹਦੇ ਬਾਅਦ ਦਾਦੇ ਦੀ ਸ਼ਹੀਦੀ, ਉਹਨਾਂ ਨੂੰ ਸ਼ਹੀਦ ਕਰਨ ਵਾਲਾ। ਗਾਹਾਂ ਉਹਨਾਂ ਦੀ ਜਿਹੜੇ ਗਾਹਾਂ ਉਹਨਾਂ ਦੀ ਪੀੜ੍ਹੀ ਆ, ਉਹ ਇੱਟਾਂ ਨੂੰ ਚਿਣ ਰਹੇ ਨੇ। ਉਹਨਾਂ ਦੇ ਹੱਥ ਦੇ ਵਿੱਚ ਜਿਹੜੀਆਂ ਖੰਜਰਾਂ ਨੇ, ਜਿਨ੍ਹਾਂ ਦੇ ਨਾਲ ਬੱਚਿਆਂ ਦੀ ਸ਼ਾਹ ਰਗ ਵੱਢ ਰਹੇ ਨੇ, ਉਹ ਸਾਹਿਬਜ਼ਾਦਿਆਂ ਦੀ। ਅਤੇ ਉੱਧਰ ਉਹੀ ਦਾਦੇ ਦੇ ਪੁੱਤ ਨੇ ਜਿਹੜੇ ਮੂਹਰੇ ਖੜ੍ਹੇ ਨੇ। ਇਹੀ ਘਰਾਂ 'ਚ ਵੀ ਚਮਕੌਰ 'ਚ ਬੁੱਧੀ ਰਾਮ ਦੀ ਹਵੇਲੀ ਦੇ ਵਿੱਚ ਪਹਿਲੀ ਵਾਰ ਨਹੀਂ ਸਾਹਿਬ ਗਏ, ਪਹਿਲਾ ਜੰਗ ਉੱਥੇ ਹੋਇਆ, ਪਹਿਲਾਂ ਵੀ ਰਹਿ ਕੇ ਗਏ ਨੇ। ਕੋਟਲਾ ਨਿਹੰਗ ਖਾਨ ਦੇ ਵਿੱਚ 6ਵੇਂ ਪਾਤਸ਼ਾਹ ਤੋਂ ਪਰਿਵਾਰ ਨਾਲ ਹੈ। ਅਤੇ ਬੁੱਧੀ ਰਾਮ ਉਹਨਾਂ ਨੂੰ ਵੀ ਇਹ ਕਿਹਾ ਵੀ ਦੇਖੀ ਤੈਨੂੰ ਤੰਗ ਨਾ ਕਰਨਾ, ਚੱਕ ਤੇ ਤੋਂ ਜਗ੍ਹਾ ਖਰੀਦੀ ਆ ਅਸੀਂ। ਅਤੇ ਬੀਬੀ ਹਰਸ਼ਰਨ ਕੌਰ ਜੀ ਆ ਫੂਲਕੀਆਂ ਦੇ ਤਰਲੋਕਾ ਅਤੇ ਫੂਲ ਚੌਧਰੀ ਦੇ ਰਾਮਾ ਅਤੇ ਤਰਲੋਕਾ, ਕਹਿੰਦੇ ਜਦ ਸਿੰਘਾਂ ਦੇ ਸਮੂਹ ਸੰਸਕਾਰ ਹੋਏ ਇਹ ਵੀ ਗਏ ਉੱਥੇ। ਬੀਬੀ ਹਰਸ਼ਰਨ ਕੌਰ ਨੂੰ ਵੀ ਨਹੀਂ ਅਸੀਂ ਭੁੱਲ ਸਕਦੇ, ਜਿਹਨੇ ਯੋਧਿਆਂ ਦੇ ਸਰੀਰ ਚੱਕ ਕੇ ਕਿਵੇਂ 10 ਲੱਖ ਫੌਜ ਦੇ ਵਿੱਚ ਕਿੱਡਾ ਵੱਡਾ ਹੋਊ ਹਨੇਰਾ ਅਤੇ ਠੰਡ ਦਾ ਸਮਾਂ, ਅਤੇ ਉਹਨਾਂ ਦਾ ਸਮੂਹਕ ਸੰਸਕਾਰ ਕੀਤਾ। ਅਤੇ ਚੱਕ ਕੇ ਜਾਂ ਲਾਟਾਂ ਬੜੀਆਂ ਚੱਕ ਕੇ ਬੀਬੀ ਨੂੰ ਜਿਉਂਦੀ ਨੂੰ ਉਹਦੇ ਵਿੱਚ ਸੁੱਟਤਾ। ਉਹ ਸਤਿਕਾਰਤ ਹੈ। ਸੇਮ ਟੋਕਨ 'ਤੇ ਸਤੀ ਦੇ ਨਾਂ 'ਤੇ ਘਰ ਵਾਲੀ ਸਤੀ ਹੋਏਗੀ, ਉਹਦੇ ਖਿਲਾਫ ਨੇ ਗੁਰੂ ਪਾਤਸ਼ਾਹ। ਅਤੇ ਇਸੇ ਤਰ੍ਹਾਂ ਹੀ ਪਹਿਲੇ ਪਾਤਸ਼ਾਹ ਜਿੱਥੇ ਜੰਜੂ ਦੀ ਰਾਖੀ ਦੇ ਲਈ ਉਹ ਕਹਿੰਦਾ ਵੀ ਇਹ ਤੇਰਾ ਊਚ ਨੀਚ ਨੂੰ ਪ੍ਰਗਟਾਉਂਦਾ, ਗਰੀਬ ਤੇ ਅਮੀਰ ਦਾ ਅਲੱਗ ਆ ਧਾਗਾ, ਮੈਂ ਇਹ ਨਹੀਂ ਤੇਰਾ ਮੰਨਦਾ। ਅਤੇ ਉਸੇ ਜੰਜੂ ਦੀ ਰਾਖੀ ਦੇ ਲਈ 9ਵੇਂ ਪਾਤਸ਼ਾਹ ਸ਼ਹੀਦੀ ਦਿੰਦੇ ਨੇ। ਤੁਸੀਂ ਦੇਖੋ ਤਾਂ ਸਹੀ ਕਈ ਵਾਰ ਇਤਿਹਾਸ ਪੜ੍ਹ ਕੇ ਵੀ ਅਸੀਂ ਖੜ੍ਹੇ ਕਿੱਥੇ ਹਾਂ, ਕਿੱਡਾ ਸਰਮੌਰ ਇਤਿਹਾਸ ਹੈ। ਅਤੇ ਜਿਹਨੂੰ ਕੌਮ ਤੋਂ ਦੂਜਾ ਬੰਦਾ ਵੀ ਮੇਜ਼ 'ਤੇ ਬੈਠ ਕੇ ਜਾਂ ਉਹਦੇ ਨਾਲ ਤੁਸੀਂ ਗੱਲ ਕਰੋਗੇ ਕਹਿ ਨਹੀਂ ਸਕਦਾ ਕੁਛ। ਹਾਂ, ਉਹਦੇ 'ਚ ਸਾੜਾ ਹੋਵੇ ਜਿਹੜਾ ਕੋਈ ਮਰਜ਼ੀ ਕਹੀ ਚੱਲੇ, ਪਰ ਕਿਹੜੀ ਚੀਜ਼ ਕਹੂਗਾ ਮੈਨੂੰ ਦੱਸੋ, ਕਿੱਥੋਂ ਕਹੂਗਾ? ਸਾਹਿਬ ਕਮਾਲ ਲਾਲਾ ਦੌਲਤ ਚੰਦ ਦੀ ਆਰੀਆ ਸਮਾਜੀ ਦੀ ਲਿਖੀ, ਮੈਂ ਉਹਨੂੰ ਪ੍ਰਚਾਰਦਾ ਨਹੀਂ, ਉਹ 'ਚ ਬਹੁਤ ਕੁਛ ਲਿਖਿਆ, ਪਰ ਉਹ ਆਪ ਆਪਣੇ ਧਰਮ ਦੇ ਵਿੱਚ ਬ੍ਰਾਹਮਣਾਂ ਨੂੰ ਕਹਿ ਰਿਹਾ, ਕਹਿੰਦਾ ਤੁਸੀਂ ਤਾਂ ਦੇਣਾ ਹੀ ਨਹੀਂ ਦੇ ਸਕਦੇ, ਤੁਸੀਂ ਸਿੱਖ ਕੌਮ ਦਾ ਦੇਣਾ ਨਹੀਂ ਦੇ ਸਕਦੇ। ਤੁਸੀਂ ਅੱਜ ਜੇ ਬਚੇ ਹੋ, ਜੇ ਸੁੰਨਤਾਂ ਨਹੀਂ ਹੋਈਆਂ, ਜਿਨ੍ਹਾਂ ਨੂੰ ਅੱਡ ਆ, ਜਿਨ੍ਹਾਂ ਦੇ ਦਾੜੇ ਕੇਸ, ਜਿਨ੍ਹਾਂ ਦੇ ਸ੍ਰੀ ਸਾਹਿਬ ਤੁਹਾਨੂੰ ਚੁੱਭਦੇ ਨੇ, ਜਿਨ੍ਹਾਂ ਨੂੰ ਚੁੱਭਦੇ ਨੇ, ਸਾਰਿਆਂ ਨੂੰ ਨਹੀਂ ਚੁੱਭਦੇ। ਤੁਸੀਂ ਜਿਨ੍ਹਾਂ ਦੀ ਨੂੰ ਫੜ ਕੇ ਕਹਿ ਕੇ ਇਹਦੇ ਲਈ ਪੀਨਲਾਈਜ਼ ਕਰਦੇ ਹੋ, ਤੂੰ ਸਿੱਖ ਹੈ ਅਤੇ ਤੂੰ ਸੱਚ 'ਤੇ ਬੋਲਦਾ, ਇਹ ਤੁਸੀਂ ਨਹੀਂ ਸੀ ਹੋਣੇ। ਇਹ ਸੁੰਨਤ ਸਭ ਦੀ ਹੋਣੀ ਸੀ। ਕੁਛ ਗ੍ਰਾਮ ਦਾ ਜੰਜੂ ਤੇ ਮਣਾਂ ਦੇ ਵਿੱਚ ਨਰੰਗਾ ਲਾਉਂਦਾ ਸੀ, ਮਣਾਂ 'ਚ ਫੇਰ ਨਹਾਉਂਦਾ ਸੀ। ਗੁਰੂ ਸਾਹਿਬ ਕਹਿੰਦੇ ਬਈ ਉਹਨੂੰ ਕਹਿ ਦਿਓ ਵੀ ਸਾਡਾ ਇੱਕ ਲੀਡਰ ਆ, ਉਹਨੂੰ ਬਦਲ ਦੇ, ਸਾਰੇ ਬਦਲ ਦਾਂਗੇ। ਅਤੇ ਸਾਰਾ ਕੁਝ ਕਰਕੇ ਵਿਖਾਇਆ। ਮੀਆਂ ਮੀਰ ਜੀ 5ਵੇਂ ਪਾਤਸ਼ਾਹ ਨੂੰ ਕਹਿੰਦੇ ਨੇ ਮਾੜਾ ਜਿਹਾ, ਕਹਿੰਦੇ ਇੱਕ ਵਾਰ ਅਲਾਓ ਕਰ ਦਿਓ ਅਤੇ ਮੈਂ ਤਰਥੱਲੀ ਮਚਾ ਦੂੰਗਾ। ਨਾ ਇਹ ਨਹੀਂ ਹੋਣਾ। ਇਹ ਤੱਤੀ ਤਵੀ ਤੇ ਰੇਤੇ ਦੇ ਥੱਲੇ ਅੱਗ ਬਲਦੀ ਦੇ ਉੱਪਰ ਬੈਠ ਕੇ ਠੰਡਾ ਰਹਿ ਕੇ ਫਿਰ ਲੋਕਾਂ ਨੂੰ ਦੱਸਣਾ ਵੀ ਸਿੱਖ ਦਾ ਰਾਹ ਕੀ ਹੈ, ਸਿੱਖ ਕਿਵੇਂ ਵਿਚਰਦਾ ਦੁਨੀਆ ਦੇ ਵਿੱਚ। ਸੋ ਇਹ ਦੋਨੇ ਸਾਹਿਬਜ਼ਾਦੇ
ਕੋਈ 8 ਸਾਲ 6 ਸਾਲ ਵੀ ਕਹਿੰਦਾ, 7 ਤੇ 9 ਵੀ ਕਹਿੰਦਾ। ਇੱਥੇ ਬਚਣ ਦਾ ਰਾਹ, ਕਰਬਲਾ ਦੇ ਵਿੱਚ ਬਚਣ ਦਾ ਰਾਹ ਨਹੀਂ ਸੀ। ਇੱਥੇ ਰਾਹ ਸੀ, ਇੱਥੇ ਸ਼ਹੀਦੀ ਜਿਹੜੀ ਹੈ ਉਹ ਟਾਲੀ ਜਾ ਸਕਦੀ ਸੀ। ਇਸ ਤਰ੍ਹਾਂ ਹੀ ਦੋਨੇ ਸਾਹਿਬਜ਼ਾਦਿਆਂ ਨੂੰ ਟਾਲਿਆ ਜਾ ਸਕਦਾ ਸੀ ਚਮਕੌਰ ਦੀ ਗੜੀ 'ਚ ਵੀ ਨਹੀਂ ਨਹੀਂ ਸਿੱਖੋ ਤੁਸੀਂ ਚਲੋ, ਪੁੱਤ ਮੇਰੇ ਨਾਲ ਰਹਿਣਗੇ। ਪਰ ਤਿਆਰ ਕਰ ਕਰਕੇ ਉੱਪਰ ਬੈਠ ਕੇ ਮਮਟੀ 'ਤੇ ਦੇਖ ਰਹੇ ਨੇ ਘੋੜਾ ਨੱਚਦਾ ਫਿਰਦਾ, ਬਰਛੀਆਂ ਲੱਗਦੀਆਂ ਨੇ ਅਤੇ ਅਕਾਲ ਅਕਾਲ ਦੇ ਜਕਾਰੇ ਜਿਹੜੇ ਨੇ ਗੱਜਦੇ ਨੇ। ਪਰ ਉੱਥੇ ਇਹ ਨਹੀਂ ਕਿਹਾ, ਉੱਥੇ ਤਾਂ ਸੁੱਤੇ ਪਏ ਯੋਧਿਆਂ ਨੂੰ ਜਿਹੜੇ 48 ਘੰਟੇ ਦੇ ਭੁੱਖਣ ਭਾਣੇ ਨੇ ਕਿ ਭਿੱਜੇ ਪਏ ਨੇ, ਘੋੜਿਆਂ ਦੀਆਂ ਜੀਨਾਂ ਵਿਛਾ ਕੇ, ਘੋੜਿਆਂ ਦੀਆਂ ਕਾਠੀਆਂ 'ਤੇ ਸਿਰ ਲੈ ਕੇ, ਉਹਨਾਂ ਦੇ ਮੂੰਹ ਤੋਂ ਉਹਨਾਂ ਦੇ ਕੇਸ ਨੇ ਜਿਹੜੇ ਪਰਾਂ ਹਟਾ ਹਟਾ ਕੇ ਉਹਨਾਂ ਦਾ ਮੱਥਾ ਚੁੰਮ ਰਹੇ ਨੇ ਸਾਹਿਬ, ਉਹਨਾਂ ਦੇ ਚਰਨਾਂ ਵੱਲ ਖੜ੍ਹ ਕੇ ਮੱਥੇ ਟੇਕ ਰਹੇ ਨੇ ਸਾਹਿਬ। ਸੋ ਇਹ ਗੱਲ ਇਹ ਹੈ ਵੀ ਅਸੀਂ ਦੱਸ ਨਹੀਂ ਸਕੇ, ਦੱਸਾਂਗੇ ਵੀ ਕਿੱਥੇ। ਗੁਆਂਢੀ ਨੂੰ ਤਾਂ ਅਸੀਂ ਉਹਦੀਆਂ ਕ੍ਰਿਸਮਸ ਦੀਆਂ ਲਾਈਟਾਂ ਲਾ ਕੇ ਅਸੀਂ ਦੱਸਣਾ ਚਾਹੁੰਦੇ ਹਾਂ, ਅਤੇ ਇਹਦੇ ਵਿੱਚ ਰੋ ਕੇ ਵੀ ਨਹੀਂ ਦਿਖਾ ਸਕਦੇ ਅਸੀਂ। ਸੋਗ ਨਹੀਂ, ਵੈਰਾਗ ਹੈ। ਵਿਰਾਗ ਕਿਸੇ ਪਿਆਰੇ ਦੇ ਵਿਛੜਨ ਤੋਂ ਵਿਰਾਗ ਮਿਲਦਾ, ਪਰ ਚੜ੍ਹਦੀ ਕਲਾ ਦੇ ਵੀ ਦਿਨ ਨੇ ਇਹ। ਚਮਕੌਰ ਦੀ ਗੜੀ ਦੇ ਜਿੱਥੇ ਚੜ੍ਹਦੀ ਕਲਾ ਦੇ ਦਿਨ ਨੇ, ਉਸ ਤਰ੍ਹਾਂ ਜੂਨ 84 ਦੇ ਵੀ ਸਾਡੇ ਚੜ੍ਹਦੀ ਕਲਾ ਦੇ ਦਿਨ ਨੇ, ਜਿੱਥੇ ਅਸਾਵੀਂ ਜੰਗ ਹੁੰਦੀ ਹੈ, ਜਿੱਥੇ ਅਲਟਰਨੇਟਿਵ ਹੋਣ ਪਰ ਅਲਟਰਨੇਟਿਵ ਕੋਈ ਕਰੇ ਨਾ, ਜਾਣ ਕੇ ਜਿਹੜਾ ਧੱਕੇ ਨਾਲ, ਧਰੋ ਦੇ ਨਾਲ ਤੁਹਾਡੇ 'ਤੇ ਹਮਲਾ ਕੀਤਾ ਜਾਵੇ। ਇਸ ਤਰ੍ਹਾਂ ਹੀ ਹੋਇਆ ਨਾ। ਗੁਰੂ ਸਾਹਿਬ ਨੂੰ ਪਤਾ ਸੀ ਵੀ ਇਹ ਤਾਂ ਜਾਨਵਰ ਹੈ, ਇਹ ਗਾਂ ਦੀ ਮੂਰਤ, ਇਹਦੀ ਕੋਈ ਕਹਾਣੀ ਨਹੀਂ ਹੈ। ਉਹਨਾਂ ਨੂੰ ਪਤਾ ਸੀ ਗੁਰੂ ਕੀ, ਤੇ ਜਿਹਨੂੰ ਨਾ ਪਤਾ ਹੋਵੇ, ਅਤੇ ਕੁਰਾਨ ਵੀ। ਪਰ ਉਹਨਾਂ ਨੇ ਦਿਖਾਉਣਾ ਸੀ ਵੀ ਆਹ ਲੋਕੋ ਦੇਖੋ, ਧਰਮ ਦੇ ਨਾਂ 'ਤੇ ਇਸ ਤਰ੍ਹਾਂ ਅਡੰਬਰ ਹੁੰਦੇ ਨੇ। ਤਾਂ ਹੀ ਚਲਦੇ ਵਹੀਰ ਦੇ ਵਿੱਚ ਦੱਸ ਕੇ ਗਏ ਉਹਦੇ ਭਾਈ ਸਾਹਿਬ, ਭਾਈ ਉਦੈ ਸਿੰਘ ਜੀ, ਤੁਸੀਂ ਸਿਆਹੀ ਟਿੱਬੀ 'ਤੇ ਇੱਥੇ ਰਹਿਣਾ, ਇੱਥੋਂ ਪਿੱਛੇ ਆਉਣਾ ਹੈ ਕੁਮਕ ਨੇ। ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ, ਤੁਹਾਨੂੰ ਸਰਸਾ ਟੱਪ ਕੇ ਪਰਲੇ ਬੰਨੇ ਮਲਕਪੁਰ ਰੰਘਣਾ 'ਚ ਰੋਕਣਾ ਪੈਣਾ, ਦਿੱਲੀੋਂ ਆਉਣਗੇ। ਚਤਰ ਸਿੰਘ ਬਰਾੜ ਸੂਈਆ ਜਿਹੜਾ ਸੀ, ਉਸ ਗੁਰੂ ਸਾਹਿਬ ਦੇ ਨਾਲ ਰਹਿੰਦਾ ਹੀ ਦੱਸਦਾ ਸੀ। ਭਾਈ ਸਾਹਿਬ ਭਾਈ ਰੰਗਰੇਟਾ ਜਿਹੜਾ ਗੁਰੂ ਕਾ ਬੇਟਾ, ਉਹਨਾਂ ਨੂੰ, ਭਾਈ ਜੀਵਨ ਸਿੰਘ ਜੀ ਨੂੰ, ਉਹਨਾਂ ਨੂੰ ਅਤੇ ਬੀਬੀ ਭਿੱਖਾ ਜੀ ਨੂੰ, ਉਹਨਾਂ ਨੂੰ ਕਿਹਾ ਤੁਸੀਂ ਝੱਖੀਆਂ 'ਚ ਰਹਿਣਾ। ਮੈਂ ਫਿਰ ਚੌਂਕੜਾ ਲਾ ਕੇ ਅਸੀਂ ਦਿਨ ਦਾ ਆਪਣਾ ਸ਼ੁਰੂਆਤ ਉਸੇ ਤਰ੍ਹਾਂ ਹੀ ਕਰਾਂਗੇ ਜਿਸ ਤਰ੍ਹਾਂ ਅਸੀਂ ਕਿਲ੍ਹਾ ਆਨੰਦਗੜ੍ਹ 'ਚ ਕਰਦੇ ਸੀ। ਆਸਾ ਦੀ ਵਾਰ ਦੇ ਪਾਠ ਹੋਣਗੇ, ਪਹਿਲਾਂ ਪੁੱਤ ਛੋਟੇ ਤੋਰੇ, ਮਾਤਾ ਤੋਰੀ, ਫਿਰ ਗੁਰੂ ਦੇ ਮਹਿਲ ਤੋਰੇ, ਦੋਨੇ ਹੀ ਪਰਾਂ ਨਹੀਂ ਹੋਏ। ਸੋ ਇਹਨਾਂ ਚੀਜ਼ਾਂ ਤੋਂ ਬਾਅਦ ਵੀ ਕਿ ਅਸੀਂ ਇਹਨੂੰ ਕਿਵੇਂ, ਇਹਨਾਂ ਦਿਨਾਂ ਨੂੰ ਅਸੀਂ ਪਰਾਂ ਕਰ ਸਕਦੇ ਹਾਂ, ਕਿਵੇਂ ਅਸੀਂ ਲਾਲ ਗੌਨ ਪਾ ਕੇ ਅਤੇ ਸਿਰ 'ਤੇ ਟੋਪੀਆਂ ਲੈ ਕੇ ਟੱਬਰਾਂ ਦੇ ਨਾਲ ਫੋਟੋਆਂ ਖਿੱਚ ਕੇ ਅਸੀਂ ਫੇਸਬੁੱਕ 'ਤੇ ਪਾ ਕੇ ਕਿਹਨੂੰ ਦਿਖਾਉਂਦੇ ਹਾਂ ਅਸੀਂ। ਦੇਖਿਓ ਕਰਬਲਾ ਦੇ ਸਮੇਂ, ਕਰਬਲਾ ਦੇ ਦਿਨਾਂ ਨੂੰ, ਮੁਹੱਰਮ ਦੇ ਮਹੀਨੇ ਤਾਜ਼ੀਏ ਦੇ ਵਿੱਚ ਦੇਖਿਓ ਕਿਸੇ ਸ਼ੀਆ ਮੁਸਲਮਾਨ ਨਾਲ ਗੱਲ ਕਰਕੇ, ਭਰਾ ਨਾਲ, ਵੀ ਤੁਹਾਡੇ ਦਿਨਾਂ 'ਚ ਕਿਵੇਂ ਤੁਹਾਡੇ ਦਿਨ ਚੱਲਦੇ ਆ, ਕੀ ਪਕਾਉਂਦੇ ਹੋ, ਕੀ ਖਾਂਦੇ ਹੋ। ਸਾਡੇ, ਕਿਉਂਕਿ ਅਸੀਂ ਪ੍ਰਵਾਸ ਅਸੀਂ ਹੰਢਾਇਆ, ਪ੍ਰਵਾਸ ਅਸੀਂ ਕੀਤਾ, ਪਰ ਉਹਦਾ ਇਹ ਥੋੜ੍ਹਾ ਮਤਲਬ ਵੀ ਅਸੀਂ ਆਪਣੇ ਧਰਮ ਦੀਆਂ ਗੱਲਾਂ ਛੱਡ ਦਈਏ। ਸੋ ਇਹ ਜਿਹੜੇ ਦਿਨ ਨੇ, ਜਦ ਦੁਨਾ ਸਿੰਘ ਹੰਡੂਰੀਆ ਦੀ ਜਿਹੜੀ ਇਹ ਪਿਆਰਾ ਸਿੰਘ ਪਦਮੋਣਾ ਨੇ ਉਹਦਾ ਉਤਾਰਾ ਕੀਤਾ, ਪਰ ਉਹ ਜਿਹੜੀ ਮੇਨ ਉਹਦਾ ਖਰੜਾ ਸੀ, ਉਹ ਜਦ ਜੂਨ 84 ਦੇ ਵਿੱਚ ਸਾਰਾ ਕੁਝ ਹੋ ਗਿਆ, ਉਹਦੇ ਬਾਅਦ ਰੈਫਰੈਂਸ ਲਾਇਬ੍ਰੇਰੀ ਸਾੜੀ, ਜਾਣ ਕੇ ਸਾੜੀ ਵੀ ਇਹਨਾਂ ਦੇ ਕੋਲ ਕੁਛ ਨਾ ਰਹੇ। ਉਹਦੇ 'ਚ ਜ਼ੁਲਮ ਅਤੇ ਸੀਸ ਜਿਹੜੀ ਧੜ ਤੋਂ ਪਰਾਂ ਕਰਨ ਤੋਂ ਪਹਿਲਾਂ ਸਾਹਿਬਾਂ ਨੂੰ ਚਾਬਕਾਂ ਦੀ ਵੀ ਗੱਲ ਕਰਦਾ ਹੈ, ਅਤੇ ਗਲੇਲਿਆਂ ਦੀ ਵੀ ਗੱਲ ਕਰਦਾ ਹੈ, ਅਤੇ ਹਾਂ ਦਾ ਨਾਰਾ ਮਾਰਨ ਵਾਲੇ ਵੀ ਸ਼ੇਰ ਮੁਹੰਮਦ ਖਾਨ ਹੋਣੀ ਉੱਥੇ ਨੇ, ਜਿਨ੍ਹਾਂ ਨੂੰ ਸ਼੍ਰੀ ਸਾਹਿਬ ਰਾਏ ਕੱਲੇ ਦੇ ਘਰੋਂ ਭੇਟ ਕਰਦੇ ਨੇ। ਰਾਏ ਕੱਲੇ ਨੂੰ ਦੇਖ ਜਾਂਦੇ ਨੇ ਵੀ ਦਿਓ ਸਾਡੇ ਵੱਲੋਂ, ਅਤੇ ਉਹ ਪਰਿਵਾਰ ਦੇ ਕੋਲ ਹੈ।
ਕਹਿਣ ਦਾ ਮਤਲਬ ਇਹ ਆ ਬਈ ਇਹ 13 ਪੋਹ ਦਾ ਸਵੇਰ ਦਾ ਹੀ ਸਮਾਂ ਜਿਹੜਾ 10 ਤੋਂ 11 ਵਜੇ ਦਾ ਉਸ ਸਮੇਂ ਦੀ ਸਾਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਅਤੇ ਸਾਹਿਬ ਨੇ ਸਾਡੇ ਲਈ ਹੋਈ ਦਮਦਮਾ ਸਾਹਿਬ ਸਾਡੇ ਵੱਲ ਹੱਥ ਕਰਕੇ ਹੀ ਇਨ ਪੁੱਤਰਨ ਕੇ ਸੀਸ ਪੇ ਬਾਰ ਦੀ ਸੁਤ ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ, ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਸਾਡੇ ਲਈ ਕੀਤੀ ਹੋਏਗੀ। ਜ਼ਫਰਨਾਮਾ ਬਹੁਤ ਲੰਬਾ ਜੀ, ਮੈਂ ਤਾਂ ਕਿਉਂਕਿ 200 ਪੇਜ ਹੈ ਉਹਨੂੰ ਮੈਂ ਕਿਸੇ ਦਿਨ ਸੁਣਾਵਾਂਗਾ, ਪਰ ਮੇਰਾ ਸਾਂਭਿਆ ਪਿਆ, ਮੈਂ ਸੁਣਾਵਾਂਗਾ ਤੁਹਾਨੂੰ ਜਿੱਦਣ ਵੀ ਸਮਾਂ ਲੱਗ ਗਿਆ। ਮੂਹਰਲੇ 2 ਦਿਨ ਨੇ, ਸ਼ੁੱਕਰਵਾਰ ਨੂੰ ਮੇਰਾ ਮਨ ਆ ਵੀ ਉਹਨੂੰ ਤੁਹਾਨੂੰ ਘੰਟਾ ਸੁਣਾਵਾਂ। ਅੱਜ ਤੁਸੀਂ ਵੀ ਸ਼ਾਮਲ ਹੋਏ ਹੋ। ਹੁਣ 604 204 0 ਸਰਾ ਗੁਰਿੰਦਰ ਸਿੰਘ ਜੀ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਪਹਿਲਾਂ ਤਾਂ ਸਾਹਿਬਜ਼ਾਦਿਆਂ ਤੇ ਬਾਕੀ ਚਮਕੌਰ ਦੇ ਸ਼ਹੀਦਾਂ ਨੂੰ, ਦਸੰਬਰ ਦੇ ਸ਼ਹੀਦਾਂ ਨੂੰ ਜੀ ਕੋਟ ਪ੍ਰਣਾਮ। ਤੇ ਮੇਰਾ ਜਿੱਦਾਂ ਵਿਚਾਰ ਸੀ ਵੀ ਮੈਂ ਸੋਚਦਾ ਵੀ ਜਿੱਦਾਂ ਸਾਹਿਬਜ਼ਾਦਿਆਂ ਨੇ ਜਾਂ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਤਾਂ ਨਹੀਂ ਦਿੱਤੀ ਤਾਂ ਜੋ ਅਸੀਂ ਜੀ ਉਹਨਾਂ ਦੇ ਗਾਉਣ ਗਾਨ ਕਰੀ ਜਾਈਏ ਤੇ ਜਾਂ ਉਹਨਾਂ ਨੂੰ ਵੀ ਜਿੱਦਾਂ ਵੀ ਉਹ ਕੋਈ ਸਾਡੇ ਤੋਂ ਸੋਚਦੇ ਹੋਣਗੇ ਵੀ ਪ੍ਰਸ਼ੰਸਾ ਮਿਲਣੀਆਂ ਵੀ ਨਹੀਂ, ਇਸ ਕਰਕੇ ਦਿੱਤੀ ਵੀ ਤਾਂ ਜੋ ਜਿਹੜੀ ਕੌਮ ਨੂੰ ਗਾਹਾਂ ਮੈਸੇਜ ਮਿਲੇ ਵੀ ਸਾਡੇ ਇਰਾਦੇ ਇੰਨੇ ਪੱਕੇ ਹੋਣੇ ਚਾਹੀਦੇ ਆ ਵੀ ਜੇ ਅਸੀਂ ਕੁਛ ਅਚੀਵ ਕਰਨਾ ਤਾਂ ਸਾਨੂੰ ਆਪਣੀ ਜਾਨ ਧਾਰ ਦੀ ਬਾਜੀ ਵੀ ਲਾ ਦੇਣੀ ਹੈ। ਪਰ ਉਹਦਾ ਅਸਰ ਹੋਇਆ ਵੀ ਮਾਤਾਵਾਂ ਨੇ ਨਿੱਜੀਆਂ ਦੇ ਆਪਣੇ ਪੁੱਤਰ ਚੰਗਵਾਲਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ, ਆਪਣੇ ਪੁੱਤਰ ਦਾ ਲੋ ਕਲੇਜਾ ਮੂੰਹ ਚ ਪਵਾ ਲਿਆ ਸਿਰ। ਪਰ ਸਮਾਂ ਪਾ ਕੇ ਹੁਣ ਅਸੀਂ ਉੱਧਰੋਂ ਤਾਂ ਚਮਕੌਰ ਦੀ ਜੰਗ ਚੱਲ ਰਹੀ ਹੁੰਦੀ, ਉੱਧਰੋਂ ਅਸੀਂ ਰਾਤ ਨੂੰ ਪਾਰਟੀਆਂ ਕਰ ਰਹੇ ਹੁੰਦੇ ਆ। ਤੇ ਅੱਜ ਕੱਲ੍ਹ ਦੀਆਂ ਮਾਵਾਂ ਜੇ ਉਹਨਾਂ ਦੇ ਸਾਹਮਣੇ ਗੱਲ ਵੀ ਕਰੀਏ ਤਾਂ ਆਪਣੇ ਨਿਆਣੇ ਨੂੰ ਪਰੇ ਲੈ ਜਾਂਦੀਆਂ ਕਰਨੀਆਂ ਤਾਂ ਹਿਰਦਾ ਕਮਜ਼ੋਰ ਆ ਰਿਹਾ ਤੇ ਇਹ ਕੋਈ ਸਾਈਕੋਲੋਜੀਕਲੀ ਮਾੜਾ। ਜੇ ਕੋਈ ਨਿਆਣਾ ਸੁਣ ਨਹੀਂ ਸਕਦਾ, ਕੋਈ ਫੋਟੋ ਨਹੀਂ ਦੇ ਸਕਦਾ ਤੇ ਉਹਦੀ ਜ਼ਿੰਦਗੀ 'ਚ ਕੁਛ ਵਾਪਰ ਜਾਵੇ ਤਾਂ ਉਹ ਕਿੱਦਾਂ ਝੱਲੂਗਾ? ਮੇਰੇ ਖਿਆਲ 'ਚ ਬਈ ਪਤਾ ਨਹੀਂ ਕੀ ਸੋਚ ਬਦਲ ਗਈ ਆ। ਤੇ ਜਿੰਨਾ ਜੇ ਸਾਹਿਬਜ਼ਾਦੇ 9 ਤੇ 10 ਸਾਲ ਦੀ ਉਮਰ ਸ਼ਹੀਦੀਆਂ ਦੇ ਸਕਦੇ ਆ, ਇੰਨੇ ਉਹਨਾਂ ਦੇ ਪੱਕੇ ਇਰਾਦੇ ਸੀ ਤੇ ਅਸੀਂ ਕਹਾਂ ਆਪਣੇ ਨਿਆਣੇ ਨੂੰ ਦੱਸਣ ਤੋਂ ਵੀ ਸੰਕੋਚ ਕਰਦੇ ਹਾਂ ਵੀ ਉਹਨੇ ਏਦਾਂ ਸ਼ਹੀਦੀ ਦਿੱਤੀ, ਇੰਨੇ ਪੱਕੇ ਇਰਾਦੇ ਸੀ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ ਧੰਨਵਾਦ। ਤਾਜ ਪਾਰਕ ਕਮਿਊਨਿਟੀ ਸੈਂਟਰ ਭਾਈਚਾਰੇ ਦਾ ਆਪਣਾ ਕਮਿਊਨਿਟੀ ਸੈਂਟਰ ਹੈ। 604 503 38 38 ਬਰਥਡੇ ਕਨਵੈਨਸ਼ਨ ਕਮਿਊਨਿਟੀ ਇਵੈਂਟਸ ਅਤੇ ਮੀਟਿੰਗਸ ਤਾਜ ਪਾਰਕ ਕਮਿਊਨਿਟੀ ਸੈਂਟਰ 'ਚ। ਇੱਥੇ ਗੁਰਦੁਆਰਾ ਸਾਹਿਬ ਵੀ ਹੈ। 604 503 38 38 ਤਾਜ ਪਾਰਕ ਕਮਿਊਨਿਟੀ ਸੈਂਟਰ ਪ੍ਰੋਗਰਾਮ ਦੇ ਸਪੋਂਸਰ ਨੇ ਕੁਲਤਾਰ ਸਿੰਘ ਥਿਆੜਾ। 604 503 38 38 ਗ੍ਰੇਟ ਕੈਨੇਡੀਅਨ ਆਇਲ ਚੇਂਜ 604 590 25 80 64 80 ਕਿੰਗ ਜਾਰਜ ਬੁਲੇਵਰਡ। ਕੁਇਕ ਈਜ਼ੀ ਅਤੇ ਟਰਸਟਡ ਗ੍ਰੇਟ ਕੈਨੇਡੀਅਨ ਆਇਲ ਚੇਂਜ ਬੈਲਵੋ ਲਾਈਨ ਦਾ ਪ੍ਰੀਮੀਅਮ ਆਇਲ ਹੈ, ਇਹ ਵਰਤਦੇ ਹੈ। ਅਤੇ 64 80 ਕਿੰਗ ਜਾਰਜ ਬੁਲੇਵਰਡ 'ਤੇ ਇਹਨਾਂ ਦੀ ਲੋਕੇਸ਼ਨ ਹੈ ਗ੍ਰੇਟ ਕੈਨੇਡੀਅਨ ਆਇਲ ਚੇਂਜ। 604 590 25 80 ATI ਟਰੱਕ ਐਂਡ ਰਿਪੇਅਰ 604 940 10 80 ATI ਟਰੱਕ ਰਿਪੇਅਰ.ca ਮਕੈਨੀਕਲ ਇਲੈਕਟ੍ਰੀਕਲ ਬਾਡੀ ਵਰਕ ਪੇਂਟ ਜਨਰਲ ਰਿਪੇਅਰ ਅਤੇ ਮੇਨਟੇਨੈਂਸ ਲਈ ਭਰੋਸਾ ਕਰੋ ATI ਟਰੱਕ ਰਿਪੇਅਰ 'ਤੇ। ਇਹ ICBC ਦੇ ਜਿਹੜੇ ਕਲੇਮ ਨੇ ਟਰੱਕ ਐਕਸੀਡੈਂਟ ਹੋਇਆ ਉਹ ਵੀ ਸਾਰਾ ਕਰਦੇ ਨੇ ਅਤੇ ਟਰੱਕਾਂ ਦੀ ਰਿਪੇਅਰ ਜਿਹੜੀ ਬਾਡੀ ਵਰਕ ਅਤੇ ਟ੍ਰੇਲਰਾਂ ਦਾ 604 940 10 80 ਸਰ ਪਰਮਿੰਦਰ ਸਿੰਘ ਟਵਾਣਾ ਜੀ, ਸੌਰੀ ਤੁਹਾਡਾ ਫੋਨ ਕੱਟਿਆ ਗਿਆ ਜੀ। ਸੋ ਇਹ ਜਿਸ ਤਰ੍ਹਾਂ ਗੁਰਿੰਦਰ ਹੋਣੀ ਦੱਸ ਕੇ ਗਏ ਨੇ, ਦੇਖੋ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਇਹ ਖਾਸ ਇਹ ਦਿਨ ਨੇ ਜਿਹੜੇ ਦਸੰਬਰ ਦੇ, ਇਹਦੇ ਵਿੱਚ ਬਹੁਤ ਵਾਰ ਪਹਿਲਾਂ ਵੀ ਕਿਹਾ ਵੀ ਜਿੱਥੇ ਜਿਹੜੇ ਦੁਨੀਆ 'ਚ ਆਪਾਂ ਬੈਠੇ ਹਾਂ, ਇਹ ਨਹੀਂ ਹੈ ਵੀ ਉੱਥੇ ਨਹੀਂ ਲੋਕ ਇਹ ਕਰਦੇ, ਉੱਥੇ ਵੀ ਸਾਰੇ ਨਹੀਂ ਜਿਹੜੇ ਫਤਿਹਗੜ੍ਹ ਸਾਹਿਬ ਅਤੇ ਚਮਕੌਰ ਸਾਹਿਬ ਅਤੇ ਅਨੰਦਪੁਰ ਸਾਹਿਬ ਪਹੁੰਚਦੇ, ਉੱਥੇ ਵੀ ਹੁਣ 2 ਕਰੋੜ ਕੌਮ ਹੈ ਪੰਜਾਬ ਅਤੇ ਭਾਰਤ ਦੇ ਵਿੱਚ, ਅਤੇ ਉੱਥੇ 10 ਲੱਖ ਬੰਦਾ 12 ਲੱਖ ਪਹੁੰਚਦਾ, ਬਾਕੀ 1 ਕਰੋੜ 90 ਲੱਖ ਪਤਾ ਨਹੀਂ ਕਿੱਥੇ ਨੇ। ਕੋਈ ਵੀ ਕਾਰਨ ਹੋ ਸਕਦਾ, ਗੱਲ ਮਹਿਸੂਸ ਕਰਨ ਦੀ ਹੈ, ਗੱਲ ਇਹਨੂੰ ਯਾਦ ਕਰਨ ਦੀ ਹੈ, ਗੱਲ ਇੱਥੇ ਜਿਹੜੇ ਪ੍ਰਵਾਸ 'ਚ ਅਸੀਂ ਬੈਠੇ ਹਾਂ ਇੱਥੇ ਇਸ ਨੂੰ ਬਰਾਬਰਤਾ 'ਤੇ ਰੱਖਣ ਦੀ ਹੈ। ਸਰ ਪਰਵਿੰਦਰ ਸਿੰਘ ਟਵਾਣਾ ਜੀ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਸੌਰੀ ਫੋਨ ਡਿਸਕਨੈਕਟ। ਕੋਈ ਨਾ ਬਾਈ ਜੀ, ਕੋਈ ਨਾ ਬਾਈ ਜੀ, ਬਹੁਤ 2-3 ਵਾਰੀ ਟਰਾਈ ਕੀਤੀ ਕਾਲ ਕਰਨ ਦੀ ਜੀ। ਕੋਈ
ਮੇਰੀ ਇਹੀ ਕੌਮ ਨੂੰ ਬੇਨਤੀ ਹੈ ਜੀ, ਸਾਡਾ ਟੀਨੇਜ ਈਅਰਸ ਤੇ ਜਦੋਂ ਪੜ੍ਹਦੇ ਸੀ, ਇੰਜੀਨੀਅਰਿੰਗ ਕਰਦੇ ਸੀ, ਖਾਲਿਸਤਾਨ ਦੀ ਮੂਵਮੈਂਟ ਬਾਣੀਆਂ ਦੀ ਉਹਦੇ ਚ ਲੰਘੀ। ਮੈਂ ਇੱਕ ਮੇਰੀ ਬੇਨਤੀ ਆ ਕੌਮ ਨੂੰ, ਇੱਕ ਤਾਂ ਦੂਜੇ ਧਰਮ ਨੂੰ ਕੋਈ ਨਾ। ਅਸੀਂ ਹੁਣ ਸਾਡੇ ਦੋਸਤ ਕਈ ਹਿੰਦੂ ਨੇ, ਸਿੱਖ ਨੇ, ਮੁਸਲਮਾਨ ਨੇ, ਅਸੀਂ ਇਕੱਠੇ ਸਿਮਰਨ ਕਰਦੇ ਹਾਂ ਜੀ। ਬਿਲਕੁਲ ਠੀਕ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਹਿੰਦੂ ਧਰਮ ਚ ਗਲਤੀਆਂ ਕੱਢੋ, ਅਸੀਂ ਸਿੱਖ ਧਰਮ ਆਪਦੇ ਘਰ ਨੂੰ। ਉਹ ਪਤਾ ਕੀ ਆ, ਫਿਰ ਕੋਈ ਸਾਨੂੰ ਯੂਜ਼ ਨਹੀਂ ਕਰ ਸਕਦਾ ਗੱਲ। ਜੀ ਜੀ ਜੀ। ਦੂਜੀ ਮੇਰੀ ਬੇਨਤੀ ਹੈ ਵੀ ਸਿੱਖ ਧਰਮ ਦਾ ਏਡੂ ਵੱਡਾ ਧਰਮ, ਆਪਾਂ ਲੱਕੀ ਨਾ ਜਿਨ੍ਹਾਂ ਨੂੰ ਐਡਾ। ਦੂਜਾ ਇਹ ਵੀ ਸਰੀ ਨੂੰ ਸਵਰਗ ਬਣਾ ਦਿਓ। ਜੇ ਤੁਸੀਂ ਦੱਸਣਾ ਵੀ ਤੁਸੀਂ ਸੂਰਮੇ ਹੋ, ਲੜ ਕੇ ਨਹੀਂ ਹੋਣਾ। ਸਰੀ ਦਾ ਡਰੱਗ ਖਤਮ ਕਰ ਦਿਓ, ਬੱਚੇ ਮਰਨੋਂ ਹਟ ਜਾਣ। ਬੱਚਿਆਂ ਨੂੰ ਮੈਂਟਰ ਕਰੋ। ਇੱਥੇ ਸਰੀ ਨੂੰ ਦੁਨੀਆ ਦੂਜੀ ਕਮਿਊਨਿਟੀਆਂ ਆ ਕੇ ਤੁਹਾਡੇ ਚ ਰਹਿਣ ਵੀ ਆਹ ਲੋਕਾਂ ਨਾਲ ਰਹਿਣਾ। ਸਿੱਖ ਧਰਮ ਫੇਰ ਪਤਾ ਲੱਗੂ ਵੀ ਕੌਣ ਹੁੰਦੇ ਆ ਸਰਦਾਰ। ਸਰਦਾਰ ਨੂੰ ਕੌਣ ਰੋਕ ਦਿਓ? ਸਰਦਾਰ ਸਾਹਿਬ ਉਹ ਤਾਂ ਗੁਰੂ ਨੇ ਹੀ ਰਾਜਾ ਬਣਾਤਾ। ਜਦੋਂ ਜਾਂਦਾ ਉਹ ਰਾਜੇ ਦੀ ਸ਼ੇਪ 'ਚ ਜਾਂਦਾ, ਜਦੋਂ ਵਿਆਹੁਣ ਜਾਂਦਾ ਉਹ ਕਲੰਗੀ ਲਾ ਕੇ ਜਾਂਦਾ। ਜਿਹਨੂੰ ਗੁਰੂ ਨੇ ਗੱਦੀ ਰਾਜਿਆਂ ਦੀ ਦੇਤੀ ਉਹਨੂੰ ਕੋਈ ਥੱਲੇ ਸਿੱਟ ਨਹੀਂ ਸਕਦਾ। ਗੁਰੂ ਦਾ ਕੰਮ ਹੈ, ਤੁਸੀਂ ਫਿਕਰ ਨਾ। ਮੇਰੀ ਇਹੀ ਬੇਨਤੀ। ਧੰਨਵਾਦ ਜੀ, ਬਹੁਤ ਬਹੁਤ। ਬਾਜਵਾ ਜੀ, ਲਾਈਨ ਨੰਬਰ 2। ਹਲੋ ਬਾਈ, ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਹਾਂਜੀ ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਬਹੁਤ ਵਧੀਆ ਇੰਟਰਵਿਊ ਕੀਤੀ ਜੀ। ਥੈਂਕ ਯੂ। ਹਾਂਜੀ ਬਾਈ ਜੀ, ਮੈਂ ਨਾ ਤਾਂ ਇਹੀ ਦੱਸਣਾ ਸੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਬਾਰੇ, ਕਿਉਂਕਿ ਅਸੀਂ ਉੱਥੇ ਦੇ ਹੈਗੇ ਆ ਜੀ। ਹਾਂਜੀ, ਉਹ ਜੀ ਆਪਣਾ ਗਿੱਲ ਸਾਹਿਬ ਜਦੋਂ ਠੰਡਾ ਬੁਰਜ ਪਹਿਲੇ ਸਮੇਂ 'ਚ ਸੀ, ਜਦੋਂ ਹੁਣ ਤੇ ਕਾਰਸੇ ਵਾਲੇ ਬਾਬਾ ਆ ਗਏ ਤੇ ਆਪਣਾ ਪ੍ਰਧਾਨ ਬਣ ਗਏ ਗਿੱਚਲ ਸਿੰਘ ਟੋੜਾ, ਹੈ ਨਾ, ਇਹਨਾਂ ਨੇ ਸਾਰਾ ਸੰਗਮਰ ਲਾ। ਉਦੋਂ ਜੀ ਉਹ ਜੋ ਪੁਰਾਣੀ ਨਾ ਜਿੱਦਾਂ ਦੀ ਲਾ ਲਓ ਵੀ ਮੁਗਲ ਆਰਟ ਹੁੰਦੀ, ਏਦਾਂ ਦਾ ਠੰਡਾ ਬੁਰਜ ਹੁੰਦਾ ਸੀ ਜੀ। ਉਹਨੂੰ ਜੀ ਠੰਡਾ ਬੁਰਜ ਗਿੱਲ ਸਾਹਿਬ ਤਾਂ ਕਹਿੰਦੇ ਸੀ ਨਾ, ਜਿਹੜਾ ਉਹਦੇ ਬੁਰਜ ਦੇ ਨਾ ਪਰਲੇ ਪਾਸੇ ਡੂੰਘਾ ਥਾਂ ਹੁੰਦਾ ਸੀ, ਉੱਥੇ ਸਦਾ ਨਾ ਜਿੰਨਾ ਪਾਣੀ ਜੰਮਿਆ ਰਹਿੰਦਾ ਹੁੰਦਾ ਸੀ। ਜਦੋਂ ਸਾਰੀਆਂ ਜ਼ਮੀਨਾਂ ਦਾ ਪਾਣੀ ਆਉਂਦਾ ਸੀ, ਜਦੋਂ ਉਹ ਸਦਾ ਛਾਂ 'ਚ ਰਹਿ ਕੇ ਨਾ, ਉਸ ਸਮੇਂ ਜਦੋਂ ਪੋਹ ਦੇ ਮਹੀਨੇ 'ਚ ਉਹ ਸਦਾ ਹੀ ਹਜੇ ਵੀ, ਹੁਣ ਤਾਂ ਚਲੋ ਪੈਲੀਆਂ ਵੱਲ ਹੋ ਗਈਆਂ, ਪਰ ਤੋਂ ਉੱਚਾ ਕਰਤਾ, ਉਹਦੇ ਸਦਾ ਜਿੱਦਾਂ ਨਾ ਆਈਸ ਜੰਮੀ ਰਹਿੰਦੀ ਹੁੰਦੀ ਸੀ, ਉਹ ਕੋਰਾ ਜੰਮਿਆ ਰਹਿੰਦਾ। ਉਹ ਜਿਹੜੀ ਹਵਾ ਸੀ ਉਸ ਸਮੇਂ, ਜਿਹੜੀ ਦਿਸ਼ਾ ਦੀ ਹਵਾ ਨਾ ਉੱਧਰੋਂ ਚੱਲਦੀ, ਰੋਜ਼ਾ ਸ਼ਰੀਫ ਵੱਲੋਂ ਠੰਡੇ ਬੁਰਜ ਜਾਂ ਤਾਂ ਉਹਨੂੰ ਠੰਡਾ ਬੁਰਜ ਦਾ ਨਾਂ ਪਿਆ ਸੀ ਜੀ। ਹਾਂਜੀ, ਉਹਦੇ ਵਿੱਚ ਜੀ ਉਹ ਪਹਿਲਾਂ ਹੁੰਦਾ ਸੀ, ਦੇਖੋ ਉੱਥੇ ਉਹਨਾਂ ਨੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਸੀ। ਉਦੋਂ ਸੰਗਤ ਵੀ ਘੱਟ ਹੁੰਦੀ ਸੀ, ਖਾਲੀ ਹੁੰਦਾ ਸੀ ਉੱਥੇ। ਜਿੱਦਾਂ ਅਸੀਂ ਚਲੀ ਜਾਣਾ ਛੋਟੇ ਹੁੰਦਿਆਂ ਨੇ, ਤੇ ਨਾਲ ਹੀ ਉਹਦੇ ਥੋੜ੍ਹੀ ਜਿਹੀ ਦੂਰ ਜਿੱਦਾਂ 100 ਮੀਟਰ ਤੇ ਆਪਣਾ ਨੀਹਾਂ ਆ ਜਾਂਦੇ ਹੇਠਾਂ। ਉਹ ਜਿੱਦਾਂ ਹੁਣ ਬਹੁਤ ਨੀਵੀਆਂ, ਆਮ ਧਰਤੀ ਨਾਲੋਂ ਵੀ 5-6 ਫੁੱਟ ਨੀਵੀਆਂ ਹੋਣੀਆਂ। ਤੇ ਉਹ ਜੀ ਏਦਾਂ ਸੀ, ਜਦੋਂ ਉਸ ਸਮੇਂ 'ਚ ਨੀਵਾਂ ਹੁੰਦੀ ਸੀ। ਫਿਰ ਵੈਜੀਟੇਸ਼ਨ ਜਦੋਂ ਇਹ ਘਾਹ ਫੂਸ 'ਚ ਆ ਕੇ ਧਰਤੀ 100 ਸਾਲ 'ਚ 3-4 ਇੰਚ ਜ਼ਿਆਦਾ ਉੱਪਰ ਹੋ ਜਾਂਦੀ ਹੈ ਨਾ। ਤੇ ਆਪਣਾ ਜੀ ਇਹ ਸੀ। ਬਾਕੀ ਜਦੋਂ ਹੁਣ ਕਾਰ ਸੇਵਾ ਚੱਲੀ, ਉਹਨਾਂ ਨੇ ਜੀ ਪੁਰਾਣਾ ਸਰੋਵਰ ਹੁੰਦਾ ਸੀ ਉਹ ਵੀ ਨਵਾਂ ਬਣਾਤਾ, ਸਾਰਾ ਠੰਡਾ ਬੁਰਜ ਨੂੰ ਕਰਕੇ ਸਾਰਾ ਸੰਗਮਰਮਰ ਲਾਤਾ ਜੀ। ਵੈਸੇ ਆਪਾਂ ਨੂੰ ਇਤਿਹਾਸਿਕ ਚੀਜ਼ਾਂ ਰੱਖਣੀਆਂ ਚਾਹੀਦੀਆਂ ਸੀ ਉਦੋਂ ਸ਼ਾਇਦ ਆਪਾਂ ਨੂੰ ਇਹ ਗਲਤੀ ਕਰ ਗਏ। ਜਿਹੜੇ ਸਿੱਖ ਇਤਿਹਾਸਕਾਰ ਸੀ ਜਾਂ ਜਿਹੜੇ ਪ੍ਰਾਚੀਨ ਵਿਭਾਗ ਸੀ, ਉਹ ਗਲਤੀ ਕਰ ਗਿਆ ਇਹ ਜੀ। ਤਾਂ ਬਾਕੀ ਜੀ ਮੇਲਾ ਬਹੁਤ ਵਧੀਆ ਲੱਗਦਾ। ਮੇਲੇ ਨਾਲ ਜੀ ਮੈਂ ਤਾਂ ਇੱਕ ਹੋਰ ਦੱਸਣਾ ਚਾਹੁੰਦਾ, ਸਾਰੀ ਤਰ੍ਹਾਂ ਦੀ ਹੁੰਦੀ ਉੱਥੇ। ਨਾਲ ਜੀ ਇੱਕ ਨਿਹੰਗ ਸਿੰਘਾਂ ਦਾ ਆਪਣਾ ਸਪੈਸ਼ਲ ਇੱਕ ਉਹਨਾਂ ਦਾ ਜੱਥਾ ਜਾਂਦਾ, ਆਪਣਾ ਬੁੱਢਾ ਡਾਲ ਦਾ। ਉਹ ਜੀ ਉਹਦੀ ਅਗਵਾਈ ਪਹਿਲਾਂ ਸੰਤੋਖ ਸਿੰਘ ਕਰਦੇ ਹੁੰਦੇ ਸੀ, ਜਿਹੜਾ ਬਾਬਾ ਸੀ ਇਹਨਾਂ ਦਾ ਸਰਕਾਰੀ ਆ। ਤੇ ਫਿਰ ਜੀ ਇੱਕ ਵਾਰੀ ਤੁਹਾਨੂੰ ਗਿੱਲ ਸਾਹਿਬ ਯਾਦ ਨਾ, ਬਹੁਤ ਚਿਰ ਪਹਿਲਾਂ ਇੱਕ ਵਾਰੀ ਇਹਨਾਂ ਦੀ ਲੜਾਈ ਹੋਈ ਸ਼੍ਰੋਮਣੀ ਕਮੇਟੀ ਦੀ, ਤੇ ਸੰਤੋਖ ਸਿੰਘ ਦੀ ਗੋਲੀ ਵੀ ਚੱਲੀ ਸੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ। ਉਦੋਂ ਅਸੀਂ ਉੱਥੇ ਸੀ ਜੀ। ਉਦੋਂ ਤੁਸੀਂ ਦੇਖ ਲਓ ਗੋਲੀ ਚੱਲੀ, ਇੰਨੀਆਂ ਜੁੱਤੀਆਂ, ਅਸੀਂ ਇੱਕ ਟਰਾਲੀ ਜੁੱਤੀਆਂ ਦੀ ਅਸੀਂ ਭਰੀ, ਜਿੱਦਾਂ ਸੜਕ ਸਾਫ਼ ਕਰੋ, ਲੋਕੀ ਜੁੱਤੀਆਂ ਵਿਚਾਰੇ ਛੱਡ ਕੇ ਭੱਜ ਗਏ ਸੀ ਗੋਲੀ ਤੋਂ ਡਰਦੇ। ਕਿੱਡਾ ਵੱਡਾ ਦਿਨ ਤੇ ਕੀ ਕੁਛ ਕੀਤਾ ਹੈ, ਇਹ ਵੀ ਇੱਕ ਸੁਨੇਹਾ। ਸਰ ਮਨਪ੍ਰੀਤ ਸਿੰਘ ਮੰਟੀਕਾ ਤੋਂ, ਲਾਈਨ ਨੰਬਰ 3। ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਥੈਂਕ ਯੂ ਤੁਹਾਡਾ ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਬੜਾ ਇਤਿਹਾਸ ਨਾਲ ਜੋੜ ਕੇ ਰੱਖਿਆ ਬਾਈ ਜੀ। ਨਹੀਂ ਤਾਂ ਬਹੁਤ ਰੇਡੀਓ ਨੇ ਜਿਨ੍ਹਾਂ ਨੇ ਕਿੰਤੂ ਪ੍ਰੰਤੂ ਵੀ ਕੀਤਾ, ਸੈਲੀਬ੍ਰੇਟ ਦਾ ਨਾਂ ਦਿੰਦੇ ਨੇ, ਕਿਤੇ ਕੁਛ ਕਹਿੰਦੇ ਨੇ, ਕਿਤੇ ਕੁਛ। ਪਰ ਬਹੁਤ ਸਾਲਾਂ ਬਾਅਦ ਗਿੱਲ ਸਾਹਿਬ ਇਸ ਵਾਰ ਬਹੁਤ ਜਿਹੜਾ ਜਿੱਦਾਂ ਕਹਿੰਦੇ ਨੇ ਪ੍ਰਾਪਤੀ ਹੋਈ ਹੈ ਕਿ ਨਿਆਣਿਆਂ ਨੇ ਇਸ ਵਾਰ ਗੱਲ ਕੀਤੀ ਹੈ ਕਿ ਨਹੀਂ ਅਸੀਂ ਲਾਈਟਾਂ ਲਾਉਣੀਆਂ। ਆਪਣੇ ਰੈਗੂਲਰ ਕਾਲਰ ਨੇ ਸਰਬਜੀਤ ਸਿੰਘ ਹੋਣੀ, ਉਹਨਾਂ ਨੇ ਵੀ ਦੱਸਿਆ ਕਿ ਮੇਰਾ ਪੋਤਾ ਦੋਤਾ ਪਤਾ ਨਹੀਂ ਕੌਣ ਵੀ, ਉਹ ਕਹਿੰਦਾ ਵੀ ਨਹੀਂ ਅੱਜ ਲਾਈਟਾਂ ਲਾਉਣੀਆਂ, ਅੱਜ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ ਆਪਣੇ। ਗਿੱਲ ਸਾਹਿਬ ਫਰਕ ਹੋਇਆ, ਇਸ ਸਾਲ ਬਹੁਤ ਵੱਡਾ ਪਿਆ, ਪਰ ਜ਼ੋਰ ਲਾਉਣ ਵਾਲੇ ਲਾਈ ਜਾਂਦੇ ਨੇ। ਦੇਖੋ ਜੀ, ਚੋਲਿਆਂ ਤੇ ਕਿੰਤੂ ਪ੍ਰੰਤੂ, ਨਦੀ ਤੇ ਕਿੰਤੂ ਪ੍ਰੰਤੂ, ਸਾਰਿਆਂ ਤੇ ਹੌਲੀ ਹੌਲੀ ਇਹਨਾਂ ਨੇ ਆਪਣੇ ਪਿਤਾ ਤੇ ਵੀ ਆ ਜਾਣਾ, ਸਾਡਾ ਬਾਪ ਵੀ, ਉਹਦੇ ਵੀ ਇਹਨਾਂ ਨੇ ਕਿੰਤੂ ਪ੍ਰੰਤੂ ਕਰਨ ਲੱਗ ਜਾਣਾ। ਪਰ ਤੁਸੀਂ, ਤੁਹਾਨੂੰ ਦਿਲੋਂ ਸਲੂਟ ਹੈ ਗਿੱਲ ਸਾਹਿਬ। ਸਾਡੇ ਸ਼ਹਿਰ ਮੰਟੀਕੇ 'ਚ, ਮੈਂ ਨਾਂ ਸ਼ਾਇਦ ਫਰੰਟ ਵਾਲਾ ਭੁੱਲ ਜਾ, ਮਾਨ ਫੈਮਿਲੀ ਹੈ, ਦਵਿੰਦਰ ਸਿੰਘ ਮਾਨ ਹੈ ਮੇਰੇ ਖਿਆਲ ਨਾਂ ਜੀ ਉਹਨਾਂ ਦਾ।
ਬਾਈ ਜੀ ਮੈਂ ਤੁਹਾਨੂੰ ਫੋਟੋਆਂ ਭੇਜੂੰਗਾ। ਮੈਂ ਹਜੂਰ ਸਾਹਿਬ ਦੇ ਵਿੱਚ ਸ਼ੋਅ ਦੇਖਿਆ, ਉਹਨੇ ਕ੍ਰਿਸਮਸ ਦੇ ਦਿਨ ਬਾਈ ਜੀ ਇੰਨਾ ਸੋਹਣਾ ਸ਼ੋਅ ਚਲਾਇਆ। ਗਿੱਲ ਸਾਹਿਬ ਬਹੁਤ ਤਕੜੇ ਮੀਡੀਆ ਨੇ ਉਹਨਾਂ ਨੂੰ ਆ ਕੇ ਕਵਰ ਕੀਤਾ। ਤੁਸੀਂ ਵੀ ਦੇਖਿਆ ਨਾ। ਮੈਂ ਸ਼ਾਹੀ ਸਾਹਿਬ ਨੂੰ ਜਾਂ ਆਪਣੇ ਸਿੱਖੂ ਸਾਹਿਬ ਨੂੰ ਬੇਨਤੀ ਕਰੂੰਗਾ ਜੀ ਗਿੱਲ ਸਾਹਿਬ ਉਹੋ ਜਿਹੇ ਬੰਦੇ ਨੂੰ ਸ਼ਾਬਾਸ਼ੇ ਜ਼ਰੂਰ ਦਿਓ। ਮੈਂ ਬੇਨਤੀ ਕਰੂੰਗਾ ਕਦੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਗਿੱਲ ਸਾਹਿਬ ਸਾਰਾ ਘਰ ਭਰਿਆ ਪਿਆ, ਉਹਨਾਂ ਨੇ ਬਹੁਤ ਵਧੀਆ ਟੈਕਨੋਲੋਜੀ ਦੇ ਨਾਲ ਗਿੱਲ ਸਾਹਿਬ ਚਲਾਇਆ। ਸਲੂਟ ਆ ਗਿੱਲ ਸਾਹਿਬ। ਜਿਹੜੇ ਕੋਈ ਏਦਾਂ ਦੇ ਬੰਦੇ ਕੰਮ ਕਰਦੇ ਨੇ, ਜੇ ਕਿਤੇ 1 ਮਿੰਟ ਲਈ ਸ਼ਾਬਾਸ਼ ਦਿੱਤੀ ਜਾਵੇ, ਗਾਂ ਨੂੰ ਬਹੁਤ ਵੱਡਾ ਕੰਮ ਕਰ ਸਕਦੇ ਨੇ। ਗਿੱਲ ਸਾਹਿਬ ਥੈਂਕ ਯੂ ਤੁਹਾਡਾ ਮਾਨ ਦੇਣ ਲਈ, ਟਾਈਮ ਦੇਣ ਲਈ। ਗਿੱਲ ਸਾਹਿਬ ਜ਼ਰੂਰ ਬਾਈ ਜੀ ਜ਼ਰੂਰ। ਮਟੀਕੇ ਦੇ ਵਿੱਚ ਸਭ ਮਾਨ ਪਰਿਵਾਰ ਨੇ ਨਾ ਜੀ ਇਹਨਾਂ ਇਤਿਹਾਸ ਦੇ ਦਿਨਾਂ ਨੂੰ ਆਪਣੇ ਲਾਈਟਾਂ ਦੇ ਨਾਲ ਲੋਕਾਂ ਨੂੰ ਦਿਖਾਇਆ ਕ੍ਰਿਸਮਸ ਦੇ ਸਮੇਂ ਬਈ ਆਹ ਸਾਡੇ ਦਿਨ ਨੇ। ਸਰਦਾਰ ਸਾਹਿਬ ਜਸਵੀਰ ਸਿੰਘ ਜੀ। ਧੰਨਵਾਦ ਸਰਦਾਰ ਬਹਾਦਰ, ਧੰਨਵਾਦ ਹੈ ਤੁਹਾਡਾ। ਤੁਸੀਂ ਸਾਹਿਬਜ਼ਾਦਿਆਂ ਦੀ ਔਰ ਇਹ ਸਾਰੀਆਂ ਕੁਰਬਾਨੀਆਂ ਨੂੰ ਬੜੀ ਬਖੂਬੀ ਦੋਨੇ ਪਹਿਲੂਆਂ ਤੋਂ ਸੁਣਾਉਣ ਦੀ ਬਹੁਤ ਵਧੀਆ ਕੋਸ਼ਿਸ਼ ਕੀਤੀ ਹੈ। ਧੰਨਵਾਦ। ਇਹ ਸਾਡਾ ਅਖਲਾਕੀ ਫਰਜ਼ ਵੀ ਬਣਦਾ ਜੀ। ਔਰ ਬਵਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ ਜੇ ਅਸੀਂ ਆਪਣੇ ਵੱਡਿਆਂ ਦੀਆਂ ਬਜ਼ੁਰਗਾਂ ਦੀਆਂ ਕਹਾਣੀਆਂ ਨੂੰ ਅਸੀਂ ਦੁਹਰਾਵਾਂਗੇ ਨਹੀਂ, ਸਾਨੂੰ ਆਪਣਾ ਵਿਰਸਾ ਯਾਦ ਨਹੀਂ ਆਉਂਦਾ ਜੀ। ਉਹਦੇ ਲਈ ਖਾਸ ਕਰ ਤੁਹਾਡੇ ਰੇਡੀਓ ਪ੍ਰੋਗਰਾਮ ਦਾ ਵੀ ਧੰਨਵਾਦ। ਉਹਦੇ ਤੇ ਵੀ ਖਾਸ ਛੋਟੇ ਕਲਿੱਪ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ। ਬਹੁਤ ਵਧੀਆ ਰਿਕਾਰਡ ਕੀਤੇ ਨੇ ਜੀ। ਬਹੁਤ ਵਧੀਆ ਕੀਤਾ ਜੀ, ਧੰਨਵਾਦ ਹੈ। ਇਹਦੇ ਨਾਲ ਥੋੜੀ ਜਾਗਰਤੀ ਆਉਂਦੀ ਹੈ। ਮੈਂ ਇਹ ਮਹਿਸੂਸ ਕਰਦਾ ਵੀ ਦੇਖੋ ਇਤਿਹਾਸ ਦੇ 2 ਪਹਿਲੂ ਨੇ। ਇੱਕ ਪਹਿਲੂ ਉਹ ਆ ਜਿਹਦੀ ਕੌਮ ਨੇ ਹਜੇ ਖੋਜ ਪੂਰੀ ਤਰ੍ਹਾਂ ਕੀਤੀ ਨਹੀਂ ਹੈ ਜੀ। ਇੱਕ ਪਹਿਲੂ ਉਹ ਆ ਜਿਹੜੀ ਚੀਜ਼ ਪ੍ਰਚਲਿਤ ਕੀਤੀ ਗਈ ਹੈ, ਜਿਸ ਪ੍ਰਚਲਿਤਾ ਦੇ ਵਿੱਚ ਜਿਸ ਪੱਖ ਨੂੰ, ਜਿਹੜੇ ਪਹਿਲੂਆਂ ਨੂੰ, ਜਿਨ੍ਹਾਂ ਲੋਕਾਂ ਨੂੰ ਇਸ ਤੋਂ ਲਾਹਾ ਮਿਲਣਾ ਸੀ, ਇੱਕ ਉਹਨਾਂ ਦਾ ਪਹਿਲੂ ਆ। ਅਸੀਂ ਕਿਸੇ ਪਹਿਲੂ ਦੇ ਉੱਤੇ ਨਾ ਜਾਂਦੇ ਹੋਏ ਵੀ ਅਸੀਂ ਇੱਕ ਪਹਿਲੂ ਨੂੰ ਯਾਦ ਕਰੀਏ ਇਹਨਾਂ ਦਿਨਾਂ 'ਚ ਕਿ ਅਸੀਂ ਆਪਣੇ ਮਾਲਕ ਨੂੰ, ਜਿਸ ਨੂੰ ਅਸੀਂ ਸੀਸ ਨਿਵਾਉਂਦੇ ਹਾਂ, ਜਿਹਦੇ ਤੇ ਸਾਨੂੰ ਭਰੋਸਾ, ਜਿਹਦੇ ਦਰ ਦੇ ਉੱਤੇ ਜਨਮ ਤੇ ਮਰਨ ਦੀਆਂ ਅਸੀਂ ਕਿਰਿਆਵਾਂ ਦੇ ਵਿੱਚ ਖੁਸ਼ੀ ਗਮੀ 'ਚ ਹਿੱਸਾ ਲੈਂਦੇ ਹਾਂ ਜੀ, ਕਿ ਅਸੀਂ ਉਹਨਾਂ ਮੁਤਾਬਕ ਜੀਵਨ ਜਿਉਣ ਦਾ ਚੱਜ ਆਚਾਰ ਸਿੱਖਿਆ, ਕੋਸ਼ਿਸ਼ ਕੀਤੀ ਹੈ। ਇਹ ਜਿਹੜੀਆਂ ਕਹਾਣੀਆਂ ਤੁਸੀਂ ਸੁਣਾਈਆਂ ਨੇ ਬਈ ਵੱਡੇ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜੀ ਗੁੜਤੀ ਹੈ ਉਹ ਮਾਵਾਂ ਦੀ ਹੈ, ਔਰ ਛੋਟੇ ਸਾਹਿਬਜ਼ਾਦਿਆਂ ਨੂੰ ਦਾਦੀ ਦੀ ਗੁੜਤੀ ਹੈ। ਇਹਦਾ ਮਤਲਬ ਇੱਕ ਦਿਨ ਦੀ ਗੁੜਤੀ ਥੋੜੀ ਆ ਉਹ ਵੀ ਉਸ ਦਿਨ ਗਏ, ਉਸ ਦਿਨ ਮਾਂ ਨੇ ਕਹਿਤਾ ਤੇ ਉਹ ਜਾ ਕੇ ਕੁਰਬਾਨ ਹੋ ਗਏ। ਨਹੀਂ, ਉਹ ਪੈਦਾਇਸ਼ ਤੋਂ ਗੁੜਤੀ ਹੈ। ਹਰ ਰੋਜ਼ ਦੀ ਗੁੜਤੀ ਹੈ ਉਹ ਮਾਵਾਂ ਨੇ ਹਰ ਗੱਲ ਦੇ ਨਾਲ, ਹਰ ਉੱਠਣ ਬੈਠਣ ਨਾਲ, ਖਾਣ ਪੀਣ ਨਾਲ ਗੁਰੂ ਪਿਤਾਵਾਂ ਦੀ ਔਰ ਗੁਰੂ ਇਤਿਹਾਸ ਦੀ ਗੱਲਬਾਤ ਸੁਣਾ ਕੇ ਉਹਨਾਂ ਵਿੱਚ ਦ੍ਰਿੜਤਾ ਪਾਈ। ਇਹਦਾ ਮਤਲਬ ਇਹ ਹੋਇਆ ਕਿ ਸਾਡੇ ਘਰਾਂ ਦੇ ਵਿੱਚ ਜੇ ਕੁਝ ਊਣਤਾਈਆਂ ਨਜ਼ਰ ਆ ਰਹੀਆਂ ਤਾਂ ਬਹੁਤ ਵੱਡਾ ਕਾਰਨ ਹੈ ਕਿ ਸਾਡੀ ਜਿਹੜੀ ਮਾਂ ਜਿਹੜੀ ਬੱਚੇ ਪੈਦਾ ਕਰ ਰਹੀ ਹੈ ਉਹਦੇ ਵਿੱਚ ਇਹ ਊਣਤਾਈ ਆ ਗਈ। ਰੰਨਾਂ ਹੋਈਆਂ ਬੋਦੀਆਂ, ਜਦੋਂ ਔਰਤਾਂ ਦੇ ਵਿੱਚ ਬੋਦਾਪਣ ਦਾ ਮਤਲਬ ਅਵੇਅਰਨੈਸ ਨਾ ਹੋਵੇ, ਉਹਨਾਂ ਦੇ ਵਿੱਚੋਂ ਆਪਣੇ ਆਪ ਨੂੰ ਟੁੱਟਣ ਦੀ ਜਿਹੜੀ ਖਾਹਿਸ਼ ਪੈਦਾ ਹੋ ਜਾਵੇ। ਹੁਣ ਦੇਖੋ ਅਸੀਂ ਸਿੱਖ ਕਹਾਉਂਦੇ ਹਾਂ, ਸਿੱਖਾਂ ਦੀਆਂ ਧੀਆਂ ਨੇ, ਸਿੱਖਾਂ ਦੀਆਂ ਭੈਣਾਂ ਨੇ, ਸਿੱਖਾਂ ਦੀਆਂ ਘਰ ਵਾਲੀਆਂ ਨੇ, ਔਰ ਸਿੱਖੀ ਦਾ ਵੱਡਾ ਸਿਧਾਂਤ ਹੈ ਸਾਬਤ ਸੂਰਤ ਦਸਤਾਰ ਸਿਰਾ, ਵੀ ਜਿਸ ਢੰਗ ਨਾਲ ਕੁਦਰਤ ਪੈਦਾ ਕਰਦੀ ਹੈ, ਕੁਦਰਤੀ ਨਿਜ਼ਾਮ ਦੇ ਵਿੱਚ ਮਨੁੱਖ ਨੂੰ ਜਿਉਣ ਦੀ ਆਗਿਆ ਮਾਲਕ ਕਰਦੇ ਨੇ। ਤੇ ਅਸੀਂ ਸਿੱਖ ਵੀ ਕਹਾਉਂਦੇ ਹਾਂ, ਦਾੜੀ ਕੇਸ ਵੀ ਅਸੀਂ ਕਤਲ ਕਰਦੇ ਹਾਂ, ਬੀਬੀਆਂ ਵਾਲਾਂ ਤੋਂ ਕਤਲ ਕਰਦੀਆਂ। ਈਵਨ ਹੁਣ ਤਾਂ ਇੱਥੋਂ ਤੱਕ ਹੋ ਗਿਆ ਵੀ ਜਿਹੜੀਆਂ ਸਿੱਖਾਂ ਦੀਆਂ ਬੀਬੀਆਂ, ਉਹ ਸਿੱਖਾਂ ਦੀਆਂ ਬੀਬੀਆਂ ਨੂੰ ਹੀ ਦੁਕਾਨਾਂ ਤੇ ਸੱਦ ਕੇ ਮੁੰਨਣ ਲੱਗ ਗਈਆਂ। ਇਹ ਚੀਜ਼ਾਂ ਦਾ ਮਤਲਬ ਇਹ ਆ ਕਿ ਸਾਡਾ ਨਿਰਵਾਹ ਜਿਹੜਾ ਹੈ ਉਹ ਸਾਡੇ ਤੇ ਭਾਰੂ ਹੋ ਗਿਆ ਕਿ ਪੈਸਾ ਕਿਸੇ ਵੀ ਤਰੀਕੇ ਨਾਲ ਕਮਾਇਆ ਜਾ ਸਕਦਾ। ਬੇਸਿਕਲੀ ਜਿਹੜੀ ਕੌਮੀਅਤ ਹੈ ਇਹ ਪੈਸੇ ਦੀ ਮੁਹਤਾਜ ਨਹੀਂ ਹੈ, ਇਹ ਗੈਰਤ ਦੀ ਮੁਹਤਾਜ ਹੈ। ਸਾਨੂੰ ਮਾੜਾ ਮੋਟਾ ਆਪਣੇ ਅੰਦਰੂਨੀ ਹਰ ਇੱਕ ਵੀਰ ਭੈਣ ਭਾਈ ਬੱਚੇ ਧੀ ਨੂੰ ਇਹ ਸੋਚਣ ਦੀ ਲੋੜ ਹੈ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਆਪਣੇ ਮਾਲਕ ਦੇ ਦਰ ਦੇ ਉੱਤੇ ਜਿਉਣੀ ਹੈ ਜਾਂ ਵਾਰ ਪਰਾਏ ਵੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖ ਸੀ ਤੋ ਜੀਓ ਸਰੀਰੋ ਲੈ। ਉਹ ਜੇ ਦੂਜਿਆਂ ਦੇ ਦਰਾਂ ਦੇ ਉੱਤੇ ਖੜ ਕੇ ਰੋਟੀ ਟੋਕੀ ਛਕਣਾ ਤਾਂ ਉਹਦੇ ਨਾਲ ਤਾਂ ਕੌਮ ਦਾ ਆਗੂ ਕਹਿੰਦੇ ਨੇ ਕਿ ਇਸ ਸਰੀਰ ਦੇ ਵਿੱਚੋਂ ਮਾਲਕਾ ਤੂੰ ਜਾਨ ਕੱਢ ਲੈ। ਧੰਨਵਾਦ ਤੁਹਾਡਾ। ਤੁਹਾਨੂੰ ਆਪਣੀ ਗੈਰਤ ਤੇ ਕੌਮੀਅਤ ਵੱਲ ਧਿਆਨ ਦੇਣ ਦੀ ਲੋੜ ਹੈ। ਮਿਹਰਬਾਨੀ ਸਰਦਾਰ ਬਹਾਦਰ। ਸਰਦਾਰ ਸਾਹਿਬ ਧੰਨਵਾਦ ਬਹੁਤ ਬਹੁਤ। ਸਰਦਾਰ ਹਰਮਨਦੀਪ ਸਿੰਘ ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਤਾਂ ਬਸ ਇਹੀ ਕਹਿਣਾ ਸੀ ਵੀ ਜਿਵੇਂ ਮੈਂ ਸਾਰੇ ਸ਼ੋਅ ਵੀ ਸੁਣੇ ਆ ਹਨਾ, ਟੀਵੀ ਤੇ ਵੀ ਪੜ੍ਹ ਵੀ ਲੈਂਦੇ ਆ, ਪਰ ਇਸ ਵਾਰ ਬਹੁਤ ਫਰਕ ਰਿਹਾ। ਮੈਨੂੰ ਜਿੰਨੇ ਵੀ ਜਾਣੇ ਜਾਣਦੇ ਆ ਕਿਸੇ ਨੇ ਕ੍ਰਿਸਮਸ ਨਹੀਂ ਮਨਾਈ।
ਗੁਰੂ ਕਿਰਪਾ। ਤੇ ਹਾਂਜੀ, ਮੈਂ ਕਾਫੀ ਮੇਰਾ ਸਰਕਲ ਇੱਥੇ ਵੀ ਆ ਤੇ ਪੰਜਾਬ ਵੀ ਆਪਣਾ ਕੰਮ ਸੀ। ਮੈਂ ਜਿੰਨਿਆਂ ਨੂੰ ਵੀ ਐਤਕੀ ਇਸ ਵਾਰ ਕਾਲ ਕੀਤੀ ਆ ਸਾਰਿਆਂ ਨੇ ਵਿਰਾਗ ਕੀਤਾ। ਤੁਸੀਂ ਕਹਿੰਦੇ ਜਿਵੇਂ ਆਪਾਂ ਗੱਲ ਕਰਦੇ ਸੀ, ਸਾਰੇ ਵਿਰਾਗ 'ਚ ਸੀਗੇ। ਕਿਸੇ ਨੇ ਵੀ ਈਵਨ ਮੁੰਡੇ ਖਾ ਲੈਂਦੇ ਆ ਨੌਨ ਵੈਜ, ਪਰ ਨਹੀਂ ਖਾਧਾ ਕਿਸੇ ਨੇ। ਧੰਨਵਾਦ ਬਾਈ ਜੀ, ਬਹੁਤ ਬਹੁਤ ਬਹੁਤ। ਹਾਂਜੀ, ਫਰਕ ਪੈ ਰਿਹਾ ਜੀ। ਥੈਂਕ ਯੂ ਜੀ। ਸਾਹਿਬ ਬਹੁਤ ਸਮਰੱਥ ਨੇ, ਉਹ ਕਿਰਪਾ ਕਰਨਗੇ। ਅਖੀਰ 'ਚ ਇਹੀ ਗੱਲ ਹੈ ਜੀ ਕਿ ਆਪਾਂ ਪਿਛਲੇ ਹਫ਼ਤੇ ਤੋਂ ਕੋਸ਼ਿਸ਼ ਕੀਤੀ, ਪਰ ਗੱਲ ਤਾਂ ਕੀਤੀ ਨਾ ਵੀ ਦਿਸਹੱਦੇ ਐਡੇ ਵੱਡੇ ਨੇ ਆਪਣੇ ਕੋਲ ਹਰ ਸਾਲ, ਪਰ ਜਦ ਜਿਉਂ ਆਪਾਂ ਪਤਾ ਲੱਗਦਾ, ਆਪਾਂ ਪੜ੍ਹਦੇ ਹਾਂ, ਨਵੀਆਂ ਚੀਜ਼ਾਂ ਦਾ ਪਤਾ ਲੱਗਦਾ। ਸੋ ਕੋਸ਼ਿਸ਼ ਕਰਾਂਗੇ ਜ਼ਫਰਨਾਮਾ ਆਹ ਹਫ਼ਤੇ ਦੇ ਵਿੱਚ ਆਉਣ ਵਾਲੇ 2 ਦਿਨਾਂ 'ਚ ਤੁਹਾਨੂੰ ਪੂਰਾ ਸੁਣਾਵਾਂਗਾ। ਰੱਬ ਰੱਖਾ।